वाहिगुरु साहिब जीओ। राग मलार महला पांजवा, चौप दे घर पहला एक ओंकार। सतगुर प्रसाद क्या तू सोच है, क्या तू चितव है। श्री गुरु अर्जन देव महाराज साहब श्री अमृतसर साहब विच जो श्री गुरु ग्रंथ साहब जी का स्वरूप लिखा रहे सन रामसर विच, उस वेले गुरु महाराज साहब के हजूर बेअंत संगत आके दर्शन कर दिया, उपदेश सरवण कर दिया। एक सिख गुरु महाराज साहब के पास आके प्रश्न कर लगा कि हे सच्चे पातशाह जी, मैं केड़ा कम करया करा, मैं गृहस्थी रहा कि सच्चे पातशाह मैं अतीत साधु बन जावा, कि सच्चे पातशाह मैं कोई होर योग साधना करा, मैं केड़ा कम करा, कृपा करके दसो। तो सतगुरु महाराज जी ने उसके प्रथाएं करके ये पवित्र श्री मुखवा को उच्चारण किया है। राग मलार विच पंजवें पातशाह चौं चौं पौड़ियों वाले घर पहला पहले सरकार विच उचारे शब्द एको द्वैत रूप परमेश्वर है। ओंकार सारिया का प्रकाशक है, सतरी काल वाग रूप है, गुरु चेतन स्वरूप है, प्रसाद नंद स्वरूप है, सतगुरां दी कृपा करके प्राप्त हुंदा है। क्या तू सोच है, क्या तू चितव है। महाराज बरखा दे प्रकरण द्वारा उपदेश दिंदे हन, जिस प्रकार बरसा में करी सखी घर पाहुण आए, जदों बरखा हुंदी है बदल दी, सखी जिन्हां दे घर च प्रौहणा आ जावे उन्हां नूं खुशियां हुंदियां हन। इसे प्रकार जदों गुरु साहब बदल उपदेश दिंदे है, यह बदल की वरखा है मनुखा जन्म शौक अवस्था च, उदो फिर सखी हो जे घर च प्रौहणे संत भगत आ जाण, परमेश्वर के गुण गाउण वाले का आनंद प्राप्त हुंदा है। इसे प्रकार क्या तू सोच है, क्या तू चितव है। ये जीव कहिंदे की तू सोचा करदा रहना है कि मैं शरीर करके के बाणी करके कि मैं परमेश्वर की प्राप्ति वास्ते की जतन करा, की बाणी करके सोचा च पिया रहना है। क्या तू चितव है, अते चित दी चितवनी दे नाल की तू चितवा रहना है। क्या तू करहे उपाय, अते शरीर करके की तू जतन करदा रहना कि मैं की करा, यूं मन वाणी शरीर करके तू इस पासे लगा रहना है। क्या तू सोचा है, की तू सोचदा है कि मैं शास्त्र ज्ञानी होवां, की तू चितवदा है कि मैं योगा अभ्यासी होवां, की तू उपा करदा है कि मैं तप आदि करा, इस प्रकार तो नहीं परमेश्वर की प्राप्ति हुंदी। क्या तू सोचे, की तू सोचदा है चित दे विच कि मैं उपासना करा, की तू चितवदा है कि मैं ज्ञान कांड विच स्थित होवां, की तू उपा करदा है कि मैं कर्म कांड करा। क्या तू सोचे, क्या तू चितवे है, क्या तू करे उपाय, की तू सोचदा है कि मैं न्यायक अनुसार युवती प्रधान हो करके एक देसी ईश्वर दी विचार करा, ते की तू चिरमनी करना है कि मैं सांख शास्त्र नूं पढ़ के अनिश्वरवादी हो जावा, की तू उपा करना है कि मैं सेखक बन के कालवादी समय दा ज्ञाता हो जावा। ता कहो कहो परवाह काहू की, क्या तू सोचे, क्या तू चितवे, क्या तू करे उपाय, इसे प्रकार की तू सोचदा है कि मैं दुनिया दे अंदर विद्वान बन के बड़ा प्रसिद्ध हो जावा। क्या तू चितवे, की तू चितवे कि मैं सिद्ध बन के गोद प्रगट होके लोगों नूं विखावा आपकी शक्ति। क्या तू करहे उपाय, की कहना कि मैं उपा करके उद्यम करके मैं व्यापार करके धन आदिकां नूं एकत्र कर लवा। कहो कहो परवाह काहू, तू दस भाई उसना पुरखा नूं कीदी परवाह है, ये गोपाल सहाय जिन्हां दा परमेश्वर आप सहायक होवे उन्हों किसे दी परवाह, खुशामद करने की लोड़ नहीं रह जाती, वाहिगुरु ने ते कृपा दृष्टि आप ही कर दिंदा है। बरसै मेघ सखी कर पाहुन आए, सखी हो जदों गुरु साहब बदल दी न्याई बरखा करदे उपदेश दिंदे है, उदों घर हिरदे च प्रौहणा कौणा अकाल पुरख, ਉਹ ਆ ਕੇ ਪ੍ਰਾਪਤ ਹੋ ਜਾਂਦਾ ਹੈ। ਉਹ ਦੀਨ ਕਿਰਪਾ ਨਿਧ ਠਾਕੁਰ, ਮੈਂ ਤਾਂ ਗਰੀਬ ਹਾਂ ਅਤੇ ਮੇਰਾ ਠਾਕੁਰ ਅਕਾਲ ਪੁਰਖ ਕਿਰਪਾ ਦਾ ਸਮੁੰਦਰ ਹੈ ਵਾਹਿਗੁਰੂ। ਨਵ ਨਿਧ ਨਾਮ ਸਮਾਏ, ਮਹਾਰਾਜ ਸਾਹਿਬ ਨੇ ਜਦੋਂ ਦਰਸ਼ਨ ਦੇ ਉੱਤੇ ਉਹਦੇ ਨਾਮ ਵਿੱਚ ਮਨ ਸਮਾ ਗਿਆ,
नवे निधियां आ गई असन बसन पू कनक पुन दासी चौप गुलाम रसवाहे हंडवाहे जानिए जे नौ निद के नाम जा पदम पोते तक धर नाम मुकना महा पदम पड़ोते तक रहना शंख दुनिया की आवाज करके के मैं धनी है बनिया रहना नील दी गिनती पदार्थ पास हो जाना इत्यादि संस्कृत पुस्तक नौ निधियां रखी हुई है। इस प्रकार नव निध नाम समाए वो नवे निधियां जे देने वाले नाम च मन समा गए लीन हो गए हैं। नव निध नव दा भगती जो है सरवण सिमरन कीर्तन पाद सेव अरचान दासा सखवन बंदना सर्व निवेदन जान यो महाराज के नाम विच समा गए लीन हो गए। नव दा भगती द्वारा हर वक्त सरवण करते रहते हैं। सरवण भगती साध संगत जी दुनिया के अंदर कागब सुंड मनिया है कि स्रोता कागब सुंड है। सतगुरु नानक देव महाराज साहब जी जिस वक्त गए हैं कागब सुंड के पास उस वे स्रोतियां का जिक्र होया है। स्रोतियां दे विच्चों महाराज साहब ने कहा हे कागब सुंड तू स्रोता प्रधान है। इसने कहा सच्चे पातशाह स्रोते कई प्रकार के होंगे है। महाराज जी ने स्रोते चार प्रकार के दसे हैं। एक तो स्रोते वह होंगे जेड़े भाई केवल राग की पछाण करते हैं। दूजे स्रोते वह होंगे जेड़े सुर की पछाण करते हैं। तीजे स्रोते वह होंगे जेड़े ताल की पछाण करते ताल मिलता कि नहीं। चौथे स्रोते होंगे बाणी की सुधी सुधी वेखते हैं भी यह शुद्ध शब्द पढ़ता अशुद्ध पढ़ता है। पांचवें स्रोते होंगे जिन्हें अर्थ में चित चिकता है। जेड़े पहले स्रोते हैं वो तो जिस प्रकार नलेर की गिरी के उतले पासे ही जानवर ठूंग मारते हैं बिचला नलेर का रस नहीं पी सकते इसे प्रकार वो लोग राग की पछाण करने वाले सुर की पछाण करने वाले आवाज मिठी ते ताल की पछाण करने वाले बाणी की सुधी सुधी समझने वाले वो छिलदे ते ठूंगा मारदे हैं। जेड़े अर्थ की विचार लेंदे है स्रोते वो पंजवें स्रोते वो पूर्ण रस नू प्राप्त हुंदे है। क्यों कहा कुछ तो स्रोतियां चो स्रोता प्रधान है ये बचन गुरु साहब ने किए सन। क्यों कागब सुंड दे पास महाराज जी ने चर्चा की सी सरवण भगती कागब सुंड जेड़ा है परमेश्वर के नाम का सरवण दी इन भगती की है। सरवण सिमरन सिमरन शेष नाग जिस प्रकार हर वक्त महाराज नित नवा नावा उचारदा रहिंदा है ये सिमरन भगती शेष नाग की मनी हुई है। कीर्तन भगती साध संगत जी इसे प्रकार नारद तुंबर ते हाहाहूंग धर्मवादकां दी मनी है जिन्हों का राग सुन के एक बारी राग गाया सी नारद मुनि ने विष्णु भगवान जी जल दी न्याई दरवी भूत हो गए ते ओ ब्रह्मा ने फिर कमंडल च पा के गंगा बना के आपदे पास रख ली बावन उतार दे चरण कहिंदे धोते सन। इस प्रकार है ये कीर्तन है कीर्तन जी ढल जाता है चित ये कीर्तन भगती जिहड़ी है ये नारद मुनि दी मनी हुई है। इसे प्रकार कीर्तन सरवण सिमन कीर्तन पाद सेव चरणा की सेवा लक्ष्मी कर दी मनी हुई है। लक्ष्मी महाराज चरण सरण जे वस्त भवानी पास बैठी बीवी कबला दासी इस प्रकार चरणा चसन की सेवा जो ही पा लक्ष्मी चसद मंज दीना नाथ ये लक्ष्मी चरणा की सेवक मनी हुई है। इसे प्रकार पाद सेव अरचान अर्चन वाला चन्न छिड़कन वाला जिस प्रकार भील ने अपने साध संगत जी जी कुबजा सी उसने श्री कृष्ण भगवान दे ताई चन्न छिड़कता सी लाता सी उहदा कुब कढ दिता सी भगवान ने यह अर्चा भगती मनी हुई है। पाद सेव अरचान दासा दास हनुमान बन के रहा रामचंद्र का सखपन सखापन मित्र बन के अर्जुन रहा कृष्ण भगवान का ते बंदना पिरथू राजे ने कीती सी जिस बंदना देख के महाराज साहब ने आदि के लीन कर लिया सी बंदना जां राजा युधिष्ठर आके हमेशा लई कृष्ण भगवान नू नमस्कार करया करदा लासा सखपन बंदना सर्व निवेदन बल राजे ने अपना शरीर भी देता सी अर्प दिता सी ये एक एक भगत ने एक एक भगती की है ये नवदा भगती मनी है। सो ये सारा कोई अर्प देना जिवें सरबंस वारता सी बल राजा दो करमा तो तीन पुरियां नू कीतियां सी बावन ने
ਤੇ ਮਗਰੋਂ ਕਹਿਣ ਲੱਗਾ ਜੀ ਢਾਈ ਕਰਮਾਂ ਪੂਰੀਆਂ ਨਹੀਂ ਹੋਈਆਂ। ਭਗਵਾਨ ਨੂੰ ਕਹਿਣ ਲੱਗੇ ਉਸ ਵੇਲੇ ਬਲ ਬਾਵਨ ਨੂੰ ਬਲ ਰਾਜਾ ਕਹਿੰਦੇ ਮੇਰਾ ਸਰੀਰ ਜੋ ਹੈ ਉਹ ਫਿਰ ਢਾਈ ਕਰਮ ਕਰਨ ਵਾਸਤੇ ਇਹਦੇ ਸਿਰ ਦੇ ਤੇ ਚਰਨ ਲਾ ਕੇ ਪਤਾਲ ਚ ਤਸਾ ਦਿੱਤਾ ਸੀ। ਫਿਰ ਬਲ ਰਾਜਾ ਕਹਿੰਦਾ ਤੇਰੇ ਢਾਈ ਸ਼ੁਕਰ ਪ੍ਰੋਧਨ ਕਹਿਤਾ, ਹੁਣ ਕਹਿਦੇ ਇਹਨੂੰ ਛੱਡ ਨਾ ਜਾਏ ਤੈਨੂੰ, ਬਈ ਢਾਈ ਕਰਮਾਂ ਤੇਰੀਆਂ ਪੂਰੀਆਂ ਹੋ ਗਈਆਂ, ਹੁਣ ਕੁਟੀ ਬਣਾ ਕੇ ਰਹੋ ਇੱਥੇ। ਇਉਂ ਨਾਮਾ ਕਹੇ ਭਗਤ ਵਸ ਕੇਸਵ ਅਜੂ ਬਲ ਕੇ ਦੁਆਰ ਕਰੋ। ਉਹ ਬਲ ਰਾਜੇ ਦੇ ਬੂਹੇ ਤੇ ਖੜ ਕੇ ਪਹਿਰਾ ਦੇਣਾ ਪਿਆ, ਇਸ ਪ੍ਰਕਾਰ ਭਗਤੀ ਦੇ ਵਸ ਹੋਣਾ ਪਿਆ। ਇਹ ਸਰਵ ਨਿਵੇਦਨ ਬਲ ਰਾਜਾ ਦੀ ਭਗਤੀ ਮੰਨੀ ਹੋਈ ਹੈ। ਇਸ ਪ੍ਰਕਾਰ ਸਾਧ ਸਿੰਘ ਜੀ ਨਵਦਾ ਭਗਤੀ ਇਹ ਨੌ ਨਿਧੀਆਂ ਹਨ। ਇਸੇ ਪ੍ਰਕਾਰ ਮਹੱਤ ਸੇਵਾ ਇੱਕ ਭਗਤੀ, ਗਿਆਰਾਂ ਪ੍ਰਕਾਰ ਦੀ ਭਗਤੀ ਹੋਰ ਹੈ, ਇਹ ਨੌ ਪ੍ਰਕਾਰ ਦੀ ਭਗਤੀ ਇੱਕ ਅੰਗ ਮੰਨਿਆ ਹੋਇਆ ਹੈ। ਮਹੱਤ ਸੇਵਾ ਵੱਡਿਆਂ ਪੁਰਖਾਂ ਦੀ ਟਹਿਲ ਕਰਨੀ ਆਪਣੇ ਬਜ਼ੁਰਗ ਜਾਣ ਕੇ, ਅਤੇ ਫਿਰ ਮਹੱਤ ਸੇਵਾ ਅਤੇ ਪ੍ਰੇਮ ਅੰਕਰ, ਪ੍ਰੇਮ ਦਾ ਅੰਕੁਰ ਪੈਦਾ ਹੋ ਜਾਣਾ। ਇਸੇ ਪ੍ਰਕਾਰ ਪ੍ਰੇਮ ਅਵਧੀ, ਰੋਮ ਰੋਮ ਵਿੱਚ ਪ੍ਰੇਮ ਦੀ ਅਵਧੀ ਹੋ ਜਾਣੀ, ਅਤੇ ਇਸ ਪ੍ਰਕਾਰ ਪ੍ਰੇਮ ਅਵਧੀ ਆਦਿਕ, ਇਸ ਪ੍ਰਕਾਰ ਫਿਰ ਪਰਾ ਭਗਤੀ, ਅਪਰਾ ਭਗਤੀ, ਇਸ ਪ੍ਰਕਾਰ ਦੀ ਗਿਆਰਾਂ ਪ੍ਰਕਾਰ ਦੀ ਭਗਤੀ ਹੈ। ਪ੍ਰੇਮਾ ਭਗਤ ਦਸਵੀਂ ਭਗਤੀ ਮੰਨੀ ਹੈ। ਇਹ ਸਾਰੀਆਂ ਨਵੇਂ ਨਿਧੀਆਂ ਦੀ ਨਿਆਈ ਪਦਾਰਥ, ਨਵ ਨਿਧ ਨਾਮ ਸਮਾਏ, ਨਵੇਂ ਨਿਧੀਆਂ ਦੇਣ ਵਾਲਾ ਪਰਮੇਸ਼ੁਰ ਦਾ ਨਾਮ ਹੈ। ਉਸ ਨਾਮ ਵਿੱਚ ਮਨ ਸਮਾ ਜਾਂਦਾ, ਲੀਨ ਹੋ ਜਾਂਦਾ ਹੈ ਗੁਰਮੁਖਾਂ ਦਾ। ਰਹਾਉ ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਸਾਧ ਸੰਗਤ ਜੀ ਅਨੇਕ ਪ੍ਰਕਾਰ ਦੇ ਪਤੀ ਦੀ ਪ੍ਰਸੰਨਤਾ ਵਾਸਤੇ ਜਿਵੇਂ ਸਖੀਆਂ ਅਨੇਕ ਪ੍ਰਕਾਰ ਦੇ ਭੋਜਨ, ਮਿੱਠੇ ਸਲੂਣੇ ਬਹੁਤ ਪ੍ਰਕਾਰ ਦੇ ਕਰਦੀਆਂ ਹਨ। ਬਹੁ ਵਿੰਜਨ ਮਿਸ਼ਟਾਏ, ਬਹੁਤ ਸਾਰੇ ਮਿੱਠੇ ਭੋਜਨ, ਵਿੰਜਨ ਖੱਟ ਰਸੇ ਭੋਜਨ, ਖੱਟ ਮਿੱਠੇ ਭੋਜਨ ਤੇ ਮਿਸ਼ਟਾਏ ਨਿਰੇ ਹੀ ਮਿੱਠੇ ਰਸਗੁੱਲੇ ਜਿਵੇਂ ਹੁੰਦੇ ਹੈ, ਇਸ ਪ੍ਰਕਾਰ ਦੇ ਭੋਜਨ ਤਿਆਰ ਕੀਤੇ। ਕਰੀ ਪਾਕ ਸਾਲ ਸੋਚ ਪਵਿੱਤਰ, ਇਸ ਪ੍ਰਕਾਰ ਪਾਕ ਰਸੋਈ ਸਾਲ ਘਰ ਵਿੱਚ ਰਸੋਈ ਖਾਨੇ ਚ ਬੈਠ ਕੇ ਪਵਿੱਤਰ ਹੋ ਕੇ ਇਸ਼ਨਾਨ ਕਰਕੇ ਬਰਤਨ ਮਾਂਜ ਕੇ ਸਭ ਚੀਜ਼ ਸਫਾਈ ਕਰਕੇ ਪਵਿੱਤਰਤਾ ਦੇ ਨਾਲ ਜਿਵੇਂ ਕੜਾਹ ਪ੍ਰਸ਼ਾਦ ਕਰੀਦਾ, ਜਦੋਂ ਇਹ ਰਸੋਈ ਬਣਾਈ ਦੀ ਹੈ ਮਹਾਰਾਜ ਦੇ ਅਰਪਣ ਵਾਸਤੇ। ਜਿਹੜਾ ਸਿੰਘ ਦੇਗ ਕਰੇ ਉਹ ਪਹਿਲਾਂ ਪੰਜ ਕਕਾਰਾਂ ਦੀ ਰਹਿਤ ਵਾਲਾ ਸਿੱਖ ਹੋਵੇ, ਸਾਬਤ ਸੂਰਤ ਹੋਵੇ, ਕੋਈ ਕੁਰਾਇਤ ਨਾ ਉਸ ਨੇ ਕੀਤੀ ਹੋਈ ਹੋਵੇ, ਬਾਣੀ ਦਾ ਨਿਜਮੀ ਹੋਵੇ, ਇਸ਼ਨਾਨ ਪਹਿਲਾਂ ਕਰ ਲਵੇ, ਇਸ਼ਨਾਨ ਕਰਕੇ ਵਾਹਿਗੁਰੂ ਮੰਤਰ ਬਿਨਾਂ ਹੋਰ ਕੁਝ ਨਾ ਮੂੰਹੋਂ ਉਚਾਰਦਾ ਹੋਵੇ, ਅਤੇ ਪੋਚਾ ਦੇਵੇ, ਨਵਾਂ ਘੜਾ ਬਰਤਨ ਲੈ ਕੇ ਭਰ ਕੇ ਲਿਆਵੇ ਬਰਤਨ ਮਾਂਜ ਕਰਕੇ, ਅਤੇ ਉਸ ਵੇਲੇ ਪੋਚਾ ਦੇ ਕੇ ਉਸ ਥਾਂ ਵਿੱਚ ਬੈਠੇ ਤੇ ਬੈਠ ਕਰਕੇ ਫਿਰ ਇਉਂ ਜਿਸ ਵਕਤ ਅੰਮ੍ਰਿਤ ਚਾਸ ਤਿਆਰ ਹੋ ਜਾਵੇ ਉਸ ਵੇਲੇ ਫਿਰ ਆਟਾ ਭੁੰਨਣ ਵੇਲੇ ਸਿੱਖ ਜਪ ਸਾਹਿਬ ਦਾ ਪਾਠ ਆਰੰਭ ਕਰੇ। ਸ੍ਰੀ ਜਪ ਸਾਹਿਬ ਦਾ ਪਾਠ ਕਰਦਾ ਕਰਦਾ ਆਟਾ ਭੁੰਨੇ, ਕਾਲਾ ਨਾ ਕਰੇ, ਕਾਲੀ ਨਾ ਕਰੇ, ਕੱਚਾ ਬਣਾ ਰੱਖੇ, ਐਸੇ ਤਰੀਕੇ ਨਾਲ ਜਪ ਸਾਹਿਬ ਦਾ ਪਾਠ ਕਰੇ, ਆਟਾ ਜਿਹੜਾ ਐਨ ਪੂਰਾ ਭੁੱਜ ਜਾਵੇ। ਜਿਸ ਵੇਲੇ ਭੁੱਜ ਜਾਵੇ ਆਟਾ, ਉਸ ਵੇਲੇ ਉਹਨੂੰ ਗਿਆਨ ਹੋਵੇ ਵੀ ਹੁਣ ਇਹਦੇ ਵਿੱਚ ਅੰਮ੍ਰਿਤ ਚਾਸ ਪਾਉਣ ਦਾ ਸਮਾਂ ਹੈ, ਉਹ ਕਾਲਾ ਹੀ ਨਾ ਕਰ ਦੇਵੇ, ਸਾੜ ਹੀ ਨਾ ਦੇਵੇ, ਕੱਚਾ ਹੀ ਨਾ ਰੱਖੇ, ਭੈ ਦੇ ਸਹਿਤ ਹੋਵੇ ਮਹਾਰਾਜ ਦੇ, ਇਸ ਪ੍ਰਕਾਰ ਫਿਰ ਚਾਸ ਪਾ ਕੇ ਚੰਗਾ ਸੋਹਣਾ ਪ੍ਰਸ਼ਾਦ ਬਣਾਵੇ। ਇਹ ਇੱਕ ਪਾਕ ਸਾਧ ਰਸੋਈ ਤਿਆਰ ਕਰਨੀ ਹੈ ਮਹਾਰਾਜ ਨੂੰ ਭੋਗ ਲਗਾਉਣ ਵਾਸਤੇ, ਸੱਚੇ ਪਾਤਸ਼ਾਹ ਨੂੰ ਅਰਪਣ ਵਾਸਤੇ। ਇਹ ਹਜ਼ੂਰ ਫਰਮਾਉਂਦੇ ਹਨ, ਕਰੀ ਪਾਕ, ਫਿਰ ਉਹ ਸਿੱਖ ਬੈਠ ਕੇ ਉਦਾਰੇ ਕੀਰਤਨ ਕਰਨ, ਕੜਾ ਪ੍ਰਸ਼ਾਦ ਦੇ ਕੀਰਤਨ ਕਰਕੇ ਫਿਰ ਮਹਾਰਾਜ ਅੱਗੇ ਅਰਦਾਸ ਕਰੇ। ਅਰਦਾਸ ਕਰਨ ਵੇਲੇ ਮਹਾਰਾਜ ਨੇ ਦਸਵੇਂ ਪਾਤਸ਼ਾਹ ਲਿਖਿਆ ਹੈ ਸੌ ਸਾਖੀ ਚ, ਜੇ ਬਾਲਾ ਸਿੱਖ ਦਾ ਕਾਰਜ ਅਟਕਿਆ ਹੋਵੇ ਤਾਂ ਆਨੰਦ ਸਾਹਿਬ ਦੀਆਂ 40 ਪੌੜੀਆਂ ਦੇ ਪਾਠ, 3 ਆਨੰਦ ਦੇ ਪਾਠ ਕਰੇ। ਕੋਈ ਕਾਰਜ ਕਿੰਨਾ ਅਟਕਿਆ ਹੋਵੇ ਸਾਰਾ ਗੁਰੂ ਸਾਹਿਬ ਪੂਰਾ ਕਰ ਦੇਣਗੇ, ਉਹਦੇ ਕਾਰਜ ਪੂਰੇ ਹੋ ਜਾਣਗੇ। ਇਹ ਸੌ ਸਾਖੀ ਵਿੱਚ ਜ਼ਿਕਰ ਹੈ। ਪੰਜਵੀਂ ਰੁੱਤ ਵਿੱਚ ਵੀ ਭਾਈ ਸੰਤੋਖ ਸਿੰਘ ਸੂਰਜ ਪ੍ਰਕਾਸ਼ ਉਹ ਸੌ ਸਾਖੀ ਦਾ ਅਨੁਵਾਦ ਕਰਦਿਆਂ ਜ਼ਿਕਰ ਕੀਤਾ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਦੀ ਹਜ਼ੂਰੀ ਚ ਕੜਾ ਪ੍ਰਸ਼ਾਦ ਅਰਪੇ, ਉਹਨੂੰ ਗੁਰੂ ਸਾਹਿਬ ਅਰਪਣ ਗ੍ਰਹਿਣ ਕਰਦੇ ਹਨ। ਹਾਂਜੀ, ਕਰੀ ਪਾਕ ਸਾਲ ਸੋਚ ਪਵਿੱਤਰ, ਇਸ ਤਰ੍ਹਾਂ ਪਵਿੱਤਰ ਹੋ ਕੇ ਜਿਹਨਾਂ ਨੇ ਪਾਕ ਸਾਲ ਰਸੋਈ ਸ੍ਰੇਸ਼ਟ ਪਵਿੱਤਰ ਹੋ ਕੇ ਬਣਾਈ ਹੈ, ਪਾਕ ਸਾਲ ਰਸੋਈ ਖਾਨੇ ਚ ਜਿੱਥੇ ਪੋਚਾ ਦੇ ਕੇ ਚੰਗੀ ਤਰ੍ਹਾਂ ਸਤਿਕਾਰ ਨਾਲ ਤਿਆਰ ਕੀਤੀ ਹੈ ਦੇਗ, ਹੁਣ ਲਾਭ ਹੋ ਭੋਗ ਹਰ, ਅਤੇ ਫਿਰ ਮਹਾਰਾਜ ਅੱਗੇ ਅਰਦਾਸ ਕਰੇ, ਮਹਾਰਾਜ ਆਪ ਭੋਗ ਲਾਓ, ਹੁਣ ਇਸ ਨੂੰ ਗ੍ਰਹਿਣ ਕਰੋ ਸੱਚੇ ਪਾਤਸ਼ਾਹ, ਹੇ ਹਰੀ ਰਾਜਾ, ਹੇ ਪਰਮੇਸ਼ਵਰ, ਇਹ ਸਾਡਾ ਦਿੱਤਾ ਹੋਇਆ ਪਦਾਰਥ ਤਿਲ ਫੁੱਲ ਅੰਗੀਕਾਰ ਕਰੋ।
इस प्रकार अरदास करे सिख रहत वाला सिख होवे अते कशहरे तो बगैर ना होवे केसां ते दस्तार होवे नंगा सिर ना होवे खड़ के अरदास करे कड़ा प्रसादी बैठा ना करे ये मर्यादा है गुरु महाराज साहब दी। इस प्रकार साध संगत जी जो अर्पण करदा गुरु महाराज साहब जरूर अंगीकार कर लेंदे हन ओदियां सिख दियां कामना भी पूरियां कर देंदे है। इस प्रकार अरदासा करावे अकोत्र सौ अरदास करने वाले का सौ जन्मां दे दोष मिट जांदे है। ये सौ साखी च इस प्रकार का जिक्र भी आउंदा है ते गुरप्रताप भी ओदा अनुवाद कीता होया है। बसंबर दास दियां सौ अरदासां गुरु साहब ने करा के अकोत्र सौ ओदे नानू पंड सी पहले पातशाह वेले ओदे सारे जन्मां दे लेख मेट के महाराज साहब जी ने सिख बनाया सी बसंबर दास नू दसवें पातशाह ने वह सौ अरदास लिखी है कि उह सौ अरदास सिख हो के अपने जीवन में करावे गर्भ तो ला के शरीर के अंत वेले तक वह अकोत्र सौ अरदास है। इस प्रकार साध संगत जी सारिया कार्जा में अरदास लिखी हुई है हे महाराज अंगीकार करो इस प्रकार बेनती करे दुष्ट बिदारे साजन इसे प्रकार होनो अंतरी भी हम समझो हाजी करी पाग साल सूत अनेक प्रकार भोजन बहु किए इसके बादशाह अनेक प्रकार दे भोजन सब रस मिठे मन्ने है जेड़ा मनन करना है सारे रस वाले मिठे भोजन है सुनिया सालोने जेड़ा सरवण करना है खर्चना करके उपकर्म उपसहार अपूर्वता इसे प्रकार अभ्यास फल अर्थवाद आदिक उपत्ति आदिक खिछे युक्तियां द्वारा जेड़ा सरवण करना है ये अनेक प्रकार दे जेड़े अनेक प्रकार भोजन बहु किए अनेक प्रकार दे भोजन बनाना कीते हन बहुत प्रकार दे व्यंजन मिठे है मनन करना जेड़ा महाराज साहब दा अगे बहुत व्यंजन मिष्टाए मिठे भोजन है बहुत प्रकार दे सलूने वो महाराज साहब ने कहा मारन नाद किए जेड़ा कीर्तन करना है मसाले वाले है ये भोजन तैयार किते हन करी पाक साल सोच पवित्र पाक दी साला केड़ी है बुद्धि जी दी शुद्ध है शुद्ध बुद्धि जेड़ी रसोई खाना है ये रसोई आली ज्ञान रूपी इस भोजन नु तैयार कर सरवण ज्ञान नु मनन ज्ञान नु निध्यासन ज्ञान नु तत्तुंग दे शोधन ज्ञान नु सिख्या रूप दे ज्ञान नु ये पैदा करन वास्ते रसोई दी साल जगह है शुद्ध बुद्ध है जेड़ी आत्म विशेणी इस विच ये ब्रह्म ज्ञान रूपी सचे पातशाह सुंदर है रसोई करी पाक साल सोच पवित्र हो के मन दे संकल्प विषयां दी वासना छड के अते बाणी करके किसे नूं कौड़ा फिक्का दुखदायक वचन बोलण वालों अते शरीर करके कोई उपद्रव करन वालों इउं पवित्र हो के ये रसोई आप नूं ये जेड़े गुण है अर्पण रूप रसोई तैयार कीती है हुण लाभ हो भोग हर राय हे हरि राजा जी हुण भोग लाओ आप च अभेद करो ज्यों जल में जला खटाना त्यों ज्योति संग ज्योत समाना ऐ मारा सानू जन्मा जन्म विछड़िया नू आप च अभेद कर लू भोग लगाना करो दोस्त बिदारे साजन रह जदों इस प्रकार बेनती कीती महाराज साहब जी ने उस वक्त कृपा की प्रगट होके दुष्ट बिदारे साजन रहसे दुष्ट सी काम करो लो मोह हंकार दुखदायक ओ बिदारे मारन खंडाते उठ दूर कर दते नाश कर दते साजन रहसे सज्जन जेड़े सी शुभ गुण सब संतोख दिया धर्म विचार ये सारे रहसे प्रसन्न हो गए कि अज असी सफले हो गए इनू वाहिगुरु की प्राप्ति हुई है ਇਹ ਸੱਜਣ ਸੰਤ ਜਿਹੜੇ ਸੀ ਉਹ ਪ੍ਰਸੰਨ ਹੋ ਗਏ ਜਿਹੜੇ ਪਿਆਰੇ ਸਨ ਤੇ ਦੁਸ਼ਟ ਸੁਭਾਅ ਵਾਲੇ ਜਿਹੜੇ ਸਾਗਤ ਪੁਰਖ ਸੀ ਉਹ ਦੁਸ਼ਟ ਬਿਦਾਰੇ ਉਹਨਾਂ ਨੂੰ ਬਿਦਾਰੇ ਕੱਢ ਦਿੱਤਾ ਦੂਰ ਕਰ ਦਿੱਤਾ ਦੁਸ਼ਟ ਸੁਭਾਵਾਂ ਵਾਲਿਆਂ ਨੂੰ ਸਾਜਣ ਰਹੇ ਸੱਜਣ ਜਿਹੜੇ ਸਨ ਮਹਾਤਮਾ ਜਨ ਉਹ ਉਹਨਾਂ ਪਿਆਰਿਆਂ ਨੂੰ ਸੰਤ ਸਾਜਣ ਪਏ ਸਰਸੇ ਸਾਰੇ ਪ੍ਰਸੰਨ ਹੋ ਗਏ ਇਹ ਮੰਦਰ ਘਰ ਅਪਣਾਏ ਇਹ ਸਾਧ ਸੰਗਤ ਜੀ ਘਰ ਵਾਲੇ ਜਿਹੜੇ ਸਰੀਰ 84 ਲੱਖ ਜੂਨ ਦੇ ਇਹਨਾਂ ਵਿਚੋਂ ਮਹਾਰਾਜ ਮਨੁੱਖਾਂ ਦੇ ਜਿਹੜਾ ਮੰਦਰ ਹੈ ਇਹ ਆਪ ਦਾ ਬਣਾ ਲਿਆ ਆਪ ਮਹਾਰਾਜ ਸਾਹਿਬ ਉਹਨਾਂ ਚ ਆ ਕੇ ਬਣਾ ਕੇ ਪ੍ਰਗਟ ਹੋ ਗਿਆ ਉਹਨਾਂ ਦੇ ਹਿਰਦਿਆਂ ਵਿਚ ਇਹ ਮਨੁੱਖ ਭਈ ਪ੍ਰਾਪਤ ਮਾਨਖ ਦੇ ਹਰੀਆ ਗੋਬਿੰਦ ਮਿਲ ਕੇ ਤੇਰੀ ਬਰੀਆ ਇਹ ਆਪਣੇ ਬਣਾ ਲਏ ਮਹਾਰਾਜ ਮੰਦਰ ਦਾ ਦੁਸ਼ਟਾਨ ਨੇ
ਉਹਨਾਂ ਨੂੰ ਆਪਦਾ ਘਰ ਬਣਾ ਕੇ ਉਹਨਾਂ ਦੇ ਹਿਰਦੇ ਸਖਿਆਤ ਹੋ ਗਿਆ, ਪ੍ਰਗਟ ਹੋ ਗਿਆ। ਜੋ ਗ੍ਰਹਿ ਲਾਲ ਰੰਗੀਓ ਆਇਆ ਸਖੀਓ, ਜਦੋਂ ਗ੍ਰਹਿ ਹਿਰਦੇ ਰੂਪੀ ਘਰ ਵਿੱਚ ਲਾਲ ਪਿਆਰਾ ਅਕਾਲ ਪੁਰਖ ਰੰਗੀਓ ਜੋ ਆਨੰਦੀ ਸਰੂਪ ਹੈ ਆਨੰਦਦਾਇਕ ਉਹ ਆ ਕੇ ਪ੍ਰਗਟ ਹੋਇਆ। ਆਓ ਮੈਂ ਸਭ ਸੁਖ ਪਾ, ਉਦੋਂ ਦੇ ਮੈਂ ਸਾਰੇ ਸੁਖ ਰਿਧੀਆਂ ਸਿੱਧੀਆਂ ਸਰਬ ਕੁੰਠ ਮੁਕਤ ਮੋਖ ਪਾਏ, ਏਕ ਨਿਮ ਖਰ ਕੇ ਗੁਣ ਗਾਏ, ਅਨਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕਥਾ ਮਨ ਭਾਈ, ਬਹੁ ਭੋਜਨ ਕਾਪਰ ਸੰਗੀਤ, ਰਸਨਾ ਜਪਤੀ ਹਰ ਹਰਨੀਤ, ਭਲੀ ਸੋ ਕਰਨੀ ਸੋਭਾ ਧਨਵੰਤ, ਹਿਰਦੇ ਵਸੇ ਪੂਰਨ ਗੁਰਮੰਤ, ਸਾਧ ਸੰਗ ਪ੍ਰਭ ਦੇਹ ਨਿਵਾਸ, ਸਰਬ ਸੁਖ ਨਾਨਕ ਪ੍ਰਗਾਸ। ਇਉਂ ਸਾਰੇ ਸੁਖ ਮੁਕਤੀ ਤੱਕ ਰਾਜ ਤੋਂ ਲਾ ਕੇ ਜਿੰਨੇ ਦਰਜਿਆਂ ਦੇ ਸੁਖ ਸੀ ਸਾਰੇ ਅਸੀਂ ਪਾ ਲਏ। ਸੰਤ ਸਭਾ ਓਟ ਗੁਰ ਪੂਰੇ, ਸੰਤ ਮਹਾਤਮਾ ਜਿਹੜੇ ਹਨ ਸੰਤਾਂ ਦੀ ਸਭਾ ਹੈ, ਸੰਤ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖਾਂ ਦੀ ਸਭਾ ਲੱਗੀ ਹੋਈ ਹੈ। ਉਹ ਸੰਤ ਕੌਣ ਹਨ ਜਿਨ੍ਹਾਂ ਨੂੰ ਪੂਰਨ ਗੁਰੂ ਸਾਹਿਬ ਦੀ ਓਟ ਹੈ, ਟੇਕ ਹੈ, ਹੋਰ ਸਾਰੀ ਓਟ ਛੱਡ ਦਿੱਤੀ ਹੈ ਜਿਨ੍ਹਾਂ ਨੇ। ਇਉਂ ਸੰਤ ਸਾਹਿਬ ਭਾਵ ਦੇ ਪ੍ਰੇਮ ਦੇ ਜੋ ਸ਼ੁਭ ਗੁਣ ਹਨ ਦੈਵੀ ਗੁਣ ਪੂਰਿਆਂ ਗੁਰਾਂ ਦੀ ਓਟ ਦੇ ਆਸਰੇ, ਹੋਰ ਮਸਤਕ ਲੇਖ ਲਿਖਾ ਧੁਰੋਂ ਮੱਥੇ ਦੇ ਲੇਖ ਲਿਖ ਕੇ ਲਿਖਾ ਕੇ ਆਏ ਸੀ ਕਿ ਇਸ ਜਨਮ ਵਿੱਚ ਤੈਨੂੰ ਵਾਹਿਗੁਰੂ ਪ੍ਰਾਪਤ ਹੋ ਜਾਏਗਾ। ਉਸ ਲੇਖ ਲਿਖਿਆ ਅਨੁਸਾਰ ਸਾਨੂੰ ਪਰਮੇਸ਼ਵਰ ਦੀ ਪ੍ਰਾਪਤੀ ਹੋ ਗਈ ਹੈ। ਜਨ ਨਾਨਕ ਕੰਤ ਰੰਗੀਲਾ ਪਾਇਆ, ਸਤਿਗੁਰੂ ਸਾਹਿਬ ਜੀ ਕਹਿੰਦੇ ਕੰਤ ਜੋ ਪਤੀ ਹੈ, ਕੰਗ ਨਾਮ ਹੈ ਸੁਖ ਦਾ, ਅੰਤ ਨਾਮ ਹੈ ਮੁੱਕਣ ਦਾ, ਜਿਸ ਨੂੰ ਪਾ ਕੇ ਸਾਰੇ ਸੁਖ ਮੁੱਕ ਜਾਂਦੇ ਹੈ, ਕੋਈ ਉਦੋਂ ਬਾਅਦ ਸੁਖ ਨਹੀਂ ਉਦੋਂ ਪਰੇ ਬ੍ਰਹਮਾਨੰਦ ਤੋਂ ਪਰੇ। ਉਹ ਕੰਤ ਰੰਗੀਲਾ ਸੁਖ ਦੀ ਉਹਦੀ ਰੂਪ ਪਰਮੇਸ਼ਵਰ ਪਾ ਲਿਆ ਹੈ, ਫਿਰ ਦੁੱਖ ਨਾ ਲੱਗੇ ਆਏ, ਮੁੜ ਕੇ ਸਾਧ ਸੰਗਤ ਜੀ ਦੁੱਖ ਨਹੀਂ ਆ ਕੇ ਲੱਗੇਗਾ, ਨਾ ਜੰਮਣ ਦਾ ਨਾ ਮਰਨ ਦਾ, ਨਾ ਕੋਈ ਜਨਮੇ ਨਾ ਕੁਛ ਮਰੇ, ਆਪਣ ਚਲਤ ਆਪ ਹੀ ਕਰੇ। ਕਿਉਂ ਆ ਕੇ ਫਿਰ 84 ਲੱਖ ਦੇ ਗੇੜੇ ਦਾ ਦੁੱਖ, ਕਾਲ ਦਾ ਦੁੱਖ, ਵਿਕਾਰਾਂ ਦਾ ਦੁੱਖ ਕੋਈ ਨਹੀਂ ਆ ਕੇ ਲੱਗੇਗਾ, ਐਸੀ ਮਹਾਰਾਜ ਸਾਹਿਬ ਦੀ ਕਿਰਪਾ ਹੋ ਗਈ। ਮਲਾਰ ਮਹੱਲਾ ਪੰਜਵਾਂ, ਖੀਰ ਆਧਾਰ ਬਾਲਕ ਜਬ ਹੋਤਾ, ਫਿਰ ਬਾਲਕ ਵੀ ਨਹੀਂ ਆਈ, ਆਪਣੇ ਆਪ ਨੂੰ ਜਗਿਆਸੂ ਮਹਾਰਾਜ ਅੱਗੇ ਬੇਨਤੀ ਕਰੇ ਕਿ ਹੇ ਮਹਾਰਾਜ ਸੱਚੇ ਪਾਤਸ਼ਾਹ ਅੰਤਰਜਾਮੀ, ਖੀਰ ਆਧਾਰ ਬਾਲਕ ਜਬ ਹੋਤਾ, ਜਦੋਂ ਬੱਚਾ ਜਿਹੜਾ ਛੋਟਾ ਦੁੱਧ ਦੰਦੀਆਂ ਵਾਲਾ ਹੁੰਦਾ ਹੈ, ਉਹ ਦੁੱਧ ਦੇ ਆਸਰੇ ਜਦੋਂ ਬੱਚਾ ਹੁੰਦਾ ਹੈ, ਬਿਨ ਖੀਰ ਹੈ ਰਹਿਣ ਨਾ ਜਾਏ, ਉਹ ਦੁੱਧ ਉਹਦਾ ਖੁਰਾਕ ਹੁੰਦੀ ਹੈ, ਬਿਨਾਂ ਦੁੱਧ ਤੋਂ ਬੱਚੇ ਤੋਂ ਰਿਹਾ ਨਹੀਂ ਜਾ ਸਕਦਾ। ਸਾਰ ਸੰਭਾਲ ਮਾਤਾ ਮੁਖ ਨੀਰ ਹੈ, ਸਾਰ ਭਲੀ ਪ੍ਰਕਾਰ ਹੈ, ਮਾਤਾ ਬੱਚੇ ਨੂੰ ਸੰਭਾਲ ਕੇ ਰੱਖਦੀ ਹੈ ਤੇ ਮੁਖ ਵਿੱਚ ਅਸਤਨ ਦੇ ਕੇ ਨੀਰੇ ਨਾ ਪਰੋਸਦੀ ਹੈ, ਉਹਨੂੰ ਦੁੱਧ ਆਦਿਕ ਚੁੰਘਾਉਂਦੀ ਹੈ। ਤਬ ਉਹ ਤ੍ਰਿਪਤ ਅਗਾਈ, ਉਹ ਬੱਚਾ ਉਸ ਵੇਲੇ ਅਗਾਈ ਰੱਜ ਕੇ ਤ੍ਰਿਪਤ ਹੋ ਜਾਂਦਾ, ਤ੍ਰਿਪਤੀ ਕਰਕੇ ਪੂਰਨ ਤ੍ਰਿਪਤ ਹੋ ਜਾਂਦਾ ਹੈ, ਫਿਰ ਭੁੱਖ ਤੇ ਉਹਦੀ ਮਿਟ ਜਾਂਦੀ ਹੈ। ਇਸੇ ਪ੍ਰਕਾਰ ਖੀਰ ਆਧਾਰ ਬਾਰਕ ਜਬ ਹੋਤਾ, ਇਹ ਮਹਾਰਾਜ ਜਿਹੜੇ ਬਾਕੀ ਦੇ ਸਾਧ ਸੰਤ ਭਗਤ ਹਨ, ਉਹ ਤਾਂ ਜਿਵੇਂ ਵੱਡੇ ਬੱਚੇ ਹੁੰਦੇ ਅੰਨ ਖਾ ਲੈਂਦੇ ਹੈ, ਦਾਣੇ ਚੱਬ ਲੈਂਦੇ ਹੈ, ਇਵੇਂ ਰਿਧੀਆਂ ਸਿੱਧੀਆਂ ਰੂਪ ਦਾਣੇ ਚੱਬਣ ਦੀ ਕਈਆਂ ਨੂੰ ਜਪ ਤਪ ਦੀ ਆਦਤ ਹੈ, ਅਤੇ ਕਈ ਮਹਾਰਾਜ ਜੀ ਸਰਵਣ ਮੰਨਣ ਆਦਿਕ ਭੋਜਨ ਖਾਣ ਵਾਲੇ ਹਨ, ਅਤੇ ਅਸੀਂ ਸੱਚੇ ਪਾਤਸ਼ਾਹ ਤੇਰੇ ਨਾਮ ਦੇ ਆਸਰੇ ਤੇਰੇ ਬੱਚੇ ਰਹਿਣ ਵਾਲੇ, ਇਹ ਨਾਮ ਰੂਪੀ ਦੁੱਧ ਚੁੰਘਣ ਵਾਲੇ ਹਾਂ, ਇਸ ਤੇਰੇ ਨਾਮ ਦੇ ਆਸਰੇ ਜਿਉਣ ਵਾਲੇ ਬੱਚੇ ਹਾਂ। ਬਿਨ ਖੀਰ ਹੈ ਰਹਿਣ ਨਾ ਜਾਏ, ਆਪਦੇ ਨਾਮ ਰੂਪੀ ਦੁੱਧ ਤੋਂ ਬਿਨਾਂ ਸਾਥੋਂ ਤਾਂ ਸੱਚੇ ਪਾਤਸ਼ਾਹ ਰਿਹਾ ਨਹੀਂ ਜਾਂਦਾ ਹੈ। ਹੁਣ ਸਾਰ ਸੰਭਾਲ ਮਾਤਾ ਮੁਖ ਨੀਰ ਹੈ, ਸਤਿਗੁਰੂ ਤੂੰ ਹਰ ਆਪੇ ਮਾਤਾ ਆਪੇ ਪਿਤਾ ਰੂਪ ਹੈ, ਜਦੋਂ ਭਲੀ ਪ੍ਰਕਾਰ ਸੰਭਾਲ ਕੇ ਮਾਤਾ ਦੀ ਨਿਆਈ ਹੈ ਸਤਿਗੁਰੂ ਸਾਡੇ ਮੁਖਾਂਤਾ ਕਰਨ ਦੇ ਅੰਦਰ, ਜਦੋਂ ਆਪਦਾ ਨਾਮ ਰੂਪੀ ਭੋਜਨ ਨੀਰਾ ਨਾਮ ਪਰੋਸਦੇ ਹੋ, ਜਦੋਂ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਦਿੰਦੇ ਹੋ, ਲਿਵ ਲਗਾ ਦਿੰਦੇ ਹੋ, ਤ੍ਰਿਪਤ ਅਗਾਈ, ਉਸ ਬੱਚਾ ਤੁਹਾਡਾ ਮਾਰਾ ਆਤਮ ਤ੍ਰਿਪਤੀ ਕਰਕੇ ਲੋਕ ਪਲੋਕ ਦੇ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ, ਸਵਰਗ ਆਦਿਕ ਬ੍ਰਹਮ ਲੋਕ ਦੇ ਸੁਖਾਂ ਵੱਲੋਂ ਵੀ ਪੂਰਾ ਰੱਜ ਜਾਂਦਾ ਹੈ। ਹਮ ਬਾਰਕ ਪਿਤਾ ਪ੍ਰਭ ਦਾਤਾ, ਹੇ ਸੱਚੇ ਪਾਤਸ਼ਾਹ ਤਾਂ ਆਪਦੇ ਬੱਚੇ ਹਾਂ, ਸਾਡੇ ਤੁਸੀਂ ਪਿਤਾ ਹੋ, ਹੇ ਪ੍ਰਭੂ ਜੀ ਪਿਤਾ ਵੀ ਕੰਗਾਲ ਨਹੀਂ, ਤੂੰ ਦਾਤਾ ਸੱਚੇ ਪਾਤਸ਼ਾਹ, ਸਾਰੀਆਂ ਦਾਤਾਂ ਦੇਣ ਵਾਲਾ ਹੈ ਪਰਮੇਸ਼ਰ। ਭੁੱਲ ਹੈ ਬਾਰਕ ਅਨਕ ਲੱਖ ਬਰੀਆ, ਬੱਚਿਆਂ ਦਾ ਸੁਭਾਅ ਹੁੰਦਾ ਅਨੇਕਾਂ ਵਾਰੀ ਭੁੱਲ ਕਰ ਪੈਂਦੇ ਹੈ, ਲੱਖਾਂ ਵਾਰੀ ਗਲਤੀਆਂ ਕਰਦੇ ਰਹਿੰਦੇ ਹਨ, ਅਨ ਠੌਰ ਨਾਹੀ ਜਹ ਜਾਤਾ, ਮਾਤਾ ਦੇ ਪਾਸੋਂ ਰੁੱਸ ਕੇ ਉਹ ਦੂਰ ਚਲੇ ਜਾਂਦੇ ਹਨ, ਫਿਰ ਜਦੋਂ ਭੁੱਖ ਲੱਗਦੀ ਹੈ ਉਸ ਵੇਲੇ ਫਿਰ ਕੌਲੇ ਦੇ ਨਾਲ ਆ ਕੇ ਖੜ ਜਾਂਦੇ ਹੈ, ਹੋਰ ਮਾਪਿਆਂ ਤੋਂ ਬਿਨਾਂ ਉਹਨੂੰ ਥਾਂ ਨਹੀਂ ਹੁੰਦਾ ਜਿੱਥੇ ਉਹ ਜਾਣ।
इसे प्रकार सचे पातशाह असी भुल करके लखां वारी गलतियां करते रहने। सचे पातशाह आप वालों भुल के आपका सिमरन छड़ के अनेकां गलतियां करते हां। ठौर ना ही जह अंतरयामी आप तो बिना होर कोई थां नहीं मुक्त होण दी। जिथे जा रही है फिर भी आपका ही आसरा है। जे को गुरते बेमुख होवे सतगुरु मुक्त ना पावा पावा मुक्त ना होर था कोई पुछो वेकियां जाए। अनेक जूनी भरवा बिन सतगुरु मुक्त ना पाए फिर मुक्त पाए लाग चरनी सतगुरु शब्द सुनाए। कह नानक विचार देखो बिन सतगुरु मुक्त ना पाए। सतगुरु द्वारा ही हे महाराज फिर भी असि आपदे द्वारा ही निहाल हो सकते मुक्त हो सकते हैं। सानू होर कोई थां नहीं जिथे असि जाके कल्याण नू पा सकिए। आपदा ही आसरा है। रहाओ चंचल मत बारक बपरे की। बच्चे का सुभाव चंचल हुंदा है इल्त करदा रहिंदा है कदे घरे भंड जांदा है कदे भांडे भन जांदा है कदे दूर चलिया जांदा है। माता पिता दे आखे नहीं कदे लगदा है चंचल मत हुंदी है बच्चे दी। सर्प अगन कर मिले फिर बच्चे का सुभाव हुंदा सप नू पकड़ना चाहुंदा है अते अग विच हथ मेलना चाहुंदा है। वो चंचल मत दे अनुसार अग नू प्यारी जान के पकड़ना चाहुंदा है अते सप नू हथ पाउणा चाहुंदा है। उन्हीं पता भी डंग मारेगा। माता पिता कंठ लाए रखे माता पिता जे गल नाल बच्चे नू ला के अग विच ना हथ पाउण देण सप नू हथ ना पाउण देण गल दे नाल ला के रखण। आनंद सहज तब खेल फिर सहजे खेलदा भी रहिंदा है ते आनंद भी प्राप्त हुंदा सुते। इसे प्रकार चंचल मत बारक फिर महाराज असि बालक दी न्याई आपदे जिग्यासु बच्चे हां साडी चंचल मत है पदार्थां दी संगत करके होई होई। सर्प अगन कर मिले असि महाराज काम करोड़ रूपी सप्पां नू फड़ना चाहुंदे हां ते माया रूपी अग नू इहदे विच हथ मन रूपी संकल्प दा हथ पाउणा चाहुंदे हां कि असि इस माया रूपी अग नू पकड़ लईए असि ਇਹ ਕਾਮ ਕਰੋ ਵੀ ਸੱਪਾਂ ਦੇ ਨਾਲ ਪਿਆਰ ਕਰ ਲਈਏ। ਮਾਤਾ ਪਿਤਾ ਕੰਠ ਲਾਏ ਸਤਿਗੁਰੂ ਸਾਡੇ ਤੁਸੀਂ ਮਾਤਾ ਪਿਤਾ ਭਿੰਨ ਨਿਮਿਤ ਉਪਾਦਾਨ ਕਾਰਨ ਰੂਪ ਹੋ ਜਦੋਂ ਭਿੰਨ ਨਿਸ਼ਚੇ ਰੂਪੀ ਕੰਠ ਦੇ ਨਾਲ ਲਾ ਕੇ ਰੱਖਿਆ ਕਰਦੇ ਹੋ। ਆਨੰਦ ਸਹਿਜ ਤਬ ਖੇਲਦਾ ਮਾਰਾ ਹੈ ਆਨੰਦ ਸਰੂਪ ਸਤਿਗੁਰੂ ਸ਼ਾਂਤ ਪੂਰਵਕ ਪ੍ਰੇਮ ਦੀ ਖੇਲ ਚ ਜੋ ਤੋ ਪ੍ਰੇਮ ਖੇਲਣ ਕਾ ਚਾਹੋ ਤਾਂ ਅਸੀਂ ਖੇਲ ਸਕਦੇ ਹਾਂ ਨਹੀਂ ਜੇ ਆਪ ਰਾਖੇ ਨਾ ਹੋਵੋ ਤਾਂ ਸਭ ਕਾਮ ਕ੍ਰੋਧ ਦੇ ਵਸ ਪੈ ਜਾਂਦੇ ਡੰਗ ਮਾਰਦੇ ਵਿਸ਼ਿਆਂ ਦਾ ਤੇ ਮਾਇਆ ਰੂਪੀ ਅੱਗ ਦੇ ਝੱਠ ਪਾ ਕੇ ਸੜ ਜਾਂਦੇ ਹਾਂ। ਜਿਸ ਕਾ ਪਿਤਾ ਤੂੰ ਹੈ ਮੇਰੇ ਸਵਾਮੀ ਇਹ ਮੇਰੇ ਮਾਲਕ ਅਕਾਲ ਪੁਰਖ ਵਾਹਿਗੁਰੂ ਜਿਨ੍ਹਾਂ ਦਾ ਤੂੰ ਪਿਤਾ ਆਪ ਹੈ। ਇਸ ਬਾਰਕ ਭੁੱਖ ਕੈਸੀ ਉਸ ਬੱਚੇ ਨੂੰ ਸੱਚੇ ਪਾਤਸ਼ਾਹ ਕਿਹੀ ਜੀ ਭੁੱਖ ਹੈ ਜਿਹੜੀ ਲੱਗੇ ਸਾਰੀਆਂ ਭੁੱਖਾਂ ਆਪ ਨੂੰ ਗਵਾਤੀਆਂ ਮੇੜ ਦਿੱਤੀਆਂ ਹਨ। ਨਵ ਨਿਧ ਨਾਮ ਨਿਧਾਨ ਗ੍ਰਹਿ ਤੇਰਾ ਜਾਮੀ ਤੇਰੇ ਘਰ ਚ ਨਵੇਂ ਨਿਧੀਆਂ ਵੀ ਹੈ ਸਾਰੇ ਖਜ਼ਾਨੇ ਵੀ ਹਨ ਗੁਣਾ ਦੇ ਨੌਂਦੀ ਦੀਆਂ 18 ਸਿੱਧੀਆਂ ਦੇ। ਮਨ ਬਾਂਛੈ ਸੋ ਲੈ ਸੀ ਜੋ ਬੱਚਾ ਮਨ ਚ ਚਾਹੇ ਆਪਦੇ ਪਾਸੋਂ ਮੰਗ ਕੇ ਲੈ ਲਵੇਗਾ। ਹੇ ਗਰੀਬ ਨਵਾਜ ਇਸੇ ਪ੍ਰਕਾਰ ਜਿਸ ਕਾ ਪਿਤਾ ਤੂੰ ਹੈ ਮੇਰੇ ਸਵਾਮੀ ਇਹ ਮੇਰੇ ਵਾਹਿਗੁਰੂ ਜਿਨ੍ਹਾਂ ਦਾ ਹਮ ਬਾਰਕ ਤੂੰ ਗੁਰ ਪਿਤਾ ਤੂੰ ਸਾਡਾ ਪਿਤਾ ਹੈ। ਇਸ ਬਾਰਕ ਭੁੱਖ ਕੈ ਉਹ ਜਿਗਿਆਸੂ ਨੂੰ ਪਦਾਰਥਾਂ ਦੀ ਭੁੱਖ ਕਿਹੀ ਜੀ ਹੋਣੀ ਚਾਹੀਦੀ ਨਹੀਂ ਹੋਣੀ ਚਾਹੀਦੀ। ਨਵ ਨਿਧ ਨਾਮ ਨਿਧਾਨ ਗ੍ਰਹਿ ਤੇ ਨਵੇਂ ਨਿਧੀਆਂ ਦਾ ਖਜ਼ਾਨਾ ਨਾਮ ਸੱਚੇ ਪਾਤਸ਼ਾਹ ਤੇਰੇ ਘਰ ਵਿਚ ਹੈ। ਮਨ ਬਾਂਛੈ ਸੋ ਨਵ ਨਿਧ ਨਾਮ ਨਿਧਾਨ ਗ੍ਰਹਿ ਤੇ ਇਹ ਖਜ਼ਾਨਾ ਨਾਮ ਦਾ ਨਵੇਂ ਨਿਧੀਆਂ ਦੇ ਦੇਣ ਵਾਲਾ ਤੇਰੇ ਘਰ ਵਿਚ ਸਤਸੰਗਤ ਵਿਚ ਹੈ। ਮਨ ਬਾਂਛੈ ਸੋ ਲੈ ਜੋ ਮਨ ਜਾਏ ਮਾਰਿਆ ਆਪਦੇ ਪਾਸੋਂ ਲੈ ਸਕਦਾ ਹੈ। ਪਿਤਾ ਕਿਰਪਾਲ ਆ ਗਿਆ ਇਹ ਨਾਲੇ ਆਪ ਏਡੇ ਕਿਰਪਾਲੂ ਹੋ ਸਾਡੇ ਪਿਤਾ ਹੋ ਹੇ ਸਤਿਗੁਰੂ ਆਪ ਕਿਰਪਾਲੂ ਜੇ ਆ ਗਿਆ ਦਿੱਤੀ ਹੈ। ਬਾਰਕ ਮੁਖ ਮੰਗੈ ਸੋ ਦੇ ਬੱਚਾ ਜਿਹੜਾ ਮੂੰਹੋਂ ਮੰਗੇ ਉਹ ਹੀ ਇਹਨੂੰ ਦੇਣਾ ਇਹ ਤੁਸੀਂ ਆਗਿਆ ਕੀਤੀ ਹੈ। ਇਹ ਆਪਦੇ ਬਚਨ ਅਨੁਸਾਰ ਸੱਚੇ ਪਾਤਸ਼ਾਹ ਅਸੀਂ ਹੁਣ ਤੁਹਾਡੇ ਪਾਸੋਂ ਇਹ ਮੰਗਦੇ ਹਾਂ। ਨਾਨਕ ਬਾਰਕ ਦਰਸ ਪ੍ਰਭ ਚਾਹੇ ਸੱਚੇ ਪਾਤਸ਼ਾਹ ਅਸੀਂ ਬਾਲਕ ਹਾਂ ਆਪਦੇ ਗੁਰੂ ਸਾਹਿਬ ਆਪਾਂ ਨੂੰ ਜਾਂਚ ਦੱਸਦੇ ਆ ਮਹਾਰਾਜ ਕਹਿੰਦੇ ਹੋ ਕਹੋ ਹੇ ਮਹਾਰਾਜ ਮੈਂ ਬਾਲਕ ਤੁਹਾਡਾ ਆਪਦੇ ਦਰਸ਼ਨਾਂ ਨੂੰ ਚਾਹੁੰਦਾ ਹਾਂ ਐਸੀ ਕਿਰਪਾ ਕਰੋ ਮੇਰੇ ਤੇ। ਮੋਹੇ ਹਿਰਦੈ ਵਸਹਿ ਨਿਤ ਚਰਨ ਹੇ ਮਹਾਰਾਜ ਸਾਡੇ ਹਿਰਦੇ ਚ ਨਿਤ ਆਪਦੇ ਚਰਨ ਵਸੇ ਰਹਿਣ ਇਹੋ ਦਾਤ ਸਾਨੂੰ ਬਖਸ਼ੋ। ਜੇ ਤੁਸੀਂ ਬੱਚਿਆਂ ਤੇ ਖੁਸ਼ ਹੋਏ ਹੋ ਤਾਂ ਅਸੀਂ ਆਪਦੇ ਬੱਚੇ ਹੈ ਸਾਨੂੰ ਆਪਦੇ ਦਰਸ਼ਨਾਂ ਦਾ ਦਾਨ ਬਖਸ਼ੋ ਜੀ। ਮਲਾਰ ਮਹੱਲਾ ਪੰਜ ਇਹ ਬਾਲਕ ਬਣ ਕੇ ਇਹ ਇੱਕ ਭਗਤੀ ਹੈ ਬਾਲਕ ਬਣ ਕੇ ਪਿਤਾ ਮਹਾਰਾਜ ਨੂੰ ਮਾਤਾ ਪਿਤਾ ਜਾਣ ਕੇ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਇਹ ਜਾਚ ਹੈ।
ਤੇ ਇੱਕ ਭਗਤੀ ਪਤੀ ਤੇ ਸਤੀ ਬਣ ਕੇ ਕਰਨ ਦੀ ਹੈ ਭਗਤੀ, ਤੇ ਦੂਜੀ ਸਾਧ ਸੰਗਤ ਜੀ ਸੇਵਕ ਤੇ ਮੁਰਸ਼ਦ ਬਣ ਕੇ ਭਗਤੀ ਕਰਨ ਦੀ। ਇਸ ਪ੍ਰਕਾਰ ਕਈ ਪ੍ਰਕਾਰ ਦੀ ਭਗਤੀ, ਉਹਨਾਂ ਵਿੱਚੋਂ ਇੱਕ ਪ੍ਰਕਾਰ ਦੀ ਇੱਥੇ ਭਗਤੀ ਇਹ ਕਹੀ ਹੈ। ਮਲਾਰ ਮਹੱਲਾ ਪੰਜਵਾਂ, ਸਗਲ ਵਿਧੀ ਜੁਰ ਆਹਰ ਕਰੇ। ਹੁਣ ਵਿਆਹ ਪ੍ਰਕਰਨ ਦੁਆਰਾ ਵਾਹਿਗੁਰੂ ਦੀ ਪ੍ਰਾਪਤੀ ਮਹਾਰਾ ਕਹਿੰਦੇ ਹੈ। ਜਿਸ ਪ੍ਰਕਾਰ ਜਦੋਂ ਲੜਕੀ ਦਾ ਵਿਆਹ ਹੁੰਦਾ ਹੈ ਉਦੋਂ ਸਾਰੀਆਂ ਵਿਧੀਆਂ ਆ ਜੁੜਦੀਆਂ ਹਨ ਤੇ ਉਦਮ ਕੀਤਾ ਜਾਂਦਾ ਹੈ। ਸਗਲ ਅੰਦੇ ਸਾਰੇ ਸੰਸੇ ਛੱਡੇ ਜਾਂਦੇ ਹਨ ਕਿ ਖਰਚ ਵਰਚ ਜ਼ਿਆਦੇ ਨਾ ਹੋ ਜਾਵੇ। ਸਭ ਸੰਸੇ ਛੱਡ ਕੇ ਉਧਾਰ ਹੋ ਕੇ ਉਦੋਂ ਖਰਚ ਕਰੀਦਾ ਹੈ। ਕਾਰਜ ਸਗਲ ਆਰੰਭਿਓ ਘਰ ਕਾ, ਘਰ ਦੀ ਪ੍ਰਾਪਤੀ ਦਾ, ਗ੍ਰਸਤ ਬਣਾਉਣ ਦਾ ਸਾਰਾ ਕਾਰਜ ਆਰੰਭਿਆ ਜਾਂਦਾ ਲੜਕੀ ਦੀ ਸ਼ਾਦੀ ਦਾ। ਠਾਕੁਰ ਕਾ ਭਰੋਸਾ, ਉਸ ਵੇਲੇ ਪਰਮੇਸ਼ਰ ਦਾ ਭਰੋਸਾ ਲੜਕੀ ਵਾਲੇ ਕਰ ਲੈਂਦੇ ਹਨ। ਸੁਣੀਐ ਬਾਜੈ ਬਾਜ ਸੁਹਾਵੀ, ਉਹਨੂੰ ਜੰਮ ਚੜ ਕੇ ਆਉਂਦੀ ਹੈ ਬਾਜਿਆਂ ਦੀ ਆਵਾਜ਼, ਸੁਹਾਵੀ ਸੋਹਣੀਕ ਸੁਣੀਦੀ ਹੈ ਆਉਂਦੀ। ਹੋਰ ਭਇਆ ਮੈਂ ਪ੍ਰੇਮੁਖ ਪੇਖੇ, ਅਤੇ ਜਦੋਂ ਅਸਤਬਾਜੀਆਂ ਅਦਕ ਚੱਲਦੀਆਂ ਹਨ ਉਸ ਵੇਲੇ ਪਤੀ ਦੇ ਮੁੱਖ ਨੂੰ ਵੇਖ ਕਰਕੇ ਜਦੋਂ ਸਖੀਆਂ ਦੇ ਵਿੱਚ ਬੈਠ ਕੇ ਵੇਖਦੀ ਹੈ, ਜਿਵੇਂ ਦਿਨ ਚੜ ਜਾਂਦਾ ਹੈ ਪ੍ਰਸੰਨ ਹੋ ਜਾਂਦਾ ਚਿੱਤ। ਗ੍ਰਹਿ ਮੰਗਲ ਸੋਹਲਾਵੀ, ਮੇਰੇ ਜਿਹੜੇ ਘਰ ਚ ਮੰਗਲਾਚਾਰ ਹੋ ਰਿਹਾ ਸੋਹਲਾਵੀ, ਇਹ ਸਹੇਲੀ ਘੜੀ ਆ ਕੇ ਪ੍ਰਾਪਤ ਹੋਈ ਹੈ ਸਖੀ, ਇਹ ਸੁਖਦਾਇਕ ਘੜੀ ਹੈ ਸਾਡੀ। ਇਸੇ ਪ੍ਰਕਾਰ ਅੰਤਰੀਮ ਸਮਝੋ, ਸਗਲ ਵਿਧੀ ਜੁਰ ਆਹਰ ਕਰੇ, ਜਿਹੜਾ ਸਾਧ ਸੰਗਤ ਜੀ ਕਮਾਈ ਦੀਆਂ ਸਾਰੀਆਂ ਵਿਧੀਆਂ, ਸਰੀਰ ਕਰਕੇ ਪੱਖਾ ਕਰਨਾ ਅਤੇ ਝਾੜੂ ਦੇਣਾ ਇਤਿਹਾਸਿਕ, ਭਾਂਡੇ ਮਾਂਜਣੇ, ਨੀਵੇਂ ਬਣਨਾ, ਸੇਵਾ ਕਰਨੀ, ਇਸ ਪ੍ਰਕਾਰ ਜਿਹੜੀ ਸੇਵਾ ਭਾਵ ਅੰਦਰ, ਇਹ ਸਾਰੀਆਂ ਭਗਤੀ ਦੀਆਂ ਵਿਧੀਆਂ ਜੁੜ ਜਾਂਦੀਆਂ ਹਨ ਤੇ ਮਿਲ ਕਰਕੇ ਉਦਮ ਕਰੀਦਾ ਹੈ। ਅੰਮ੍ਰਿਤ ਵੇਲੇ ਉੱਠਣਾ, ਪਿਛਲੀ ਰਾਤ ਉੱਠ ਕੇ ਇਸ਼ਨਾਨ ਪਾਨ ਕਰਨਾ, ਉਦਮਣਾ ਗੁਰਦੁਆਰੇ ਸਾਹਿਬ ਝਾੜੂ ਦੇਣਾ, ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਕਰਨੇ, ਪ੍ਰਕਾਸ਼ ਚ ਦਰਸ਼ਨ ਕਰਕੇ ਫਿਰ ਹੋਰ ਸੇਵਾ ਕਰਨੀ ਇਤਿਹਾਸਿਕ, ਜਿਹੜਾ ਉਦਮ ਕਰਨਾ ਨਾ ਪਰਮੇਸ਼ਰ ਦੀ ਪ੍ਰਾਪਤੀ ਦਾ ਭਾਵ ਭਗਤੀ ਦਾ, ਇਹ ਸਾਰੀਆਂ ਵਿਧੀਆਂ ਦੇਵੀ ਕਰਨਾ, ਮੈਤਰੀ, ਮੁਤਾ, ਅਪੇਖਿਆ, ਇਹ ਜਿਹੜੀਆਂ ਗੁਣ ਅੰਦਰ ਆਉਣੇ ਆ, ਦੁਖੀ ਵੇਖ ਕੇ ਕਰਨਾ ਕਰਨੀ, ਅਤੇ ਜਿਵੇਂ ਮਿੱਤਰ ਨੂੰ ਦੇ ਗੁਣ ਵੇਖ ਕੇ ਪ੍ਰਸੰਨ ਹੋਈਦਾ, ਪ੍ਰਸੰਨ ਹੋਣਾ ਸਭ ਨੂੰ ਵੇਖ ਕੇ, ਅਤੇ ਦੂਸਰੇ ਦਾ ਪ੍ਰਤਾਪ ਵੇਖ ਕੇ ਸਰਨਾ ਨਾ ਖੁਸ਼ ਹੋਣਾ, ਤੇ ਜਿਹੜਾ ਨਾ ਮੰਨੇ ਉਹਨੂੰ ਹਠੀ ਨੂੰ ਮਨਾਉਣ ਦੀ ਲੋੜ ਨਾ ਰੱਖਣੀ ਕਿ ਜਦੋਂ ਪਰਾ ਲੱਭਦਾ ਹੋਊ ਆਪੇ ਮੰਨ ਜਾਵੇਗਾ। ਇਹ ਕਰਨਾ, ਮੈਤਰੀ, ਉਪੇਖਿਆ ਆਦਿਕ ਜਿਹੜੇ ਗੁਣ ਆਉਣੇ ਹਨ, ਇਹ ਸਾਰੀਆਂ ਵਿਧੀਆਂ ਵਾਹਿਗੁਰੂ ਦੀ ਪ੍ਰਾਪਤੀ ਰੂਪ ਵਿਆਹ ਦੀਆਂ, ਇਹ ਸਾਰਾ ਜੁੜ ਗਿਆ ਹੈ ਸਮਾਗਮ। ਆਹਰ ਕਰਿਆ ਉਦਮ ਕੀਤਾ ਵਾਹਿਗੁਰੂ ਦੀ ਪ੍ਰਾਪਤੀ, ਉਦਮ ਕਰਿੰਦਿਆ ਜੀਵ ਤੂੰ ਕਮਾਉਂਦਿਆ ਸੁਖ ਪਹੁੰਚ, ਧਿਆਨ ਦਿਆ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਸਗਲ ਅੰਦੇਸਾ, ਜਿਹੜਾ ਸੰਸਾ ਸੀ ਨਾ ਪ੍ਰਮਾਣ ਪ੍ਰਵੇਗ ਗਦਮ ਵਰਜੇ ਆਦਿਕ, ਉਹ ਸਾਰਾ ਛੱਡ ਦਿੱਤਾ ਮਹਾਰਾਜ ਨੇ, ਅਸੀਂ ਕਿਰਪਾ ਕਰ ਦਿੱਤੀ। ਕਾਰਜ ਸਗਲ ਆਰੰਭਿਓ ਘਰ ਕਾ, ਹੁਣ ਘਰ ਸਰੂਪ ਦੀ ਪ੍ਰਾਪਤੀ ਦਾ ਕਾਰਜ ਜਿਹੜਾ ਹੈ ਕਿ ਪਰਮੇਸ਼ਰ ਦੀ ਪ੍ਰਾਪਤੀ ਹੋਵੇ, ਇਹ ਕਾਰਜ ਸਾਰਾ ਵਿਆਹ ਰੂਪ ਆਰੰਭਣਾ ਕੀਤਾ, ਸ਼ੁਰੂ ਕੀਤਾ ਹੈ, ਪਰਮੇਸ਼ਰ ਦੀ ਪ੍ਰਾਪਤੀ ਰੂਪ ਵਿਆਹ ਕਰਨਾ ਹੈ। ਠਾਕੁਰ ਕਾ ਭਰੋਸਾ, ਠਾਕੁਰ ਅਕਾਲ ਪੁਰਖ ਵਾਹਿਗੁਰੂ ਦਾ ਭਰੋਸਾ ਹਿਰਦੇ ਚ ਧਾਰਿਆ ਹੈ। ਸੁਣੀਐ ਬਾਜੈ ਬਾਜ ਸੁਹਾਵੀ, ਜਦੋਂ ਸਾਧ ਸੰਗਤ ਜੀ ਅੰਦਰੋਂ ਅਨਹਦ ਸ਼ਬਦ ਸੁਣਨ ਲੱਗ ਜਾਂਦਾ ਨਾ, ਅਨਹਦ ਪ੍ਰਭ ਕਾ ਸਿਮਨ ਅਲਹਨ ਚੁਨਕਾਰ, ਸੁਖ ਪ੍ਰਭ ਸਿਮਨ ਕਾ ਅੰਤ ਨਾ ਪਾਰ, ਇਹ ਬਾਜੇ ਵੱਜਣੇ, ਜਿਵੇਂ ਜੰਨ ਚ ਬਾਜੇ ਵੱਜਦੇ ਹੁੰਦੇ ਆ, ਇਉਂ ਵਾਹਿਗੁਰੂ ਦੀ ਪ੍ਰਾਪਤੀ ਰੂਪ ਜੰਨ ਦੇ ਸੰਤਾਂ ਭਗਤਾਂ ਦੇ ਦਰਸ਼ਨ ਹੋਣੇ ਤੇ ਅੰਦਰ ਪਰਮੇਸ਼ਰ ਦੇ ਸ਼ਬਦ ਦਾ ਜਪਾ ਜਾ ਪ੍ਰਗਟ ਹੋਣਾ, ਇਹ ਬਾਜਿਆਂ ਦੀ ਆਵਾਜ਼ ਹੈ, ਇਹ ਸੋਭਨੀਕ ਸੁਣੀਦੀ ਹੈ। ਹੋਰ ਭਇਆ ਮੈਂ ਪ੍ਰੇਮੁਖ ਪੇਖੇ, ਅਤੇ ਪਿਆਰੇ ਦਾ ਜਿਸ ਵੇਲੇ ਸ਼ਾਂਤ ਬਿਰਤੀ ਜਿਹੜੀ ਹੈ, ਇੱਕ ਦਾ ਸਤੋ ਮੈਂ ਬਿਰਤੀ ਦੁਆਰਾ ਪ੍ਰਕਾਸ਼ ਹੀ ਪ੍ਰਕਾਸ਼ ਹਨੇਰੇ ਬੈਠਿਆਂ ਨੂੰ ਹੋ ਜਾਂਦਾ, ਚਾਨਣੀ ਚੰਨ ਦਿਸਣ ਲੱਗ ਜਾਂਦਾ ਹੈ, ਇਹ ਦਿਨ ਚੜ੍ਹ ਜਾਣਾ ਹੈ, ਇਹ ਸਵੇਰ ਹੋਣਾ ਗਿਆਨ ਰੂਪੀ ਦਿਨ ਚੜ੍ਹਨ ਦਾ, ਤੇ ਪਿਆਰੇ ਅਕਾਲ ਪੁਰਖ ਦੇ ਸਰੂਪ ਨੂੰ, ਸਰਗੁਣ ਸਰੂਪ ਨੂੰ ਵੇਖ ਲਈਦਾ ਪ੍ਰਤੱਖ ਕਰਕੇ। ਗ੍ਰਹਿ ਮੰਗਲ ਸੋਹਲਾਵੀ, ਉਹ ਗ੍ਰਹਿ ਹਿਰਦੇ ਚ ਮੰਗਲ ਖੁਸ਼ੀਆਂ ਹੁੰਦੀਆਂ, ਸੋਹਲਾਵੀ ਸੋਹਲੇ ਗਾਏ ਜਾਂਦੇ ਹੈ, ਜਸ ਗਾਇਆ ਜਾਂਦਾ ਹੈ, ਸਹੇਲਾ ਪੁਣਾ ਹੋ ਜਾਂਦਾ ਹੈ, ਸੋਭਾ ਹੋ ਜਾਂਦੀ ਹੈ, ਰਹਾਉ ਸੋਹਲੇ ਜਸ ਨੂੰ ਗਾਇਆ ਜਾਂਦਾ ਹੈ, ਰਹਾਉ ਮਨੁਆ ਲਾਏ ਸਵਾਰੇ। ਫਿਰ ਸਾਧ ਸਿੰਘ ਜਿਹੜਾ ਮਨ ਵਾਹਿਗੁਰੂ ਚ ਲਾਉਣਾ ਹੈ, ਇਹ ਥਾਂ ਨੂੰ ਸਵਾਰਨਾ ਜਿੱਥੇ ਲਾਵਾਂ ਦੇ ਦਿੱਤੀਆਂ,
इसे प्रकार मन नूं वाहिगुरु जिहड़ा लाउणा है यह परमेश्वर दे नाल मिलन रूप थां नूं सवारना है, हिरदे नूं साफ करना है, मन दे विकार छड़ने, कूड़ा कचरा दूर करना है। पूछो संतां जाए अते संतां भगतां नूं जाके जिहड़ा पुछना है ये सब संग जी लावां दा पाठ करना है। खोजत खोजत मैं पाहुन मिली, क्यों खोजिया वेदा नूं, खोजिया शास्त्रा नूं, खोजदिया मन मैं आप मन अपने मां है, मैनू प्रौणा परमेश्वर जिहड़ा पति है सारिया संतां भगतां दा मिल गया। भगत करो निव पाए महाराज दे चरणा ते न्यो न्यो के महाराज दी भगती करदे हां, आग्याकार बन के जिहड़ी भाई पढ़ी लिखी होई हंकार करे पति दी सेवा ना करे ओ भावे राणी होवे ओ पति नूं पाउंदी नहीं है, जिहड़ी गुणा दे सहत हो के मान छड के सेवा करे ओ पति नूं प्यारी हुंदी है। इहो भाई अपनी विद्या दा अपने साधना दा मान छड के माता चरणा च न्यो के भगती करनी है ਤਾਂ ਵਾਹਿਗੁਰੂ ਦੀ ਪ੍ਰਸੰਨਤਾ ਹੁੰਦੀ ਹੈ। ਜਬ ਪ੍ਰੇ ਆਏ ਬਸੇ ਗ੍ਰਹਿ ਆਸਨ, ਜਦੋਂ ਇਸ ਪ੍ਰਕਾਰ ਪਿਆਰਾ ਪਤੀ ਅਕਾਲ ਪੁਰਖ ਇਹ ਮਨੁੱਖਾ ਦੇ ਰੂਪੀ ਘਰ ਨੂੰ ਆ ਕੇ ਸਾਡੇ ਹਿਰਦੇ ਰੂਪੀ ਆਸਨ ਤੇ ਸਰਦਾ ਰੂਪੀ ਵਿਛਾਈ ਤੇ ਆ ਕੇ ਬੈਠ ਗਿਆ, ਚਿੱਤ ਸਥਿਤ ਹੋਇਆ ਵੇਖ ਕੇ ਆਸਨ ਬੈਸਨ ਫਿਰ ਨਾਰਾਇਣ ਨਾਰਾਇਣ ਜਿਹੜੀ ਬਿਰਤੀ ਸਥਿਤ ਕਰਨੀ ਹੈ ਇਹ ਆਸਨ ਵਿਛਾਉਣਾ ਹੈ, ਉਹਦੇ ਚ ਆ ਕੇ ਪਰਮੇਸ਼ਰ ਨੂੰ ਪ੍ਰਗਟ ਹੋਣਾ ਹੈ। ਸਭ ਹਮ ਮੰਗਲ ਗਾਇਆ, ਉਦੋਂ ਅਸੀਂ ਪ੍ਰਸੰਨ ਹੋ ਕੇ ਇੰਦਰੀਆਂ ਨੇ ਸਾਡੀਆਂ ਬਿਰਤੀਆਂ ਨੇ ਵੀ ਅੱਖਾਂ ਨਾਲ ਦਰਸ਼ਨ ਕਰਦੇ ਹੈ, ਕੰਨਾਂ ਨਾਲ ਸੁਣਦੇ ਹੈ, ਰਸਨਾਂ ਨਾਲ ਗੁਣ ਗਾਉਂਦੇ ਹੈ। ਇਸ ਪ੍ਰਕਾਰ ਬਿਰਤੀਆਂ ਜਿਹੜੀਆਂ ਪ੍ਰਮਾਣ ਪਰਜੇ ਨਿੰਦਰਾ ਸਿਮਰਤੀ ਇਹਨਾਂ ਨੂੰ ਵੀ ਸਾਰਿਆਂ ਨੇ ਜਗਿਆਸੂਆਂ ਰੂਪੀ ਸਖੀਆਂ ਨੇ ਮੰਗਲਾਚਾਰ ਗਾਉਣਾ ਕੀਤਾ, ਧੰਨਵਾਦ ਕੀਤਾ ਕਿ ਧੰਨ ਮਹਾਂਪੁਰਖ ਤੈਨੂੰ ਵਾਹਿਗੁਰੂ ਨੇ ਮੇਲ ਲਿਆ ਹੈ, ਪ੍ਰਾਪਤ ਹੋ ਗਿਆ ਤੈਨੂੰ। ਮੀਤ ਸਾਜਨ ਮੇਰੇ ਪਹੇ ਸੋਹੇ, ਸਾਡੇ ਮਿੱਤਰ ਜਿਹੜੇ ਸਨ ਸਰਵਣ ਵਾਲੇ ਤੇ ਸੱਜਣ ਜਿਹੜੇ ਸਨ ਮੰਨਣ ਰੂਪ, ਜਾਂ ਮਿੱਤਰ ਵਿਰਾਗ ਵੇ ਖੜ ਸੰਤੀ ਮੋਖ ਇੱਛਾ ਆਜਕ, ਸੱਜਣ ਸਾਡੇ ਸਰਵਣ ਮੰਨਣ ਵਿਆਸਨ ਇਹ ਸਾਰੇ ਸਫਲੇ ਹੋ ਗਏ, ਇਹ ਸੁਖੀ ਹੋ ਗਏ। ਪ੍ਰਭ ਪੂਰਾ ਗੁਰੂ ਮਿਲਾਇਆ, ਇਹ ਪ੍ਰਭੂ ਪੂਰੇ ਗੁਰਾਂ ਨੇ ਪ੍ਰਭੂ ਦੇ ਤਾਂ ਮਿਲਤਾ ਸਾਨੂੰ, ਪੂਰਾ ਗੁਰੂ ਪਰਮੇਸ਼ਰ ਨੇ ਜਦੋਂ ਸਾਡੇ ਪੁੰਨਾਂ ਦੇ ਪ੍ਰੇਰਨ ਮਿਲਿਆ ਤੇ ਗੁਰੂ ਸਾਹਿਬ ਨੂੰ ਵਾਹਿਗੁਰੂ ਦੀ ਸਿਖਿਆਤਾ ਕਰਾਤੀ। ਸਖੀ ਸਹੇਲੀ ਪਹੇ ਆਨੰਦ, ਹੇ ਸਖੀਓ ਸਰਧਾ ਵਾਲੀਓ, ਹੇ ਸਹੇਲੀਓ ਭਗਤੀ ਵਾਲੀਓ, ਅਸੀਂ ਆਨੰਦ ਦੇ ਸਹਿਤ ਹੋ ਗਏ ਹਾਂ ਵਾਹਿਗੁਰੂ ਦੀ ਪ੍ਰਾਪਤੀ ਕਰਕੇ। ਗੁਰ ਕਾਰਜ ਹਮਰੇ, ਇਹ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਨੂੰ ਭਾਈ ਸਾਡੇ ਕਾਰਜ ਪੂਰੇ ਕਰ ਦਿੱਤੇ ਹੈ, ਗਿਆਨ ਦੀ ਪ੍ਰਾਪਤੀ ਵਾਲੇ, ਮੋਖ ਦੀ ਪ੍ਰਾਪਤੀ ਵਾਲੇ, ਸਰੂਪਾਨੰਦ ਦੀ ਸਖਿਆਤਾ ਵਾਲੇ। ਕਹੋ ਨਾਨਕ ਵਰ ਮਿਲਿਆ ਸੁਖਦਾਤਾ, ਸਤਿਗੁਰ ਨਾਨਕ ਦੇਵ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਉਹ ਭਾਈ ਵਰ ਪਤੀ ਅਕਾਲ ਮੂਰਤ ਵਰ ਪਾਇਆ, ਉਹਨਾਂ ਅਸੀਂ ਨਾ ਕਦੇ ਮਰੇ ਨਾ ਜਾਇਆ, ਸਰਵ ਸੁਖਾਂ ਦਾ ਦਾਤਾ ਵਰ ਪਤੀ ਮਿਲ ਗਿਆ ਹੈ ਉਹਨਾਂ ਜਗਿਆਸੂਆਂ ਦੇ ਤਾਂ। ਛੋੜ ਨਾ ਜਾਈ ਦੂਰੇ, ਉਹ ਕਦੇ ਜਿਵੇਂ ਪ੍ਰਦੇਸ਼ ਚਲੇ ਜਾਂਦੇ ਆ ਪਤੀ ਇਸਤਰੀਆਂ ਨੂੰ ਵਿਛੋੜਾ ਪਾ ਜਾਂਦੇ, ਉਹ ਛੱਡ ਕੇ ਦੂਰ ਨਹੀਂ ਜਾਂਦਾ, ਹਰ ਵਕਤ ਅੰਗ ਸੰਗ ਰਹਿੰਦਾ ਹੈ, ਐਸਾ ਉਹ ਪਰਮੇਸ਼ਰ ਹੈ, ਐਸਾ ਉਸਦੀ ਸਿਖਿਆਤਾ ਪਾਈ ਹੈ। ਇਹ ਵਿਆਹ ਦੇ ਪ੍ਰਕਰਨ ਨਾਲ ਵਾਹਿਗੁਰੂ ਦੀ ਪ੍ਰਾਪਤੀ ਅਲੰਕਾਰ ਬਣਾ ਕੇ ਸਤਿਗੁਰਾਂ ਜੀ ਨੇ ਦੱਸੀ ਹੈ। ਮਲਾਰ ਮਹੱਲਾ ਪੰਜਵਾਂ, ਰਾਜ ਤੇ ਕੀਟ, ਕੀਟ ਤੇ ਸੁਰਪਾਤ। ਹੁਣ ਗੁਰੂ ਮਹਾਰਾਜ ਸਾਹਿਬ ਕਹਿੰਦੇ ਹਰ ਬਿਸਲ ਤੇ ਦੁੱਖ ਦੁੱਖ ਮਰਤੇ, ਜੋ ਵਾਹਿਗੁਰੂ ਨੂੰ ਭੁਲਾ ਦਿੰਦੇ ਹਨ ਉਹ ਦੁੱਖਾਂ ਕਰਕੇ ਦੁਖੀ ਹੋ ਕੇ ਮਰਦੇ ਜੰਮਦੇ ਹੀ ਰਹਿੰਦੇ ਹੈ, ਉਹਨਾਂ ਨੂੰ ਸੁਖ ਨਹੀਂ ਪ੍ਰਾਪਤ ਹੋ ਸਕਦਾ। ਰਾਜ ਤੇ ਕੀਟ, ਕੀਟ ਤੇ ਸੁਰਪਾਤ। ਕਈ ਵਾਰੀ ਸਾਧ ਸੰਗਤ ਜੀ ਰਾਜਿਆਂ ਤੋਂ ਕੀੜੇ ਬਣ ਜਾਂਦੇ ਹੈ, ਕਈ ਵਾਰੀ ਕੀੜਿਆਂ ਤੋਂ ਇੰਦਰ ਬਣ ਜਾਂਦੇ ਹੈ। ਇੱਕ ਵਾਰੀ ਰਾਮ ਚੰਦਰ ਜੀ ਦੀ ਸਭਾ ਵਿੱਚ ਵਸ਼ਿਸ਼ਠ ਮੁਨੀ ਬੈਠਾ ਸੀ, ਹੋਰ ਦਿਖੀ ਵੀ ਬੈਠੇ ਸੀ, ਰਾਜੇ ਵੀ ਬੈਠੇ ਸੀ ਅਯੁੱਧਿਆ ਵਿੱਚ। ਰਾਮ ਚੰਦਰ ਨੂੰ ਵਸ਼ਿਸ਼ਠ ਮੁਨੀ ਨੇ ਕਿਹਾ ਕਿ ਹੇ ਰਾਮ ਚੰਦਰ, ਦੋ ਘੜੀਆਂ ਆਪਦੀ ਸਾਰੀ ਸਭਾ ਨੂੰ ਸਰਵਗਤਾ ਦੇ। ਰਾਮ ਚੰਦਰ ਨੇ ਕਿਹਾ ਵਸ਼ਿਸ਼ਠ ਮੁਨੀ, ਮੈਂ ਸਰਵਗਤਾ ਦਿੱਤੀ ਇਹਨਾਂ ਸਾਰਿਆਂ ਨੂੰ। ਜਦੋਂ ਸਰਵਗਤਾ ਦੇ ਦਿੱਤੀ, ਉਸ ਵੇਲੇ ਵਸ਼ਿਸ਼ਠ ਮੁਨੀ ਨੂੰ ਪੁੱਛਿਆ ਦੱਸੋ ਬਈ ਸਾਰੀ ਸਭਾ ਆਹ ਜਿਹੜਾ ਕੀੜਾ ਖਾਲੀ ਦੇ ਤੇ ਚੜ੍ਹਦਾ ਹੈ ਤੇ ਟੁੱਟੀਆਂ ਲੱਤਾਂ ਵਾਲਾ ਹੈ, ਇਹ ਕਦੇ ਡਿੱਗ ਪੈਂਦਾ ਹੈ, ਕਦੇ ਚੜ੍ਹਦਾ ਫਿਰ ਚੜ੍ਹਿਆ ਨਹੀਂ ਜਾਂਦਾ, ਇਹ ਕੌਣ ਸੀ? ਸਾਰਿਆਂ ਨੂੰ ਵੇਖਿਆ ਹੈਰਾਨ ਹੋ, ਕਹਿੰਦੇ 14 ਵਾਰੀ ਇੰਦਰ ਪਦਵੀ ਇਹ ਪਾ ਚੁੱਕਾ ਹੈ ਤੇ ਹੁਣ ਇਹ ਇੰਦਰ ਬਣ ਕੇ ਫਿਰ ਟੁੱਟੀਆਂ ਲੱਤਾਂ ਵਾਲਾ ਕੀੜਾ ਹੈ, ਇਹ ਤੋਂ ਖਾਲੀ ਨਹੀਂ ਤੱਪੀ ਜਾਂਦੀ, ਕਦੇ ਡਿੱਗ ਪੈਂਦਾ, ਕਦੇ ਚੜ੍ਹ ਜਾਂਦਾ ਹੈ, ਇਸ ਪ੍ਰਕਾਰ ਦੀ ਹਾਲਤ ਹੈ। ਇੰਦਰ ਬਣ ਕੇ ਵੀ ਜੇ ਇਹ ਗਿਰਾਵਟ ਹੈ ਤਾਂ ਮਾਰਨ ਕਿਹਾ ਇੰਦਰ ਲੋਕ ਸਿਵ ਲੋਕਾ ਜੈਵੋ ਉਛੇ ਤਪ ਕਰ ਬਹੁਰ ਐਵੋ, ਕੀ ਇਹਨਾਂ ਦੇ ਉਪਾਅ ਕਰਨ ਦੀ ਲੋੜ ਹੈ।
राज ते कीट, कीट ते सुरपत। जिस प्रकार साध संगे जी राजा जरा नौख राजा सी ए इंद्र जिस वेले कबलों च लोग गया सी अहल्या दे नाल विचार करने करे गौतम ऋषि ने कहता सी हजारां तेरे शरीर ते ब्याइयां हो जान कोड़ी हो जा ए मानसोर च कबलों ते लोग गया सी उस वेले साध संगे जी राजा बनाया गया सी नौख राजा। नौख राजा जरा राजा बन के ये स्वर्ग दे विच राज करन लग गया। इहदे अंदर एक दिन वकार दी इच्छा फुरी कहन लगा बई मैं थोनू दसदा मैनू तुसीं राज का दिता है जिहड़ी इंद्र दी पटराणी है वह सची मेरी राणी क्यों नहीं बनती। जे राणी नहीं बनी तो मैनू इंद्रपुनी दे पदवी दे राज का की लाभ है। यह जदों कहा उस वेले उहनू सची नू भय पै गया भी मेरा सत ना भजे। भाई गुरदास जी ने कहा जे फिर बहु कर हंडना सत रखे नारे। जिन्हां दा पति बाहले घरां च विचरन वाला है सतियां फिर भी जिहड़ियां सत रखदियां तुहानो माइयां हनगियां। सो इस प्रकार साध संगत जी वह सत रखदी सी सची जिहड़ी सी उसने गुरु बृहस्पत दे पैरी पै के कहन लगी जी नौख राजा मेरा सत तोड़ना चाहुंदा है मैं किवें बचा करा अपने आप दा। इंद्र तां कोड़ी हो गया है वह तां कबलां च लुकिया बैठा है। उस वेले बृहस्पत ने गुरु ने कहा कि हे सची तेरा सत तां बचू तू इउं कह नौख राजे नूं कि हे नौख राजा जे तू मेरे मंदिर च आउणा चाहुंदा है तां ऋषियां सत्तां दी पालकी बना के आ। यह गल सुन के साध संगत जी नौख राजा बड़ा खुश होया। सत्ते ऋषि स्वर्ग च फिरदे सी उन्हां नूं कट्ठे करके पालकी नूं जोड़ लिया। पालकी जोड़न तो विष्णु पुराण च कथा आउंदी है इह पालकी नूं जोड़ के जो नौख चलिया सची दे महल नूं उस वेले जड़ परस दी बाबत लिखिया होया है कि जड़ परस जिहड़ा सी इह किहड़ा विचारा के पालकियां चगदा रिहा सी इह कदे उच्चा हो जाए कदे नीवा हो जाए ਉਹ ਪਾਲਕੀ ਬਿੰਗੀ ਟੇਢੀ ਹੁੰਦੀ ਜਾਵੇ। ਇਹ ਨੌਖ ਰਾਜਾ ਕਹਿਣ ਲੱਗਾ ਕਿ ਤੂੰ ਰਿਸ਼ੀ ਠੀਕ ਹੋ ਕੇ ਘਾਰਾਂ ਵਾਂਗੂ ਨਹੀਂ ਚੱਲਦਾ। ਸਰਬ ਚੱਲ ਸਰਬ ਚੱਲ ਕੋਰੜਾ ਮਾਰਿਆ ਸਰਬ ਨਾਮ ਸੰਸਕ੍ਰਿਤ ਛੇਤੀ ਦਾ ਹੈ। ਜੜ ਭਰਥਨ ਕਿਹਾ ਉਹ ਕਾਮੀਆਂ ਸੱਪ ਤੂੰ ਬਣ ਮੈਂ ਕਾਹਨੂੰ ਸੱਪ ਬਣਾ। ਉਸੇ ਵੇਲੇ ਨੌਖ ਰਾਜਾ ਸਵਰਗ ਦੇ ਰਾਜ ਚੋਂ ਡਿੱਗ ਕੇ ਕੀੜਾ ਸੱਪ ਬਣ ਕੇ ਡਿੱਗ ਪਿਆ ਸੀ ਸਵਰਗ ਚੋਂ ਸਾਧ ਸੰਗਤ ਜੀ। ਇਹ ਹਾਲਤ ਹੋਈ। ਇਸੇ ਦਿਨ ਦਸਵੇਂ ਪਾਤਸ਼ਾਹ ਚਲਿੱਤਰਾਂ ਚ ਇਹਦਾ ਜ਼ਿਕਰ ਥੋੜਾ ਜਿਹਾ ਹੋਰ ਲਿਖਿਆ। ਉਹ ਇਉਂ ਲਿਖਿਆ ਹੈ ਵੀ ਉਦਿਆਲਕ ਮੁਨੀ ਸੀ ਨਾ ਜਿਹੜਾ ਇਹ ਵੀ ਪਾਲਕੀ ਚ ਨਾਲ ਫੜਿਆ ਹੋਇਆ ਸੀ ਤੇ ਉਸ ਵੇਲੇ ਉਦਿਆਲਕ ਮੁਨੀ ਨੇ ਇਹਨੂੰ ਮਾਰਿਆ ਕੋਰੜਾ ਆਰ ਲਾਈ। ਆਰ ਲਾਉਣ ਤੋਂ ਰਿਸ਼ੀ ਨੂੰ ਦੁੱਖ ਹੋਇਆ ਕਹਿੰਦਾ ਉਹ ਕਾਮੀਆਂ ਸੱਪ ਸੱਪ ਕਹਿੰਦਾ ਸਰਪ ਸੰਸਕ੍ਰਿਤ ਚ ਛੇਤੀ ਦਾ ਤੇ ਸੱਪ ਪੰਜਾਬ ਚ ਨਾਂ ਹੈ ਸੱਪ ਦਾ ਤੂੰ ਜੋ ਸੱਪ ਬਣ ਮੈਂ ਕਿਉਂ ਬਣਾ। ਉਸ ਵੇਲੇ ਸੱਪ ਬਣ ਕੇ ਨੌਖ ਰਾਜਾ ਪਾਲਕੀ ਚੋਂ ਮਾਤ ਲੋਕ ਚ ਡਿੱਗ ਪਿਆ ਸੀ। ਇਹ ਹਾਲਤ ਹੋਈ ਸੀ। ਜਿਹੜਾ ਆਦਮੀ ਭਾਈ ਪਾਪ ਕਰਦਾ ਹੈ ਉਹਨੂੰ ਪਾਪ ਦਾ ਫਲ ਮਾਰਾ ਭੁਗਤਾ ਹੀ ਦਿੰਦੇ ਹੈ। ਇਸ ਪ੍ਰਕਾਰ ਰਾਜਾ ਤੋਂ ਕੀੜਿਆਂ ਦੀਆਂ ਜੂਨਾਂ ਚ ਪੈ ਜਾਂਦਾ ਇਉਂ ਜਿਵੇਂ ਟੁੱਟੀਆਂ ਲੱਤਾਂ ਵਾਲਾ ਉਹ ਕੀੜਾ ਰਾਮ ਚੰਦਰ ਨੂੰ ਵਿਖਾਇਆ ਸੀ। ਕੀਟ ਤੇ ਸੁਰਪਤ ਅਤੇ ਕੀੜੇ ਜਿਹੜੇ ਤਪੱਸਿਆ ਕਰਦੇ ਉਹ ਸਿਰਫ ਇੰਦਰ ਪਦਵੀ ਨੂੰ ਵੀ ਪਾ ਲੈਂਦੇ ਹਨ ਇੰਦਰ ਪਦਵੀ ਨੂੰ ਪ੍ਰਾਪਤ ਕਰ ਲੈਂਦੇ ਹਨ ਰਾਜੇ ਬਣ ਜਾਂਦੇ ਹਨ ਦੇਵਪੁਰੀ ਦੇ। ਕਰ ਦੋਖ ਜਠਰ ਕੋ ਭਰਤੇ ਪਰ ਜਿਵੇਂ ਇੰਦਰ ਨੂੰ ਦੋਸ਼ ਕੀਤੇ ਗੌਤਮ ਰਿਸ਼ੀ ਦੇ ਘਰ ਜਾ ਕੇ ਸਚੀ ਵਰਗੀਆਂ ਪੱਛਰਾਂ ਕਿਰਤਾਚੀ ਆਦਿਕ ਰੰਭਾ ਆਦਿਕ ਵਸੀ ਆਦਿਕ ਸੱਠ ਸੰ ਚੜ੍ਹਦੇ ਚੜ੍ਹਦੇ ਰੂਪ ਵਾਲੀਆਂ ਉਹਨਾਂ ਦੇ ਕਰਕੇ ਤ੍ਰਿਪਤ ਨਾ ਹੋਇਆ ਫਿਰ ਵੀ ਗੌਤਮ ਦਾ ਘਰ ਟਕਾਇਆ। ਟਕਾਉਣੇ ਕਰਕੇ ਗੌਤਮ ਰਿਸ਼ੀ ਦੇ ਸਰਾਫ ਕਰਕੇ ਕੋੜ ਹੋ ਗਿਆ ਇਹਨੂੰ। ਇਸ ਪ੍ਰਕਾਰ ਸਾਧ ਸੰਗਤ ਜੀ ਕੀੜੇ ਜਿਹੜੇ ਹੈ ਉਹ ਤਪੱਸਿਆ ਕਰਕੇ ਭਾਵੇਂ ਇੰਦਰ ਬਣ ਜਾਂਦੇ ਹਨ ਪਰ ਫਿਰ ਦੋਸ਼ ਕਰਨੇ ਕਰਕੇ ਦੁੱਖ ਜਠਰ ਉਹ ਗਰਭ ਨੂੰ ਭਰਦੇ ਆ ਵਾਰ ਵਾਰ ਜੂਨਾਂ ਚ ਹੀ ਆਉਂਦੇ ਆ ਗਰਭ ਚ ਪੈਂਦੇ ਰਹਿੰਦੇ ਦੋਸ਼ ਕਰਕੇ ਜਿਵੇਂ 14 ਵਾਰੀ ਕਹਿੰਦੇ ਇੰਦਰ ਬਣ ਚੁੱਕਾ ਕੀੜਾ ਹੁਣ ਫਿਰ ਟੁੱਟੀਆਂ ਲੱਤਾਂ ਵਾਲਾ ਖਾਲੀ ਨਹੀਂ ਚੜ ਸਕਦਾ। ਇਹ ਹਾਲਤ ਹੁੰਦੀ ਹੈ ਜਿਹੜਾ ਆਦਮੀ ਮੰਦ ਕੰਮ ਕਰਦਾ ਉਹ ਭਾਵੇਂ ਇੰਦਰ ਕਿਉਂ ਨਾ ਹੋਵੇ ਸੰਸਰ ਦਾਨ ਦੇ ਇੰਦਰ ਰੁਆਇਆ ਕਿਰਪਾ ਨਿਧ ਛੋੜ ਆਨ ਕੋ ਪੂਜੈ ਜਿਹੜੇ ਭਾਈ ਕਿਰਪਾ ਦੇ ਸਮੁੰਦਰ ਅਕਾਲ ਪੁਰਖ ਨੂੰ ਛੱਡ ਕੇ ਹੋਰਨਾਂ ਦੀ ਪੂਜਾ ਕਰਦੇ ਫਿਰਦੇ ਹਨ ਆਤਮ ਘਾਤੀ ਹਰਤੇ ਉਹ ਸਾਧ ਸੰਗਤ ਜੀ ਆਤਮਾ ਘਾਤ ਜਿਵੇਂ ਖੁਦਕਸ਼ੀ ਕਰਕੇ ਕੋਈ ਆਦਮੀ ਮਰ ਜੇ ਨਾ ਐਂ ਆਪਣੇ ਆਪ ਨੂੰ ਉਹ ਖੁਦਕਸ਼ੀ ਕਰਨ ਵਾਲੇ ਹਨ ਉਹ ਹਰਤੇ ਆਪਣੇ ਆਪ ਨੂੰ ਨਾਸ ਕਰ ਲੈਂਦੇ ਆ ਹਰ ਲੈਂਦੇ ਆ ਮੇਟ ਲੈਂਦੇ ਹਨ ਹਰੀ ਵੱਲੋਂ ਪਰ ਰਾਜੇ ਨੂੰ ਸਿਹਾਰੀ ਨਹੀਂ ਇੱਥੇ ਹਰ ਤੇ ਮੁਕਤਾ ਹੀ ਹਨ ਇਸ ਕਰਕੇ ਹਰੀ ਦਾ ਅਰਥ ਨਹੀਂ ਉਹ ਆਤਮ ਘਾਤ ਕਰਕੇ ਆਪਣੇ ਆਪ ਨੂੰ ਨਾਸ ਕਰਨ ਵਾਲੇ ਜਿਵੇਂ ਆਪਣ ਕਟਾਰੀ ਆਪ ਕੋ ਮਾਰੀ ਆਪਦੀ ਕਟਾਰ ਕੋਈ ਆਪ ਹੀ ਮਾਰ ਕੇ ਮਰ ਜਾਵੇ
ਉਹ ਖੁਦਕਸ਼ੀ ਕਰਨ ਵਾਲਾ ਜਿਹੜਾ ਹੁੰਦਾ ਹੈ, ਮਰਨ ਕੇ ਆਤਮ ਘਾਤੀ ਜਗਤ ਕਸਾਈ, ਜਿਹੜਾ ਖੁਦਕਸ਼ੀ ਕਰਕੇ ਆਦਮੀ ਮਰ ਜਾਂਦਾ ਨਾ, ਜ਼ਹਿਰ ਖਾ ਕੇ ਮਰ ਜਾਂਦਾ, ਗੁੱਸੇ 'ਚ ਆਇਆ ਹੋਇਆ, ਜਾਂ ਗੋਲੀ ਖਾ ਕੇ ਮਰ ਜਾਂਦਾ ਮਾਰ ਕੇ, ਉਹ ਸਤਸੰਗ ਜਗਤ ਨੂੰ ਜਿੰਨਾ ਮਾਰਨ ਦਾ ਪਾਪ ਆ, ਇਕੱਲੇ ਨੂੰ ਉਹਨੂੰ ਪਾਪ ਓਨਾ ਹੈ। ਉਹ ਜਗਤ ਇਸ ਕਰਕੇ ਕਦੇ ਆਤਮਘਾਤ ਨਹੀਂ ਕਰਨਾ ਚਾਹੀਦਾ, ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਦੁੱਖ ਸੁੱਖ ਸਾਰੇ ਵਕਤ ਸਿਰ ਬਿਪਤਾ ਮੁੱਕ ਜਾਂਦੀਆਂ ਹਨ, ਮਹਾਰਾਜ ਸਾਹਿਬ ਸੁਖੀ ਕਰ ਦਿੰਦੇ ਹਨ। ਇਸ ਕਰਕੇ ਕਦੇ ਖੁਦਕਸ਼ੀ ਨਹੀਂ ਕਰਨੀ ਚਾਹੀਦੀ। ਉਹ ਭਾਈ ਹਰੀ ਵੱਲੋਂ ਖੁਦਕਸ਼ੀ ਕਰਨ ਵਾਲੇ ਆਤਮਘਾਤੀ ਜਗਤ ਕਸਾਈ ਹਨ। ਹਰ ਤੇ ਜਿਹੜੇ ਆਪਣੇ ਆਪ ਨੂੰ ਆਤਮਘਾਤ ਕਰਕੇ ਨਾਸ਼ ਕਰਦੇ ਹੈ, ਉਹ ਆਦਮੀ ਇਹੋ ਜਿਹੇ ਹਨ ਜਿਹੜੇ ਮਹਾਰਾਜ ਨੂੰ ਛੱਡ ਕੇ ਹੋਰ ਕਿਸੇ ਦਾ ਪੂਜਨ ਕਰਦੇ ਹਨ। ਬੇਮੁਖ ਆਦਮੀ ਹਰ ਵਿਸਰਤ ਤੇ ਦੁੱਖ ਦੁੱਖ ਮਰਤੇ, ਜਿਹੜੇ ਹਰੀ ਨੂੰ ਵਿਸਾਰ ਦਿੰਦੇ ਹੈ, ਉਹ ਭਾਈ ਦੁੱਖ ਕਰਕੇ, ਇੱਕ ਜੰਮਣ ਮਰਨ ਦਾ ਦੁੱਖ ਹੈ, ਇੱਕ ਕਿਸੇ ਨੂੰ ਦੁੱਖ ਦਿੱਤਾ, ਕਿਸੇ ਤੋਂ ਡਾਂਗ ਸੋਟਾ ਖਾ ਲਿਆ, ਇਹ ਦੁਖੀ ਹੋ ਹੋ ਕੇ ਦੁੱਖ ਦੇ ਕੇ, ਜਿਵੇਂ ਕਸਾਈ ਬੱਕਰਿਆਂ ਨੂੰ ਮਾਰਦੇ ਰਹਿੰਦੇ ਹੈ, ਬੱਕਰੇ ਕਸਾਈ ਬਣ ਕੇ ਉਹਨਾਂ ਨੂੰ ਕਤਲ ਕਰਦੇ ਰਹਿੰਦੇ ਹੈ, ਇਸ ਪ੍ਰਕਾਰ ਦੁੱਖਾਂ ਵਿੱਚ ਦੁੱਖ ਪੈ ਕੇ ਮਰਦੇ ਰਹਿੰਦੇ ਹਨਗੇ। ਹਰੀ ਨੂੰ ਵਿਸਾਰ ਕੇ ਵਿਸ਼ੇਸ਼ ਕਰਕੇ ਵਿਸ਼ਿਆਂ 'ਚ ਪ੍ਰੀਤੀ ਕਰਨੇ ਕਰਕੇ ਹਰੇਕ ਵਿਸ਼ੇ 'ਚ ਉਹ ਦੁੱਖ ਜੰਮਣ ਕਾਲ ਦੇ ਦੁਖਾਏ ਹੋਏ ਜਮਾਂ ਦੇ ਵਸ ਪੈ ਕੇ ਦੁਖੀ ਹੋ ਕੇ ਨਰਕਾਂ 'ਚ ਪੈ ਕੇ ਮਰਦੇ ਹਨ। ਅਨੇਕ ਵਾਰ ਭਰਮ ਹੈ ਬਹੁ ਜੋਨੀ, ਅਨੇਕਾਂ ਵਾਰੀ ਸਾਧ ਸਿੰਘ ਜੀ ਬਾਹਲੀਆਂ ਜੂਨਾਂ 'ਚ ਭਰਮਦੇ ਫਿਰਦੇ ਰਹਿੰਦੇ ਹਨ, ਵਿਚਰਦੇ ਟੇਕ ਨਾ ਕਾਹੂ, ਕਿਸੇ ਜੂਨ 'ਚ ਵੀ ਟੇਕ ਨਹੀਂ ਧਾਰਦੇ, ਓਟ ਨਹੀਂ ਲੈਂਦੇ, ਫਿਰ ਉੱਥੋਂ ਮਰ ਜਾਂਦੇ ਆ, ਫਿਰ ਜੰਮ ਪੈਂਦੇ ਹਨ। ਰਹਾਉ ਤਿਆਗ ਸਵਾਮੀ ਆਨ ਕੋ ਚਿਤਵਤ, ਜਿਹੜੇ ਸਵਾਮੀ ਅਕਾਲ ਪੁਰਖ ਨੂੰ ਛੱਡ ਕੇ ਹੋਰ ਕਿਸੇ ਚਿਤਵਣੀਆਂ ਚ ਪਏ ਰਹਿੰਦੇ ਹਨ, ਕਦੇ ਕਿਸੇ ਦੀ ਭੈਣੋਂ ਦੀ ਗੁੱਗੇ ਦੀ, ਮੂੜ ਮੁਗਧ ਖਾਲ ਖਾਰ ਤੇ, ਉਹ ਸਾਧ ਸਿੰਘ ਜੀ ਬਾਣੀ ਕਰਕੇ ਮੂਰਖ ਹੈ, ਉਹ ਸਾਧ ਸਿੰਘ ਜੀ ਸਰੀਰ ਕਰਕੇ ਮੁਗਧ ਹਨਗੇ, ਅਤੇ ਖਲ ਖਰ ਤੇ, ਉਹ ਮਨ ਕਰਕੇ ਖਲ ਮੂਰਖ ਹਨਗੇ, ਅਤੇ ਖਰ ਖੋਤੇ ਦੀ ਨਿਆਈ ਕਾਮੀ ਪੁਰਖ ਹਨਗੇ, ਖਰਦੇ ਜਾ ਰਹੇ ਉਹਨਾਂ ਦੇ ਜੀਵਨ। ਸਾਗਰ ਨਾਵ ਲੰਘ ਹੈ ਕਤ ਸਾਗਰ, ਉਹ ਭਾਈ ਜਿਹੜੇ ਕਾਲੀਆਂ ਦੀ ਮੂਰਤਾਂ ਬਣਾ ਕੇ ਉਪਾਸ਼ਨਾ ਕਰਦੇ ਹੈ, ਕਾਲੀਆਂ ਦੀ ਬੇੜੀ ਤੇ ਕਿਵੇਂ ਸਮੁੰਦਰ ਤੋਂ ਪਾਰ ਹੋ ਸਕਦਾ ਹੈ। ਵਿਰਥਾ ਕਥਤ ਹਮ ਤਰਤੇ, ਉਹ ਵਿਅਰਥੀ ਕਹਿੰਦੇ ਅਸੀਂ ਤਰ ਰਹੇ ਹਾਂ, ਤਰ ਨਹੀਂ ਰਹੇ ਹੋ, ਇਉਂ ਮੂਰਤਾਂ ਦਾ ਪੂਜਨ ਕਰਨ ਵਾਲੇ, ਪੱਥਰ ਦੀ ਮੂਰਤ ਬਣੇ ਪੂਜੇ ਜਿਹੜਾ ਉਹਨੂੰ ਵੀ ਕਿਹਾ ਹੈ ਪੱਥਰ ਕੀ ਬੇੜੀ ਜੇ ਚੜੇ ਪਰਨਾਲ ਵਡਾਵਾ, ਅਤੇ ਕਾਗਜ਼ਾਂ ਦੀ ਬੇੜੀ ਤੇ ਕਿਵੇਂ ਪਾਰ ਹੋ ਸਕਦਾ ਹੈ, ਇਉਂ ਮਹਾਰਾਜ ਦੇ ਨਾਮ ਤੋਂ ਬਿਨਾਂ ਕਿਸੇ ਦੀ ਮੁਕਤ ਨਹੀਂ ਹੋਣੀ। ਮੂਰਤੀ ਪੂਜਾ ਕਰਨ ਵਾਸਤੇ ਤਾਂ ਕਿਹਾ ਹੈ, ਮਹਾਰਾਜ ਜੀ ਨੇ ਬਚਨ ਕੀਤਾ ਹੈ ਕਿ ਗੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਓ, ਜੇ ਮੂਰਤ ਸੱਚ ਤੋਂ ਗੜਨ ਹਾਰੇ ਖਾਓ। ਇਸ ਕਰਕੇ ਕਰਕਰਾ ਭਾਂਤ ਪਹਿਤਰ ਲਾਭ ਸੀ, ਕਰਕਰਾ ਕਿਸਾਰ ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖਸ਼ਾਰ, ਮੂਰਤ 'ਚ ਸਵਾਹ ਪੈਂਦੀ ਹੈ। ਅਤੇ ਇਸ ਪ੍ਰਕਾਰ ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ ਸਭ ਬੇਮੁਖ ਲੋਕ ਹਨ, ਵਿਰਥਾ ਕਥਤ ਹਮ ਤਰਤੇ, ਐਵੇਂ ਵਿਅਰਥ ਬੋਲਦੇ ਹੈ, ਕਾਗਜ਼ਾਂ ਦੀ ਬੇੜੀ ਦੀ ਨਹੀਂ ਆਈ, ਸਕਾਮ ਕਰਮਾਂ ਰੂਪੀ ਬੇੜੀ ਤੇ, ਦੇਹਾਂ ਦੇ ਅਭਿਆਸ ਰੂਪੀ ਬੇੜੀ 'ਚ ਕਿ ਮੈਂ ਦੇਹ ਦਾ ਪੁਜਾਰੀ ਹੈ, ਵਿਅਰਥ ਬੋਲ ਰਹੇ ਹੈ, ਤਰ ਨਹੀਂ ਰਹੇ, ਡੋਬੀ ਰਹੇ ਹੈ ਦੇਹ ਅਭਿਆਸ ਕਰਕੇ। ਬਿਰੰਚ ਅਸੁਰ ਸੁਰ ਜੇਤੇ, ਜੇ ਕੋਈ ਕਹੇ ਸ਼ਿਵ ਜੀ ਦੀ ਉਪਾਸ਼ਨਾ ਕਰਕੇ ਮੁਕਤ ਹੋ ਜਾਊ, ਸ਼ਿਵ ਜੀ ਨੂੰ ਕਿਹੜਾ ਕਾਲ ਨਹੀਂ ਖਾਊਗਾ, ਇੱਕ ਸ਼ਿਵ ਭਏ ਇੱਕ ਫੇਰ ਭਏ, ਇਹ ਗਏ ਇੱਕ ਫੇਰ ਪਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ, ਅਤੇ ਸਿਵ ਬ੍ਰੰਜ ਬਰਮਾ ਦੀ ਉਪਾਸ਼ਨਾ ਕਰਕੇ ਦੈਂਤ ਰਾਜ ਪਾਉਂਦੇ ਹੈ, ਬਰਮਾ ਆਦਿਕ ਜਿੰਨੇ ਹਨ, ਅਸਲ ਦੈਂਤ ਮਧੂ ਕੈਟਲ ਆਦਿਕ ਦੇਵਤੇ ਜਿੰਨੇ ਹਨ, ਕਾਲ ਅਗਨ ਮਹਿ ਜਲਤੇ, ਇਹ ਭਾਈ ਸਾਰੇ ਕਾਲ ਦੀ ਅੱਗ ਜਦੋਂ ਉਮਰ ਪੂਰੀ ਹੋ ਜਾਂਦੀ ਜਲ ਜਾਂਦੇ ਹੈ, ਮੁਕਤ ਨਹੀਂ ਕੋਈ ਕਰਨ ਵਾਲਾ ਇਹਨਾਂ ਸਾਰਿਆਂ ਚੋਂ, ਕੋਈ ਰਾਜ ਦੇ ਸਕਦਾ ਹੈ ਅਤੇ ਕੋਈ ਰਿਧੀਆਂ ਸਿੱਧੀਆਂ ਦੇ ਸਕਦਾ, ਮੁਕਤ ਨਹੀਂ ਕਰੋੜਾਂ ਚੋਂ ਕੋਈ ਵੀ ਕਰ ਸਕਦਾ। ਨਾਨਕ ਸਰਨ ਚਰਨ ਕਮਲਨ ਕੀ, ਸਤਿਗੁਰੂ ਜੀ ਕਹਿੰਦੇ ਸਿਵ ਸਿਵ ਕਰਤੇ ਜੋ ਨਰ ਧਿਆਵਾ, ਬਲਦ ਚੜੇ ਬਲਦ ਬਣ ਜਾਣਗੇ, ਉੱਤੇ ਚੜਿਆ ਕਰੂ ਡਰੂ ਵਜਾਇਆ ਕਰੂ। ਬਰਮਾ ਦੀ ਉਪਾਸ਼ਨਾ ਕਰਨ ਵਾਲੇ ਇਸੇ ਤਰ੍ਹਾਂ ਭੈਰੋਂ ਦੀ ਉਪਾਸ਼ਨਾ ਕਰਨ ਵਾਲੇ ਕੁੱਤੇ ਬਣਨਗੇ। ਸੋ ਕਾਲ ਦੀ ਅੱਗ ਵਿੱਚ ਸਾਰੇ ਜਲ ਰਹੇ ਹਨ, ਹੇ ਪਰਮੇਸ਼ਰ ਇਹਨਾਂ ਦੀ ਕਾਲ ਦੀ ਅੱਗ ਜਲਦਿਆਂ ਦੀ ਕੀ ਉਪਾਸ਼ਨਾ ਕਰਨੀ ਹੈ। ਵਿਸ਼ਨੋ ਕਿਸ਼ਨ ਜਪੇ ਤੇ ਕੋਟਕ ਰਾਮ ਰਹੀਮ ਭਲੀ ਵੇ ਧਿਆਇਓ, ਬ੍ਰਹਮ ਸਪਿਓ ਥਪਿਓ ਸੰਭ ਥਪਿਓ ਤੇ ਤੇ ਤੋਹ ਕੋ ਕਿਹੂ ਨਾ ਬਚਾਇਓ, ਕੋਈ ਵੀ ਬਚਾ ਨਹੀਂ ਸਕਦਾ ਕਾਲ ਤੋਂ। ਨਾਨਕ ਸਰਨ ਚਰਨ ਕਮਲਨ, ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹੇ ਮਹਾਰਾਜ, ਆਪਦੇ ਚਰਨਾਂ ਕਮਲਾਂ ਦੀ ਸ਼ਰਨ ਆਇਆ ਅਕਾਲ ਪੁਰਖ, ਤੁਮ ਨਾ ਡਾਰੋ ਪ੍ਰਭ ਕਰਤਾ ਪੁਰਖ, ਤੁਸੀਂ ਆਪਦੀ ਸ਼ਰਨ ਵਿੱਚੋਂ ਸਾਨੂੰ ਕਦੇ ਤਿਆਗੇ ਹੋ ਨਾ, ਆਪਦੇ ਬਣਾ ਕੇ ਰੱਖਿਓ ਸੱਚੇ ਪਾਤਸ਼ਾਹ,
ਇਹ ਕਿਰਪਾ ਕਰਿਓ, ਅਸੀਂ ਆਪਦੀ ਓੜ ਲਈ ਹੈ ਸੰਸਾਰ ਤੋਂ ਤਰਨ ਵਾਸਤੇ, ਤੁਸੀਂ ਸਾਡਾ ਪੱਲਾ ਪਕੜੋ ਮਹਾਰਾਜ, ਸਾਨੂੰ ਕਦੇ ਜੂਨਾਂ ਚ ਨਾ ਸਿੱਟਿਓ, ਕਿਰਪਾ ਕਰਕੇ ਬਖਸ਼ ਲਿਓ। ਸਿਵ ਬਿਰਾਂਚ ਅਸੁਰ ਸੁਰ ਜੇਤੇ, ਕਾਲ ਅਗਨ ਮਹਿ ਜਰਤੇ, ਨਾਨਕ ਸਰਨ ਚਰਨ ਕਮਲ ਕੀ, ਤੂੰ ਨਾ ਡਰੋ ਪ੍ਰਭ ਕਰਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਲਾਰ ਮਹੱਲਾ ਪੰਜਵਾ, ਦੁਪਦੇ ਘਰ ਪਹਿਲਾ, ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਪ੍ਰਭ ਮੇਰੇ ਓਏ ਬੈਰਾਗੀ ਤਿਆਗੀ, ਪ੍ਰਭ ਮੇਰੇ ਓਏ ਬੈਰਾਗੀ ਤਿਆਗੀ। ਰਾਗ ਮਲਾਰ ਵਿੱਚ ਪੰਜਵੇਂ ਸਰੂਪ ਚ ਮਹਾਰਾਜ ਦੋਨੋਂ ਪੌੜੀਆਂ ਵਾਲੇ ਸ਼ਬਦ ਪਹਿਲੇ ਕੁਰਸ ਘਰ ਸੁਰ ਤਾਰ ਚ ਉਚਾਰਦੇ ਹਨ। ਇੱਕੋ ਦੁਆਇਤ ਰੂਪ ਪਰਮੇਸ਼ਵਰ ਓਅੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਅਕਾਲ ਵਾਹਿਗੁਰੂ ਚੇਤਨ ਪ੍ਰਸਾਦ ਆਨੰਦ ਰੂਪ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪ੍ਰਭ ਮੇਰੇ ਓਏ ਬੈਰਾਗੀ ਤਿਆਗੀ, ਦੇਖੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮੇਰੇ ਪ੍ਰਭੂ, ਦੇਖੋ ਹੈ ਨਾ ਵਿਰਾਗੀ ਤੇ ਤਿਆਗੀ, ਕਿੱਡਾ ਵਿਰਾਗ ਹੈ ਸਤਿਗੁਰਾਂ ਦੇ ਅੰਦਰ। ਸਾਰੇ ਸੰਸਾਰ ਨੂੰ ਸਾਧੋ, ਇਹ ਤਨ ਮਿੱਥਿਆ ਜਾਣੋ, ਜਾਂ ਪਿੱਤਰ ਜੋ ਰਾਮ ਬਾਤਾ ਸੱਚ ਹੋ ਤਾਂ ਪਛਾਣੋ, ਇਹ ਸਿੱਖਿਆ ਦੇਣ ਵਾਲੇ ਕਿੱਡੇ ਤਿਆਗੀ ਹੈ। ਧਨ ਵਾਪਸ ਸਿੱਖ ਨੂੰ ਲਿਆਂਦਾ ਹੈ, ਜਿਹੜਾ ਲੁਟੇਰੇ ਲੈ ਗਏ ਸਨ ਫਿਰ ਵੀ ਮਹਾਰਾਜ ਕਹਿੰਦੇ ਉਹਨਾਂ ਨੂੰ ਦੇ ਦਿਓ। ਇਸ ਪ੍ਰਕਾਰ ਇੱਡੇ ਤਿਆਗੀ ਹਨ ਸੱਚੇ ਪਾਤਸ਼ਾਹ ਗਰੀਬ ਨਿਵਾਸ ਜੀ, ਇਉਂ ਮੇਰੇ ਪ੍ਰਭੂ ਦੇ ਉਹ ਸੰਤ ਭਗਤ ਜਿਹੜੇ ਮਹਾਂਪੁਰਖਾਂ ਨੇ, ਉਹ ਵਿਰਾਗ 'ਚ ਰਹਿੰਦੇ ਆ, ਪਦਾਰਥਾਂ 'ਚ ਮੋਹ ਨਹੀਂ ਕਰਦੇ, ਅਤੇ ਪਦਾਰਥਾਂ ਦਾ ਮੋਹ ਤਿਆਗਿਆ ਹੈ। ਵਿਰਾਗੀ ਪ੍ਰੇਮੀ ਹੈ ਵਾਹਿਗੁਰੂ ਦੇ, ਤੇ ਤਿਆਗੀ ਹਨ ਪਦਾਰਥਾਂ ਦੇ। ਹਾਂ ਇੱਕ ਖਿਨ ਤਿਸ ਬਿਨ ਰਹਿ ਨਾ ਸਕੋ, ਤਿੰਨਾਂ ਪਿਆਰਿਆਂ ਤੋਂ ਬਿਨਾਂ ਅਸੀਂ ਖਿਨ ਮਾਤਰ ਵੀ ਰਹਿ ਨਹੀਂ ਸਕਦੇ ਹਾਂ, ਦਰਸ਼ਨਾਂ ਤੋਂ ਬਿਨਾਂ। ਪ੍ਰੀਤ ਹਮਾਰੀ ਲਾਗੀ, ਸਾਡੀ ਮਹਾਰਾਜ ਦੇ ਪਿਆਰਿਆਂ ਨਾਲ ਪ੍ਰੀਤੀ ਲੱਗੀ ਹੋਈ ਹੈ। ਰਹਾਉ ਉਨਕੈ ਸੰਗ ਮੋਹਿ ਪ੍ਰਭ ਚਿਤ ਆਵੈ, ਉਹਨਾਂ ਪਿਆਰਿਆਂ ਸੰਤਾਂ ਭਗਤਾਂ ਗੁਰਾਂ ਦੇ ਨਾਲ ਮਿਲ ਕੇ ਸਾਨੂੰ ਪ੍ਰਭੂ ਪਰਮੇਸ਼ਵਰ ਚੇਤੇ ਆਉਂਦਾ ਹੈ। ਸੰਤ ਪ੍ਰਸਾਦ ਮੋਹੇ ਜਾਗੀ, ਸੰਤਾਂ ਗੁਰਾਂ ਦੀ ਕਿਰਪਾ ਕਰਕੇ ਸਾਡੀ ਬਿਰਤੀ ਜਾਗ ਪਈ ਹੈ ਮੋਹ ਦੀ ਨੀਂਦ ਤੋਂ। ਉਪਦੇਸ਼ ਪਹਿ ਮਨ ਨਿਰਮਲ, ਮਹਾਰਾਜ ਪਿਆਰਿਆਂ ਦਾ ਉਪਦੇਸ਼ ਸੁਣ ਕੇ ਮਨ ਸ਼ੁੱਧ ਹੋ ਗਏ ਹੈ ਗੁਰਮੁਖਾਂ ਦੇ ਅਧਿਕਾਰੀਆਂ ਦੇ। ਗੁਣ ਗਾਏ ਰੰਗ ਰਾਂਗੀ, ਮਹਾਰਾਜ ਸਾਹਿਬ ਦੇ ਗੁਣਾਂ ਨੂੰ ਰੰਗ ਪ੍ਰੇਮ ਦੇ ਨਾਲ ਰਾਗਾਂ ਵਿੱਚ ਪਾ ਕੇ ਗਾਉਣਾ ਕੀਤਾ ਹੈ, ਰੰਗ ਪ੍ਰੇਮ ਨਾਲ ਗਾ ਕੇ ਚਿੱਦੀ ਬਿਰਤੀ ਵੀ ਰੰਗ ਲਈ ਹੈ ਪ੍ਰੇਮ ਵਿੱਚ। ਇਹੋ ਮਨ ਦੇ ਕੀਏ ਸੰਤ ਮੀਤ, ਰੰਗੀ ਆਨੰਦ ਆਨੰਦੀ ਹੋ ਗਏ ਹਾਂ। ਇਹੋ ਮਨ ਦੇ ਕੀਏ ਸੰਤ ਮੀਤ, ਇਹ ਸੰਤਾਂ ਭਗਤਾਂ ਨਾਲ ਕੋਈ ਪਿਆਰ ਐਵੇਂ ਨਹੀਂ ਪੈਂਦਾ ਹੈ, ਇਹ ਆਪਣਾ ਮਨ ਹੀ ਭੇਟਾ ਕਰਕੇ ਸੰਤਾਂ ਪਿਆਰਿਆਂ ਨੂੰ ਆਪਣੇ ਸੱਜਣ ਬਣਾਇਆ ਹੈ। ਕਿਰਪਾਲ ਭਏ ਵੱਡ ਭਾਗੀ, ਸਾਡੇ ਵੱਡੇ ਭਾਗ ਸਨ ਮਹਾਂਪੁਰਖ ਕਿਰਪਾਲੂ ਹੋ ਗਏ, ਉਹਨਾਂ ਦੇ ਦਰਸ਼ਨਾਂ ਕਰਕੇ ਮਨ ਆਨੰਦ ਹੋ ਗਿਆ, ਖਿੜ ਗਿਆ ਹੈ, ਹੁਣ ਵਡਿਆਈ ਦੀ ਇੱਛਾ ਭੱਜ ਗਈ ਹੈ ਜਦੋਂ ਮਹਾਰਾਜ ਸਾਹਿਬ ਕਿਰਪਾਲੂ ਹੋ ਗਏ। ਮਹਾਂ ਸੁਖ ਪਾਇਆ ਵਰਨ ਨਾ ਸਕੋ, ਬੜਾ ਭਾਰੀ ਆਤਮ ਆਨੰਦ ਸੁਖ ਨੂੰ ਅਸੀਂ ਪਾ ਲਿਆ ਹੈ, ਉਹ ਸੁਖ ਨੂੰ ਅਸੀਂ ਕਥਨ ਨਹੀਂ ਕਰ ਸਕਦੇ ਹਾਂ। ਹਰੀਨ ਨਾਨਕ ਜਨ ਪਾਗੀ, ਮਹਾਰਾਜ ਸਾਹਿਬ ਦੇ ਜਿਹੜੇ ਜਨ ਭਗਤ ਜਨ ਹਨ ਉਹਨਾਂ ਦੇ ਚਰਨਾਂ ਦੀ ਧੂੜ ਜਿਹੜੀ ਹੈ, ਇਹ ਪਾਗੀ ਚਰਨਾਂ ਦੀ ਧੂੜ ਅਸੀਂ ਜਨਾਂ ਨੂੰ ਚਾਹੀਦੀ ਹੈ, ਅਸੀਂ ਸਾਡਾ ਚਿੱਤ ਮਹਾਰਾਜ ਦੇ ਜਨਾਂ ਦੀ ਧੂੜ ਵਿੱਚ ਪਾਗੀ ਰੰਗਿਆ ਹੋਇਆ ਹਰ ਵਕਤ ਪ੍ਰਾਪਤ ਹੋਵੇ। ਮਲਾਰ ਮਹੱਲਾ ਪੰਜਵਾ, ਮਾਈ ਮੋਹਿ ਪ੍ਰੀਤਮ ਦੇਹੋ ਮਿਲਾ, ਅਸੀਂ ਤਾਂ ਇਹੋ ਅਰਦਾਸ ਕਰਦੇ ਹਾਂ, ਇਹ ਮਾਤਾ ਪਿਤਾ ਰੂਪ ਸੰਤ ਜਨੋ ਤਤ ਵੇਤੇ ਹੋ, ਸਾਡੇ ਤਾਂ ਪ੍ਰੀਤਮ ਜੋ ਪਰਮ ਪ੍ਰੇਮ ਦਾ ਅਸਪਦ ਅਕਾਲ ਪੁਰਖ ਵਾਹਿਗੁਰੂ ਹੈ, ਉਹ ਮਿਲਾ ਦਿਓ ਜਿਸ ਪ੍ਰਕਾਰ ਮਿਲ ਸਕਦਾ ਹੈ। ਸਗਲ ਸਹੇਲੀ ਸੁਖ ਭਰ ਸੂਤੀ, ਸਾਰੀਆਂ ਸਹੇਲੀਆਂ ਸਰਧਾ ਵਾਲੀਆਂ ਮਹਾਤਮਾ, ਸਾਰੀਆਂ ਭਗਤੀ ਵਾਲੀਆਂ, ਉਹ ਸੁਖ ਦੇ ਵਿੱਚ ਆਨੰਦ ਭਰ ਕੇ, ਸੁਖ ਸਰੂਪ ਦੇ ਵਿੱਚ ਚਿੱਤ ਨੂੰ ਭਰ ਕੇ ਨਿਰਵਿਕਲਪ ਸਮਾਧੀ ਵਿੱਚ ਬਰਾਜੀਆਂ ਹਨ। ਇਹ ਘਰ ਲਾਲ ਵਸਾਏ, ਜਿਨ੍ਹਾਂ ਦੇ ਘਰ ਅੰਤਾ ਕਰਨ ਦੇ ਅੰਦਰ ਲਾਲ ਪਿਆਰਾ ਸਖਿਆਤ ਹੋ ਕੇ ਪਰਮੇਸ਼ਰ ਵਸਦਾ ਹੈ। ਮੋਹੇ ਅਵਗਣ ਪ੍ਰਭ ਸਦਾ ਦਿਆਲਾ, ਮੈਂ ਤਾਂ ਸੱਚੇ ਪਾਤਸ਼ਾਹ ਉਗਣਾ ਵਾਲੀ ਹਾਂ ਤੇ ਪ੍ਰਭੂ ਸਦਾ ਦਿਆਲੂ ਹਨ। ਮੋਹੇ ਨਿਰਗੁਣ ਕਿਆ ਚਤੁਰਾ, ਅਸੀਂ ਤਾਂ ਮਹਾਰਾਜ ਗੁਣਾਂ ਤੋਂ ਹੀਣੀਆਂ ਸਖੀਆਂ ਹਾਂ, ਅਸੀਂ ਤਾਂ ਮਹਾਰਾਜ ਤੇਰੇ ਬਾਲ ਗੁਣਾਂ ਤੋਂ ਹੀਣੇ ਹੈ, ਸਾਡੇ ਵਿੱਚ ਕਿਹੜੀ ਚਤੁਰਾਈ ਹੈ, ਚਤੁਰਾਈ ਮੋਹੇ ਨਾਏ ਰਿਜਾਵੋਂ ਕਹਿ ਮੁੱਖੋਂ, ਮੁੱਖੋਂ ਕਹਿ ਕੇ ਚਤੁਰਾਈ ਦੀਆਂ ਗੱਲਾਂ ਖੁਸ਼ ਕਰਨ ਵਾਲੀ
ਕਰਾਉਣ ਵਾਲੀ ਮੇਰੇ ਚ ਚਿਤਰਾਈ ਵੀ ਨਹੀਂ ਹੈ ਵਾਕਾਂ ਦੀ, ਸੁਰਤੀ ਸਿਮਰਤੀ ਆਦਿਕ ਵਾਕਾਂ ਨੂੰ ਵੀ ਉਚਾਰਨ ਨਹੀਂ ਜਾਣਦੀ। ਕਰੋ ਬਰਾਬਰ ਜੋ ਪ੍ਰੈ ਸੰਗ ਰਾਤੀ, ਅਤੇ ਜਿਹੜੀਆਂ ਵਾਹਿਗੁਰੂ ਦੇ ਨਾਲ ਰੰਗੀਆਂ ਹੋਈਆਂ ਮਹਾਂਪੁਰਖ ਸਖੀਆਂ ਹਨ, ਉਹਨਾਂ ਦੀ ਬਰਾਬਰੀ ਕਰਨੀ ਕਿ ਅਸੀਂ ਕਿਹੜਾ ਘੱਟ ਹੈ, ਇਹ ਉਹ ਜੇ ਸੰਤ ਹੈ ਸਾਡੇ ਚ ਕੀ ਘਾਟਾ ਹੈ, ਇਹ ਉਹ ਜਿਹੜੀ ਬਰਾਬਰੀ ਕਰਨੀ ਹੈ। ਵਾਹਿਗੁਰੂ ਨਾਲ ਰੰਗੀਆਂ ਹੋਈਆਂ ਜਿਹੜੀਆਂ ਰੂਹਾਂ ਹਨ, ਇਹ ਹਉਮੈ ਕੀ ਟੀ ਠਾਈ, ਇਹੋ ਹੀ ਹਉਮੈ ਪੁਣੇ ਦੀ ਧੀਰਤਾਈ ਹੈ ਨਾ ਕਠੋਰਤਾਈ, ਇਸ ਹਉਮੈ ਕਰਕੇ ਦੇਹ ਦੀ ਹੰਗਤਾ ਕਰਕੇ ਕਠੋਰ ਬਣੇ ਰਹਿੰਦੇ ਹੈ, ਤਾਂ ਹੀ ਮਨ ਨਹੀਂ ਸਾਡੇ ਢਸਦੇ ਹਨ। ਘਾਟ ਨਾ ਕਿੰਨੀ ਕਹਾਇਆ ਸਭ ਕਹਿੰਦੇ ਹੈ ਪਾਇਆ, ਇਹ ਔਗਣ ਕਰਕੇ ਨੀ ਸਾਡਾ ਮਨ ਟਰਦਾ। ਭਈ ਨਿਮਾਣੀ ਸਰਨ ਇੱਕ ਤੱਕ, ਹੇ ਮਹਾਰਾਜ ਮੈਂ ਮਾਣ ਤੋਂ ਰਹਿਤ ਹੋ ਗਈ ਹਾਂ, ਮੇਰੇ ਚ ਕੋਈ ਸਾਧਨਾ ਦਾ ਮਾਣ ਨਹੀਂ, ਕੋਈ ਵਿਵੇਕ ਦਾ ਬਲ ਨਹੀਂ ਹੈ ਮੇਰੇ ਵਿੱਚ, ਮਾਣ ਤੋਂ ਰਹਿਤ ਹੋ ਰਹੀ ਹਾਂ। ਸਰਨ ਇੱਕ ਤੱਕ, ਇੱਕ ਆਪ ਜੀ ਦੀ ਸ਼ਰਨ ਤੱਕੀ ਹੈ, ਹੋਰ ਸਾਰੇ ਆਸਰੇ ਛੱਡ ਕੇ। ਹੋਰ ਸਤਿਗੁਰ ਪੁਰਖ ਸੁਖਦਾਈ, ਗੁਰੂ ਪੂਜਨੀਕ ਚੇਤਨ ਸਰੂਪ ਸਤਿਗੁਰੂ ਮਹਾਰਾਜ ਸਾਹਿਬ, ਗੁਰੂ ਰਾਮਦਾਸ ਸਾਹਿਬ ਸਰਵ ਸੁਖਾਂ ਦੇ ਦਾਤੇ ਹਨ। ਏਕ ਨਿਮਖ ਮਹਿ ਮੇਰਾ ਸਭ ਦੁੱਖ ਕਾਟਿਆ, ਇਸ ਤਰ੍ਹਾਂ ਜਦੋਂ ਮਹਾਰਾਜ ਅੱਗੇ ਬੇਨਤੀ ਕੀਤੀ ਪਰਮੇਸ਼ਰ ਰੂਪ ਸਤਿਗੁਰਾਂ ਅੱਗੇ, ਇੱਕ ਅੱਖ ਦੇ ਖੋਲਣ ਮੀਚਣ ਚਿਰ ਚ, ਮਹਾਰਾਜ ਮੇਰਾ ਜੰਮਣ ਮਰਨ ਦਾ ਦੁੱਖ ਸਾਰਾ ਵਿਛੋੜੇ ਦਾ ਦੁੱਖ ਕੱਟ ਦਿੱਤਾ, ਮੇਟ ਦਿੱਤਾ। ਨਾਨਕ ਸੁਖ ਰਹਿਣ ਬਿਹਾਈ, ਇਸ ਪ੍ਰਕਾਰ ਮਹਾਰਾਜ ਕਹਿੰਦੇ ਸੁਖ ਦੇ ਨਾਲ ਹੁਣ ਅਵਸਥਾ ਬਤੀਤ ਹੁੰਦੀ ਹੈ, ਰਹਿਣ ਅਵਿਦਿਆ ਰੂਪੀ ਰਾਤ ਵਿਹਾ ਗਈ ਹੈ, ਸੁਖ ਆਨੰਦ ਰੂਪੀ ਦਿਨ ਚੜ ਗਿਆ ਹੈ। ਮਲਾਰ ਮਹੱਲਾ ਪੰਜਵਾਂ, ਬਾਰਸ ਮੇਘ ਜੀ ਤਿਲ ਬਿਲਮ ਨਾ ਲਾ, ਬੱਦਲ ਵਰਦੇ ਨੂੰ ਵੇਖ ਕੇ ਜਿਸ ਪ੍ਰਕਾਰ ਸਾਧ ਸੰਗਤ ਜੀ ਚ ਪ੍ਰਸੰਨ ਹੋ ਕੇ ਸਖੀਆਂ, ਜਦੋਂ ਜਿਨ੍ਹਾਂ ਨੇ ਪਤੀ ਦੀ ਸੇਵਾ ਦਾ ਰਸ ਮਾਣਿਆ ਹੈ, ਉਹ ਇਉਂ ਕਹਿੰਦੀਆਂ ਹਨ, ਬਰਸ ਮੇਘ ਜੀ ਤਿਲ ਬਿਲਮ ਨਾ ਲਾਓ, ਬੱਦਲ ਬਰਸਣਾ ਕਰੋ ਤਿਲ ਜਿੰਨਾ ਚਿਰ ਵੀ ਦੇਰ ਨਾ ਲਾਓ, ਇਸੇ ਪ੍ਰਕਾਰ ਹੇ ਸਤਿਗੁਰੂ ਆਪ ਬੱਦਲ ਦੀ ਨਿਆਈ ਹੋ, ਉਪਦੇਸ਼ ਰੂਪੀ ਵਰਖਾ ਕਰੋ ਜੀ ਮਹਾਰਾਜ, ਗੁਰੂ ਨਾਨਕ ਮੇਘ ਰੂਪ ਬੱਦਲ ਰੂਪ ਹੋ, ਤਿਲ ਜਿੰਨਾ ਚਿਰ ਵੀ ਦੇਰ ਨਾ ਲਾਓ, ਉਪਦੇਸ਼ ਦਿੰਦਿਆਂ ਹੋਇਆ। ਬਰਸ ਪਿਆਰੇ ਮਨੇ ਸਧਾਰੇ, ਇਹ ਸਾਡੇ ਮਨ ਨੂੰ ਸਹਿਤ ਆਸਰੇ ਦੇ ਕਰਨ ਵਾਲੇ, ਸਹਿਤ ਧਾਰਨਾ ਦੇ ਕਰਨ ਵਾਲੇ ਸਤਿਗੁਰੂ ਉਪਦੇਸ਼ ਰੂਪੀ ਵਰਖਾ ਸਾਨੂੰ ਕਰੋ। ਹੋਏ ਆਨੰਦ ਸਦਾ ਮਨ ਚਾਓ, ਹੋਏ ਆਨੰਦ ਸਦਾ ਮਨ ਚਾਓ, ਜਗਿਆਸੂਆਂ ਦੇ ਮਨ ਚਾਓ, ਸਦਾ ਆਪਦੀ ਪ੍ਰਾਪਤੀ ਦਾ ਮਨ ਚਾਓ ਹੈ ਜਿਹੜਾ, ਜੇ ਪ੍ਰਾਪਤ ਹੋ ਜਾਓ ਤਾਂ ਆਨੰਦ ਸਰੂਪ ਦੀ ਸਿਖਿਆਤਾ ਹੋ ਜਾਵੇ, ਪਰੋਹ ਗਿਆਨ ਰੂਪੀ ਮਨ ਚ ਚਾਓ ਹੈ ਜਿਹੜਾ, ਫਿਰ ਅਪਰੋਹ ਗਿਆਨ ਰੂਪੀ ਆਨੰਦ ਸਾਡੇ ਪ੍ਰਗਟ ਹੋ ਜਾਵੇ। ਰਹਾਉ ਹਮ ਤੇਰੀ ਧਰ ਸਵਾਮੀਆਂ ਮੇਰੇ, ਰਹਾਉ ਬਸਰਾਮ ਦੇ ਕੇ ਹਜ਼ੂਰ ਫਰਮਾਉਂਦੇ ਹਨ, ਹੇ ਮੇਰੇ ਸਵਾਮੀ ਅਕਾਲ ਪੁਰਖ ਜੀ, ਅਸੀਂ ਤੇਰੀ ਧਰ ਟੇਕ ਹੈ, ਸਾਨੂੰ ਆਪਦੀ ਓਟ ਹੈ ਧਾਰਨ ਕੀਤੀ ਹੋਈ, ਤੂੰ ਕਿਉਂ ਮਨੋ ਵਿਸਾਰੇ, ਤੂੰ ਸੱਚੇ ਪਾਤਸ਼ਾਹ ਸਾਨੂੰ ਕਿਉਂ ਮਨ ਚੋਂ ਭੁਲਾਉਣਾ ਹੈ, ਅਤੇ ਤੈਨੂੰ ਅਸੀਂ ਮਨ ਚੋਂ ਕਿਉਂ ਭੁਲਾਈਏ ਜੀ। ਇਸਤਰੀ ਰੂਪ ਤੇਰੀ ਕੀ ਨਿਆਈ, ਜਿਵੇਂ ਇਸਤਰੀ ਜਿਹੜੀ ਹੈ ਰਾਣੀ ਹੋਵੇ ਪਾਤਸ਼ਾਹ ਦੀ ਪਟਰਾਣੀ, ਤੇ ਉਹ ਪਟਰਾਣੀ ਨੂੰ ਪਾਤਸ਼ਾਹ ਜਦੋਂ ਭੁਲਾ ਦੇਵੇ, ਤੇ ਉਹ ਇਸਤਰੀ ਉਹਦੀ ਪਾਤਸ਼ਾਹ ਦੀ ਪਟਰਾਣੀ ਹੁੰਦੀ ਹੋਈ, ਮਲਕਾ ਹੁੰਦੀ ਹੋਈ, ਉਹ ਚੇਰੀ ਗੋਲੀਆਂ ਵਰਗੀ ਬਣ ਜਾਂਦੀ ਹੈ। ਸੋਭ ਨਹੀਂ ਦਿਲ ਪਰ ਧਾਰੇ, ਇਸੇ ਪ੍ਰਕਾਰ ਜਿਵੇਂ ਧਰੂ ਦੀ ਮਾਤਾ ਜਿਹੜੀ ਸੀ, ਜਿਸ ਵਕਤ ਸੁਰੂਜੀ ਨੇ ਰਾਜੇ ਦੇ ਤਾਈਂ ਉਦਾਨ ਪਾਤ ਦੇ ਤਾਈਂ ਵੱਸ ਕਰ ਲਿਆ ਹੈ, ਉਹ ਦਾਸੀਆਂ ਵਾਂਗੂ ਹੋ ਗਈ ਸੀ ਨਾ, ਇਸੇ ਪ੍ਰਕਾਰ ਇਸਤਰੀ ਰੂਪ ਹੈ ਮਹਾਰਾਜ ਤੇਰੇ ਮਲਕਾਂ ਦੀ ਨਿਆਈ, ਬ੍ਰਹਮ ਗਿਆਨੀ ਆਪ ਪਰਮੇਸ਼ਵਰ ਰੂਪ ਤੇਰੇ ਤੱਤ ਵਿੱਚ ਤੇਰਾ ਸਰੂਪ ਹਾਂ ਸੀ, ਪਰ ਹੁਣ ਤੇਰੀ ਕਾਮ ਕਰੋ ਤੇ ਵੱਸ ਪੈ ਕੇ ਗੋਲੀਆਂ ਦੀ ਨਿਆਈ ਅਸੀਂ ਹੋ ਰਹੇ ਹਾਂ। ਸੋਭ ਨਹੀਂ ਬਿਨ ਪਰ ਧਾਰੇ, ਭਰਤਾ ਅਕਾਲ ਪੁਰਖ ਆਪ ਦੀ ਪ੍ਰਾਪਤੀ ਤੋਂ ਬਗੈਰ ਇਹ ਸੋਭਾ ਨਹੀਂ ਕੋਈ ਪ੍ਰਾਪਤ ਹੁੰਦੀ, ਬ੍ਰਹਮ ਗਿਆਨੀ ਆਪ ਪ੍ਰਵੇਸ਼ ਲਈ ਇਹ ਸੋਭਾ ਹੈ ਨਾ, ਆਪਦੀ ਪ੍ਰਾਪਤੀ ਤੋਂ ਬਿਨਾਂ ਇਹ ਸੋਭਾ ਨਹੀਂ ਹੋ ਸਕਦੀ ਹੈ, ਭਰਤੀ ਪੂਰਤੀ ਕਰਨ ਵਾਲਾ ਹਰ ਤਰ੍ਹਾਂ ਕਰਕੇ ਜੋ ਹੈ। ਬਿਨੋ ਸੁਣਿਓ ਜਬ ਠਾਕੁਰ ਮੇਰਾ, ਜਦੋਂ ਮੇਰੇ ਠਾਕੁਰ ਅਕਾਲ ਪੁਰਖ ਨੇ ਬੇਨਤੀ ਨੂੰ ਸੁਣਨਾ ਕੀਤਾ, ਵੇਗ ਆਇਓ ਕਿਰਪਾ ਧਾਰੇ, ਕਿਰਪਾ ਧਾਰ ਕੇ ਛੇਤੀ ਆ ਕੇ ਪ੍ਰਾਪਤ ਹੋ ਗਿਆ, ਅੱਗੇ ਆਸ ਆਖਿਆਤ ਗੁਪਤ ਹੋ ਰਿਹਾ ਸੀ, ਹੁਣ ਕਿਰਪਾ ਧਾਰ ਕੇ ਸਿਖਿਆਤ ਹੋ ਗਿਆ, ਪ੍ਰਗਟ ਹੋ ਗਿਆ। ਕਹੋ ਨਾਨਕ ਮੇਰੋ ਬਣਿਓ ਸੁਹਾਗੋ, ਸਤਿਗੁਰੂ ਜੀ ਕਹਿੰਦੇ ਨੇ ਹੇ ਸੰਤ ਜਨੋ ਸਾਡਾ ਸੁਹਾਗ ਆਨੰਦ ਬਣ ਗਿਆ ਹੈ ਹੁਣ।
पद शोभा भले आचारे। इस लोक च भी प्रतिष्ठा है साडी, परलोक च भी शोभा है, भले श्रेष्ठाचार साडे निष्काम कर्मा करके हो गए हैं। पति अकाल पुरख ने शोभा दिती है, जिन जाता सो तसी जिहा, अते भले निष्काम कर्मा रूपी आचार हैं, श्रेष्ठाचार रूप भले आचार कृतब हैं। मलार महला पंजवा प्रीतम साचा नाम त्याए। हे प्रीतम जन, जे तू सच्चे परमेश्वर नु मिलना चाहना, हे प्यारिया सतगुरु प्यारिया द्वारा सच्चे अकाल पुरख प्रीतम दा नाम त्याना कर, त्याकार वृत्ति करके दुख दर्द बिनसै पद सागर। हे प्यारिया, तेरा जमन मरन दा दुख, अविद्या दीयां दर्दां, संसार समुद्र जेड़ा तैं गोते खाने हैं, ये नाश हो जाएगा। गुर की मूरत हृदय बसा, सतगुरु साहब दा स्वरूप जेड़ा हृदय च बसाउणा करो। सब संगत जी, भाई गुरदास साहब जी जिन्होंने पंजवें पातशाह के पास गुरु ग्रंथ साहब की लिखत की सी, लिखारी समझो आदि महाराज दे, वो भाई साहब इउं कहिंदे हन भी छे सरूपां तक दर्शन भाई बुढ़े साहब ने किते, अते भाई साहब कहिंदे हन गुरमूर्त गुर शब्द है, साध संग सच खंड वसाया। गुरु साहब का जिहड़ा स्वरूप है, गुरु साहब के शब्द के दर्शन है, जो श्री गुरु ग्रंथ साहब जी के उपदेश नूं जिहड़ा दीदार करना है, यह गुरु साहब की मूर्त है। उस प्रकार गुरु महाराज साहब के स्वरूप दस रूप धारे हैं महाराज जी ने, उन्होंने स्वरूपों के जो कौतक किए हैं, यह साध संगत जी चित्र दर्शन हैं, तो जिहड़ा शब्द का दर्शन है हिरदे च दर्शन है, जिन्होंने शब्द नूं दिल च बसा लिया है, उन्होंने अंदर गुरु साहब आप निवास करते हैं, परमेश्वर भी आप वसदा है। इसे करके गुरु की मूर्त मन में ध्यान, गुरु की मूर्त का मंत्र ध्यान करो, मूर्त के नहीं गुरु का शब्द मंत्र मन मान, गुरु साहब के शब्द के विच मंत्र च मन नूं मनाउणा करो। इस प्रकार साहब संगत जी, इस प्रकार मन नूं रोक के जिहड़े गुरु साहब के शब्द विच इतनूं जोड़दे है, उन्हां प्यारियां की इकट्ठ कथा है, शब्द हिरदे च बसण नाल दसां पातशाहां के जिहा जिहा स्वरूप है, वह भी सिख्यात दर्शन हो जाते हैं। जिन्हां प्रेमियों ने महाराज साहब के स्वरूप का प्यार किया है, उन्होंने किसी प्रकार का दुख कलेस नहीं हुंदा। इस प्रकार साहब संगत जी, एक प्रेमी पठान सी सढौरे का, उस सढौरे के प्रेमी ने दिल दे विच ख्याल होया कि मैनू मुहम्मद साहब के दर्शन होण। 8 साल कुरान के दसे अनुसार चलीसे कढ़दा रहा, दर्शन ना हो सके पैगंबर साहब दे, मोहम्मद साहब दे, फिर क्या हिंदुओं के देवते छेती खुश हो जाते हैं। 8 साल वेद मंत्र एक पंड तो सीख के करता रहा, उन्हूं सख्याता ना रामचंद्र जी की ना कृष्ण जी की मूर्ति के दर्शन ना होए। जब दर्शन ना होए, यह दिल में घबरा गया, मारकंडा कोल भी सढौरे दे बगदा है, इन्हें कहा भी चलो हुण विच डुब के मर जाने हैं, ना तो हिंदुओं के देवते ने दर्शन दिते है, ना मोहम्मद साहब ने दर्शन दिते है, ज्यों के की करना। इस ख्याल दे नाल साध संगत जी, वह चित्तों अपराम हो के दरिया च डुबण वास्ते भज्जा जा रहा है। एक महापुरख सी, उहदे कर्म जाग पे, वह दरख्त दे उत्ते बैठे सी, दरख्त ते बैठे कहण लगे किधर चलिया पठाणा, कहिंदे तुहाडा की मतलब, मैनू क्यों बुलाउने हो, गुस्से दे नाल कहिंदा, कहिंदे बुलाउण दा मतलब दरिया च डुबण चलिया ना। यह जल गल दिल की दसती, हैरान हो गया, कहते तेरे दिल की बुझ ली मेरी, कहते दिल की बुझने की बात मैं तेन दसदा, साडा वचन मन के तू मूल मंत्र का पाठ 40 दिन कर, जे मुहम्मद वेखने वह भी दिस पू, जे रामकृष्ण जी देखने वह भी दिस पैणगे। यह सुन के उसने बड़ा चित एकाग्र होया, जिदा 16 साल मेहनत की सी, इस अनुसार संगत जी मूल मंत्र उस बाबे तो चेते कर लिया, चेते करके मूल मंत्र का पाठ करन लगा, पाठ करदा इस तरह 35 दिन जो पाठ करदा रहा, इनू गुरु बाबे सच्चे पातशाह जी ने, सतगुरु नानक देव जी ने मूल मंत्र का पाठी जान के 8 घंटे जाप करदा सी रोज मूल मंत्र का। उस वेले दर्शन महाराज जी ने भोरे विच इनू दिते, जब दर्शन दिते लश्क पै गई, जिवें सूर्य चढ़ जांदा है रोशनी हो गई, रोशनी वेख के बड़ा आनंद होया, महाराज साहब ने सजदा किया, हजूर ने कहा भाई क्यों मुहम्मद साहब के दर्शन करने, तेनू कराइए,
कृष्ण जी के दर्शन करने है, रामचंद्र दर्शन करने, तेनू करा दीए। कहना नहीं बाबा जी, हुण वेख के तुहानू मैनू नहीं फुरना रहा भी ना मैं रामचंद्र के दर्शन करने है, ना मैं कृष्ण दे, ना मोहम्मद दे, मैं तो तुहाडे चरणों का भुखारी हो गया। सुन के महाराज कहिंदे फिर ऐं करिया कर, जिहड़ी तेरी जमीन है उहदे चो इक अपना हिस्सा रख लै, उस हिस्से दे विचों इत्थे आए गए नूं खराए दिया कर, अन्न दिया कर, ते अठ घंटे हो जाप करिया कर, जो तू चेते करिया करेंगे तेनूं दर्शन बख्श दिया कर। यह बचन कहन तो सार संगत जी, वह पठान इवें करता सी। यह समा उस वेले सी बाबा खड़क सिंह जी जिहड़े मालो के सन, ये बजुर्ग सन बाबे रणसुनी, ते ये दोवें इत्थे सढौरे दर्शन करन वास्ते पीर बुद्धू शाह दे, जिथे गुरु महाराज साहब सच्चे पातशाह जी दा साधक होया है, उस स्थान के दर्शन करन वास्ते आ जिथे बंदे बहादुर ने ये सढौरे दे ताईं मारिया सी। और यात्रा करने वास्ते जदों आए, उस थां वो मुसलमान दा बाहरले पासे बाग वेख के उत्थे आ गए। जदों आए ते उसने पुछया, महाराज मैनूं प्रसाद दी आग्या करो, आप रस लै लो बना लो। कहण लगे भी मुसलमान की ते इस प्रकार तों लंगर दा चलाउण दा क्यों करना है। कहण लगा जिस दे तुसीं सिख हो उहने मेरे ते मेहरबानी कीती है, उसे दी कृपा करके मैं लंगर चलाउणा। यह सुन के संत बड़े निहाल होए, प्रसन्न होए। इस प्रकार साध सिंह जी बाबे खड़क सिंह अखी वेख्या सी, वह पठान जी ने 16 साल मेहनत करने तो बाद फिर 35 दिन च गुरु साहब के दर्शन कर ले सी। इवें गुरु साहब जी के अंदर भावना होवे ना, उन्हें शब्द ते जिहदा यकीन है ना, उन्हें मारा प्रगट हो जाते, कोई संसा नहीं रहिंदा इस गल च। गुरु साहब की मूर्त गुर शब्द है, इन्हू दिल च वसा लवे हर वक्त। रहाओ दुश्मन हते दोखी सब व्यापे, ओदे जेड़े दुश्मन काम क्रोध है भी मार दिते महाराज ने, जेड़े दोखी सी ओह बिपता नू फड़े फड़े गए। दुश्मन हते दोखी सब व्यापे, जेड़े दुश्मन दोखी सी ना व्यापे चिंबड़े होए, ओ सारे दुश्मनी करन वाले दोषी हथ दिते मार दिते लगे हुए सी जेड़े। इस तों दुश्मन जो काम करो लोभ मोह अहंकार सी, दोखी जो शब्द सपूर स्पर्श रूप रसगंध सी, सारे व्यापे दा करना बिपता नू फड़े गए, ये सारे निकल गए अंदरों। हर शरण आई आया, जदों हरि अकाल पुरख दी शरण आए एडा लाभ प्राप्त होया। रखन हारे हाथ दी राख्यो, रखन हारे वाहिगुरु ने कृपा दा हथ दे के आपके सेवकां नू रख लिया है। नाम पदार्थ पाया, सतगुरां दे पासों अमृत नाम पदार्थ पा लिया है। कर कृपा किल विख सब काटे, कृपा दृष्टि करके साडे किल विख 4 प्रकार दे पाप सारे कट दिते। नाम निर्मल मन दिया, साडे मन च निर्मल करन वाला उज्जल नाम महाराज नू मंत्र दे दिता। गुण निधान नानक मन वसिया, श्री गुरु साहिब जी कहिंदे ओ गुणां दा खजाना है, साडे मन च सतगुरु जी कहिंदे वस गया है, जिन्हां गुरसिखां दे वस गया है। बाहुड़ दुख ना थिया, मुड के उन्हां नूं जम्मण मरण दा दुख नहीं होया, जम्मण मरण नूं बाहरे परोपकारी जग विच आए, इह दात उन्हां नूं प्राप्त हो गई साध संगत जी। कर कृपा किल विख सब काटे, नाम निर्मल मन दिया, गुण निधान नानक मन वसिया, बाहुड़ दुख ना थिया। वाहिगुरु जी का खालसा, वाहिगुरु जी की। मलार महला पंजवा, प्रभ मेरे प्रीतम प्राण प्यारे। मेरे प्रभु सम्राट सच्चे पातशाह कैसे है, प्रीतम परम प्रेम दे आसपल हन, अते मेरे प्राणा तो भी प्यारे हन। प्रेम भगत अपनू नाम दीजे, हे सच्चे पातशाह आप दी प्रेमा भगती बख्शो, आपदा अमृत नाम दियो साडे ताई। दयाल अनुग्रह धारे, दया दे घर सच्चे पातशाह साडे ते अनुग्रह कृपा दृष्टि आप धार करके। रहाओ सिमरो चरण तुम्हारे प्रीतम, हे मेरे सतगुरु प्यारे जी,
आपके चरणा कमलों का सिमरन करा मैं। हृदय तुहारी आसा, हृदय विच भी मारे आपकी आस रखी हुई है। संत जना पह करो बेनती, संतां भगतां दे पास बेनती करदी हां। मन दर्शन की प्यासा, साडे मन च मारा आपके दर्शन की प्यास इच्छा लगी हुई है बड़ी भारी। बिछड़त मरन जीवन हर मिलते, इसके पातशाह आपके बिछड़ने करके साडा मरना हुंदा है, ते हरी आपके नाल मिलन करके साडा जीवन हुंदा है। जन को दर्शन दीजै, कृपा करो महाराज आपके जना नु सेवका नु आपके पवित्र दर्शन बख्श दियो। नाम आधार जीवन तन नानक, हे सच्चे पातशाह नाम का आसरा सानू दियो, सानू जिंदगी जीवन नाम दे आसरे दा दियो। हे चेतन ब्रह्म ते नाम रूपी धन सानू बख्शो। प्रभ मेरे कृपा की, साडा धन भी साडा जीवन भी नाम ही है, नाम दा आसरा है, बख्श दियो। प्रभ मेरे कृपा की जय। सतगुरु अर्जन देव जी महाराज कहंदे ने, हे मेरे प्रभु अकाल पुरख ऐसी कृपा दृष्टि करिए। मलार महला पांचवा, अब अपने प्रीतम सिंह बन आए। हुण साध सिंह जी अपना प्रीतम जो अकाल पुरख है उस दे नाल साडी बन आई है प्रीति। राजा राम रामत सुख पायो, जिन्हां जिन्हां ने राजा प्रकाश सिंह राम नु रामत उचारिया है उन्हां नु सुख स्वरूप नु पा लिया है। बरस मेघ सुखदाय, हुण बदल भी बरदा सोहना लगदा सुखदायक। हे सतगुरु बदल उपदेश रूपी आप बरखा करो, आप सुखदायक है आपका उपदेश। रहाओ एक पल विसरत नहीं सुख सागर, सुखा के समुन्द्र आप एक पल जिन्ना चिर भी विसरते नहीं भूलते नहीं, हर वक्त चेते आने। नाम नवे निध पाई, ये आपके नाम रूपे नवे निधियां आसन बसन आदि सारियां पा लियां। उदौत पहु पूर्ण भावी, भावी जो भविखत काल नू पूर्वले पुन्नां नू फलना सी, वो उदौत जदों जाग पई उले होगी पूर्वले पूर्ण भावना जिहड़ी साडी सी सरदा पिछले जन्मां दे निष्काम कर्म कीते हुए, वो भावनी जदों उदे होई महाराज भविखत काल विच जाग पई जिस वक्त पीते संत सहाई, उस वेले संत भाई बुढ़ा साहब जी सतगुरु रामदास जी दे नाल मिला के लाहौर चों लिजा के मिलन वाले सहायता करन वाले मिल गए। इसे प्रकार पेटे संत सहाई, संत सतगुरु जी सहायता करने वाले मिले। साडे पूर्वली भविख नू आउण वाला जिहड़ा समां सी ओह भावना पूर्ण हो गई है, उहदे जाग पिया है, दिन चढ़ गया है ज्ञान दा। सुख उपजे दुख सगल विनाशे, इस करके सानू सुख प्रगट हो गया, हुण दुख जमन मरन दे सारे ही महाराज जी नाश कर दिते हन। पार ब्रह्म लिव लाई, पार ब्रह्म परमेश्वर की बिरती नू जोड़ना कीता है, लिव लगाउणा कीता है। तरियो संसार कठन भय सागर, ये कठन बड़ा करड़ा जिस विच भय संसार दा भय जमन मरन दा समुंदर दी नहीं आई जल है जिस विच, इस तो तर गए हां करड़े तो। हर नानक चरण से आई, सतगुरु साहब जी कहने हरी अकाल पुरख दे चरणा कमलों नू ध्यान करके त्या के। मलार महला पांचवा, कन हर बरस सगल जग छाया, बदल जिस वक्त बरसदा है सारे जग दे च बदल छाया पूरिया हुंदा है, सारे थावां च बदल बरखा कर करके सारे पानी छा जांदा फैल जांदा है, बदल छा जांदा आकाश विच। इसे प्रकार कन हर बरस सगल जग छाया, सतगुरु नानक दे बदल दी न्याई बरस बरखा करदे उपदेश सारे जग च छाए होए पूरे होए है। जदों गुरु ने बरखा कीती जिवें जल सारे थावां च छाया मिलिया हुंदा है, ऐ चेतन रूप जल
ਸਾਰਿਆਂ ਥਾਂ ਛਾਇਆ ਪੂਰਿਆ ਹੋਇਆ ਦਿਸਿਆ ਹੈ। ਭਏ ਕਿਰਪਾਲ ਪ੍ਰੀਤਮ ਪ੍ਰਭ ਮੇਰੇ, ਮੇਰੇ ਪ੍ਰੀਤਮ ਪ੍ਰਭੂ ਸਮਰੱਥ ਅਕਾਲ ਪੁਰਖ ਜੀ ਕਿਰਪਾਲੂ ਹੋ ਗਏ। ਆਨੰਦ ਮੰਗਲ ਸੁਖ ਪਾਇਆ, ਇਸ ਕਰਕੇ ਆਨੰਦਦਾਇਕ ਮੰਗਲਾਂ ਨੂੰ ਗਾ ਕੇ ਆਨੰਦ ਸਰੂਪ ਦੇ ਸੁਖ ਨੂੰ ਪਾ ਲਿਆ ਹੈ। ਰਹਾਉ ਮਿਟੇ ਕਲੇਸ਼ ਤ੍ਰਿਸ਼ਨ ਸਭ ਬੂਝੀ, ਜਿਹੜੇ ਕਲੇਸ਼ ਪੰਜ ਪ੍ਰਕਾਰ ਦੇ ਸੀ ਵਿਦਿਆ ਸਮਤਾਦ ਕੋ ਮਿਟ ਗਏ, ਤ੍ਰਿਸ਼ਨ ਸਭ ਬੂਝੀ, ਰਸਾਂ ਕਸਾਂ ਦੇ ਭੋਗਾਂ ਦੀ ਜਿਹੜੀ ਤ੍ਰਿਸ਼ਨਾ ਸੀ ਇਹ ਵੀ ਅੱਗ ਦੀ ਨਿਆਈ ਸਾੜ ਰਹੀ ਸੀ, ਨਾਮ ਜਲ ਕਰਕੇ ਤ੍ਰਿਸ਼ਨਾ ਬੁੱਝਿਆ, ਹਰ ਕਹਿ ਨਾਮ ਇਹ ਵੀ ਬੁੱਝ ਗਈ ਹੈ। ਪਾਰ ਬ੍ਰਹਮ ਮਨ ਧਿਆਇਆ, ਪਾਰ ਬ੍ਰਹਮ ਪਰਮੇਸ਼ਰ ਨੂੰ ਮਨ ਦੁਆਰਾ ਧਿਆਉਣਾ ਕੀਤਾ ਇੱਕ ਚਿੱਤ ਹੋ ਕੇ, ਸਾਧ ਸੰਗ ਜਨਮ ਮਰਨ ਨਿਵਾਰੇ, ਸਾਧ ਸੰਗ ਚ ਮਿਲ ਕਰਕੇ ਜੰਮਣ ਮਰਨ ਦੇ ਜਿੰਨੇ ਦੁੱਖ ਸੀ ਸਾਰੇ ਉਹ ਨਿਵਰਤ ਕਰ ਲਏ, ਮੇਟ ਲਏ ਹਨ। ਬਹੁਰ ਨਾ ਕਾ ਤੂੰ ਧਾਇਆ, ਮੁੜ ਕੇ ਫੇਰ ਕਿਤੇ ਜੂਨਾ ਚ ਨੀ ਦੌੜਦਾ ਮਨ, ਮਨ ਤਾਨੂੰ ਨਾਮ ਨਿਰੰਜਨ ਰਾਤ, ਮਨ ਕਰਕੇ ਤਨ ਕਰਕੇ ਨਿਰੰਜਨ ਪਰਮੇਸ਼ਰ ਦੇ ਨਾਮ ਵਿਚ ਰੰਗੇ ਗਏ ਹਾਂ। ਚਰਨ ਕਮਲ ਲਿਵ ਲਾਇਆ, ਮਹਾਰਾਜ ਦੇ ਪਵਿੱਤਰ ਚਰਨਾ ਕਮਲਾਂ ਦੀ ਬਿਰਤੀ ਨੂੰ ਜੋੜਨਾ ਕੀਤਾ, ਲਾ ਲਿਆ ਲਿਵ ਆਸਰੇ, ਅੰਗੀਕਾਰ ਕੀਓ ਪ੍ਰਭ ਆਪਣੇ, ਪ੍ਰਭੂ ਨੇ ਆਪਣੇ ਬਣਾ ਕੇ ਸਾਡਾ ਅੰਗੀਕਾਰ ਪੱਖ ਕੀਤਾ ਹੈ, ਸਾਨੂੰ ਆਪਦੀ ਸ਼ਰਨ ਵਿਚ ਗ੍ਰਹਿਣ ਕਰ ਲਿਆ ਹੈ। ਨਾਨਕ ਦਾਸ ਸਰਣ ਆਇਆ, ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਸੇਵਕ ਮਹਾਰਾਜ ਸਾਹਿਬ ਦੀ ਸ਼ਰਨ ਆ ਗਏ ਹਨ। ਮਲਾਰ ਮਹੱਲਾ ਪੰਜਵਾਂ, ਵਿਛੜਤ ਕਿਉਂ ਜੀਵੇ ਓਏ ਜੀਵਨ, ਸਾਧ ਸੰਗਤ ਜੀ ਉਹ ਪਰਮੇਸ਼ਰ ਦਾ ਜੀਵਨ ਰੂਪ ਹੈ ਸਾਰਿਆਂ ਦਾ, ਜੇ ਮੱਛੀ ਦਾ ਪਾਣੀ ਜੀਵਨ ਹੁੰਦਾ ਹੈ, ਮੱਛੀ ਜਿਉਂ ਮਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੇ, ਉਹ ਜੀਵਨ ਪਾਣੀ ਤੋਂ ਵਿਛੜ ਕੇ ਕਿਵੇਂ ਮੱਛੀ ਜਿਉਂ ਸਕਦੀ ਹੈ, ਇਵੇਂ ਜੀਵਨ ਚੇਤਨ ਬ੍ਰਹਮ ਹੈ ਸਾਡਾ, ਉਸ ਨੂੰ ਵਿਛੜ ਕੇ ਸਾਡਾ ਕਿਵੇਂ ਜਿਉਣਾ ਹੁੰਦਾ ਨਹੀਂ ਹੁੰਦਾ ਹੈ। ਕਿਤੇ ਉਲਾਸ ਆਸ ਮਿਲਵੇ ਕੀ, ਸਾਡੇ ਅੰਦਰ ਚੇਤੇ ਅੰਦਰ ਉਲਾਸ ਉਤਸ਼ਾਹ ਹੈ ਮਿਲਣ ਪਰਮੇਸ਼ੁਰ ਦੇ ਮਿਲਣ ਦੀ, ਬੜੀ ਭਾਰੀ ਉਲਾਸ ਉਸ਼ਾਰੇ ਉੱਠ ਰਹੇ ਹਨ, ਉਤਸ਼ਾਹ ਹੋ ਰਿਹਾ ਹੈ। ਚਰਨ ਕਮਲ ਰਸ ਪੀਵਨ, ਮਹਾਰਾਜ ਸਾਹਿਬ ਦੇ ਚਰਨਾਂ ਕਮਲਾਂ ਦੇ ਪ੍ਰੇਮ ਰਸ ਨੂੰ ਪੀਣ ਵਾਸਤੇ, ਰਹਾਉ ਜਿਨ ਕਉ ਪਿਆਸ ਤੁਮਾਰੀ ਪ੍ਰੀਤਮ, ਹੇ ਮੇਰੇ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਨੂੰ ਆਪਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ, ਤੇ ਲੱਗੀ ਹੋਈ ਹੈ, ਜਿਨ ਕਉ ਅੰਤਰ ਨਾਹੀ, ਉਹਨਾਂ ਵਿੱਚ ਤੇ ਤੁਹਾਡੇ ਚ ਫਰਕ ਕੁਝ ਨੀ, ਇੱਕੋ ਹੀ ਰੂਪ ਹੋ ਜਾਂਦੇ ਹੋ, ਮਿਲ ਜਾਂਦੇ ਹੋ, ਜਿਨ ਕਉ ਬਿਸਰੈ ਮੀਰੂ ਰਾਮ ਪਿਆਰਾ, ਜਿਨ੍ਹਾਂ ਨੂੰ ਹੇ ਮੇਰੇ ਪਿਆਰੇ ਰਾਮ ਜੀ ਆਪ ਭੁੱਲ ਜਾਂਦੇ ਹੋ, ਸੇ ਮੂਏ ਮਰ ਜਾਹੀ, ਉਹ ਤੇਰੇ ਵੱਲੋਂ ਤਾਂ ਮਰ ਗਏ ਨਾ ਜਦੋਂ ਬੇਮੁਖ ਹੋ ਗਏ, ਤੇ ਮਰ ਕੇ ਜੂਨਾ ਚ ਜਾਂਦੇ ਆਉਂਦੇ ਜਾਂਦੇ ਹਨ। ਮਨ ਤਨ ਰਵ ਰਿਹਾ ਜਗਦੀਸ਼ਰ, ਫੇਰ ਜਗਦੀਸ਼ਰ ਮਨ ਕਰਕੇ ਤਨ ਕਰਕੇ ਆਪ ਨੂੰ ਰਵ ਰਿਹਾ ਉਚਾਰ ਰਹੇ ਹਾਂ, ਵੇਖਤ ਸਦਾ ਹਜੂਰੇ, ਮਨ ਤਨ ਦੇ ਅੰਦਰ ਵਿਆਪਕ ਹੋ ਰਿਹਾ ਜਗਦੀਸ਼ਰ ਚੇਤਨ ਸਰੂਪ, ਅਸੀਂ ਸਦਾ ਹਜੂਰ ਸਾਹਮਣੇ ਵੇਖਦੇ ਹਾਂ, ਨੇੜੇ ਵੇਖਦੇ ਹਾਂ, ਨਾਨਕ ਰਵ ਰਹਿਓ ਸਭ ਅੰਤਰ, ਸਤਿਗੁਰੂ ਜੀ ਕਹਿੰਦੇ ਉਹ ਸਾਰਿਆਂ ਦੇ ਅੰਦਰ ਹੀ ਭਾਈ ਵਿਆਪਕ ਹੋ ਰਿਹਾ ਹੈ, ਸਰਬ ਰਹਿਆ ਭਰਪੂਰ, ਸਾਰਿਆਂ ਤੋਂ ਜੋ ਵਿਆਪਕ ਹੋ ਰਿਹਾ ਪਰਮੇਸ਼ਰ, ਉਸ ਨੂੰ ਵਿਆਪਕ ਜਾਣ ਕੇ ਹਰ ਵਕਤ ਉਸ ਵਿੱਚ ਜੁੜੇ ਰਹਿਣਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਜੋ ਗੁਰਮੁਖਾਂ ਦੇ ਚਿੱਤ ਜੁੜੇ ਹੋਏ ਹੈ, ਅਗਲੇ ਸ਼ਬਦ ਚ ਕੋਈ ਦੇਰ ਲੱਗੇਗੀ, ਸਾਖੀਆਂ ਹੈ ਇੱਥੇ ਸਮਾਪਤ ਕਰੀਏ, ਉਹ ਸਾਰੇ ਪਰਮੇਸ਼ੁਰ ਵਿਆਪਕ ਹੋ ਰਿਹਾ ਦਿਸਦਾ ਹੈ। ਮਨ ਤਨ ਰਵ ਰਹਿਆ ਜਗਦੀਸ਼ਰ, ਵੇਖਤ ਸਦਾ ਹਜੂਰੇ, ਨਾਨਕ ਰਵ ਰਹਿਓ ਸਭ ਅੰਤਰ, ਸਰਵ ਰਹਿਆ ਪਰ ਪੂਰੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਪੰਜਵਾ, ਹਰ ਕੈ ਭਜਨ ਕੌਣ ਕੌਣ ਨਾ ਤਾਰੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਲਾਰ ਮਹੱਲਾ ਪੰਜਵਾ, ਹਰ ਕੈ ਭਜਨ ਕੌਣ ਕੌਣ ਨਾ ਤਾਰੇ,
साध संगत जी गुरु अर्जन देव महाराज साहब फरमाते हैं परमेश्वर के भजन के उधार नहीं किया ਬੇਅੰਤਾਂ ਦਾ ਉਧਾਰ ਕੀਤਾ ਹੈ। ਅੱਗ ਤਨ ਮੀਨ ਤਨ ਮ੍ਰਿਗ ਤਨ ਬ੍ਰਾਹ ਤਨ ਵੇਖੋ ਮਹਾਰਾਜ ਦਾ ਭਜਨ ਕਰਕੇ ਸਾਧ ਸਿੰਘ ਜੀ ਖੱਗ ਪੰਛੀਆਂ ਦਾ ਤਨ ਜਿਹੜਾ ਸੀ ਸਰੀਰ ਪੰਛੀਆਂ ਦੇ ਸਰੀਰ ਵਾਲਾ ਜਟਾਊ ਸੀ ਜਿਸ ਨੇ ਸੀਤਾ ਨੂੰ ਰਾਵਣ ਚੁਰਾ ਕੇ ਲਿਜਾ ਰਿਹਾ ਸੀ ਇਸ ਨੂੰ ਉਹਦਾ ਮੁਕਾਬਲਾ ਕੀਤਾ ਚੱਕੀ ਜਾਂਦੇ ਵਿਮਾਨ ਚ ਠੂੰਗਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਹੁਣ ਅਗਨ ਬਾਣ ਨਾਲ ਇਹਦੇ ਖੰਭ ਸਾੜਤੇ ਸੀ ਇਹਦਾ ਸੰਪਾਤੀ ਇੱਕ ਦੂਸਰਾ ਭਰਾ ਸੀ ਉਹ ਵੀ ਸੂਰਜ ਦੀ ਤੇਜ਼ੀ ਨਾਲ ਉਹਦੇ ਖੰਭ ਸੜ ਗਏ ਸੀ ਇਹ ਜਟਾਊ ਦਾ ਪ੍ਰਸੰਗ ਹੈ ਰਾਮ ਚੰਦਰ ਜੀ ਉਹ ਸੀਤਾ ਦੀ ਖੋਜ ਕਰਦੇ ਆਏ ਉਸ ਵੇਲੇ ਜਟਾਊ ਨੇ ਉਤਾਹਾਂ ਨੂੰ ਮੂੰਹ ਕੀਤਾ ਕਿ ਸੀਤਾ ਆਕਾਸ਼ ਦੇ ਰਸਤੇ ਰਾਵਣ ਲੈ ਗਿਆ ਬਵਾਨ ਤੇ ਚੜਾ ਕੇ ਇਹ ਸੁਣ ਕਰਕੇ ਰਾਮ ਚੰਦਰ ਜੀ ਉਸ ਵੇਲੇ ਜਟਾਊ ਦਾ ਸਰੀਰ ਦਾ ਅੰਤ ਸੀ ਆਪ ਕਲਿਆਣ ਕੀਤੀ ਇਉਂ ਪੰਛੀਆਂ ਦੇ ਸਰੀਰਾਂ ਦਾ ਉਧਾਰ ਕੀਤਾ ਇਸੇ ਪ੍ਰਕਾਰ ਮੀਨ ਤਨ ਇਸੇ ਪ੍ਰਕਾਰ ਖੱਗ ਤਨ ਇਹ ਪੰਛੀਆਂ ਦੇ ਸਰੀਰ ਦੇ ਤਾਂ ਜਟਾਊ ਆਦਿਕਾਂ ਦੇ ਤਾਂ ਉਹਨਾਂ ਦੀ ਕਲਿਆਣ ਕੀਤੀ ਰਾਮ ਚੰਦਰ ਜੀ ਨੇ ਜਿਵੇਂ ਤ੍ਰੇਤੇ ਵਿੱਚ ਇਸੇ ਪ੍ਰਕਾਰ ਖੱਗ ਤਨ ਕਾਗ ਪਸੁੰਡ ਸੀ ਕਾਂ ਦੇ ਸਰੂਪ ਵਿੱਚ ਉਹਦੀ ਭਜਨ ਕਰਕੇ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਕਲਿਆਣ ਹੋਈ ਕਾਕ ਪਸੁੰਡ ਦੀ ਕਾਕ ਜਨਮ ਪਾ ਕੇ ਚਿਰ ਜੀਵੀ ਹੋਇਆ ਉਹ ਜਨਮ ਨੂੰ ਪਾ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਿਆ ਜਦੋਂ ਮਹਾਰਾਜ ਸਾਹਿਬ ਗਏ ਕਾਕ ਪਸੁੰਡ ਦੇ ਪਾਸ ਉਹਨੂੰ ਕਿਹਾ ਮਹਾਰਾਜ ਮੈਨੂੰ ਇਸ ਜਨਮ ਵਿੱਚ ਸ਼ਾਂਤੀ ਆਈ ਮੈਂ ਪਿਛਲੇ ਜਨਮ ਚ ਸੂਦਰ ਸੀ ਬ੍ਰਾਹਮਣ ਸੀ ਤੇ ਮੈਂ ਉਸ ਵੇਲੇ ਉਪਾਸ਼ਨਾ ਸ਼ਿਵ ਜੀ ਦੀ ਕਰਦਾ ਸੀ ਵਿਸ਼ਨੂੰ ਦੀ ਚੰਗੀ ਨਹੀਂ ਸੀ ਲੱਗਦੀ ਮੇਰੇ ਗੁਰੂ ਨੂੰ ਸਮਚਿਤ ਨੇ ਮੇਰੀ ਨਰਾਦਰੀ ਸਮਝ ਕੇ ਕੁਛ ਨਾ ਕਿਹਾ ਪਰ ਉਸ ਵੇਲੇ ਸਰਾਪ ਹੋ ਗਿਆ ਵੀ ਜਾ ਤਾਂ ਗੁਰੂ ਦੀ ਨਰਾਦਰੀ ਕੀਤੀ ਹੈ ਇਸ ਕਰਕੇ ਸੂਦਰ ਬਣ ਕੇ ਮੈਂ ਫਿਰ ਉਪਾਸ਼ਨਾ ਕਰਨ ਲੱਗਾ ਸਰਗੁਣ ਦੀ ਉਪਾਸ਼ਨਾ ਚੰਗੀ ਲੱਗੇ ਨਿਰਗੁਣ ਦੀ ਉਪਾਸ਼ਨਾ ਮੈਨੂੰ ਚੰਗੀ ਨਾ ਲੱਗੇ ਨਾਰਦ ਮੁਨੀ ਫਿਰ ਸਰਾਪ ਤਾ ਕੇ ਤੂੰ ਪੱਖਾਂ ਵਾਲਾ ਹੈ ਜਾਂ ਕਾਂ ਦੀ ਜੂਨ ਨੂੰ ਪ੍ਰਾਪਤ ਹੋ ਇਸ ਪ੍ਰਕਾਰ ਮੈਂ ਕਾਂ ਦੀ ਜੂਨ ਨੂੰ ਪ੍ਰਾਪਤ ਹੋ ਕੇ ਚਿਰ ਜੀਵੀ ਹੋ ਕੇ ਪਰਮੇਸ਼ਰ ਦਾ ਭਜਨ ਕਰਕੇ ਹੁਣ ਕਲਿਆਣ ਨੂੰ ਪਾਇਆ ਇਹ ਕਾਗ ਪਸੁੰਡ ਦਾ ਪ੍ਰਸੰਗ ਸ੍ਰੀ ਨਾਨਕ ਪ੍ਰਕਾਸ਼ ਵਿੱਚ ਵੀ ਆਉਂਦਾ ਹੈ ਇਸੇ ਪ੍ਰਕਾਰ ਖੱਗ ਤਨ ਮੀਨ ਤਨ ਅਤੇ ਮੱਛੀ ਦੇ ਤਨ ਵਿੱਚ ਕਾਲ ਨੇਮੀ ਇੱਕ ਦੈਂਤ ਸੀ ਜਦੋਂ ਖਬਰ ਲੈਣ ਸੰਜੀਵਨੀ ਬੂਟੀ ਲੈਣ ਚੱਲਿਆ ਹਨੂੰਮਾਨ ਇਸ ਨੂੰ ਮੱਛੀ ਬਣ ਕੇ ਸਾਧ ਸੰਗਤ ਜੀ ਇਹਦੇ ਪੈਰ ਨੂੰ ਪਕੜ ਲਿਆ ਸੀ ਉਸ ਵਕਤ ਮੱਛੀ ਬਣੇ ਹੋਏ ਨੂੰ ਜਦੋਂ ਪਕੜਿਆ ਤੇ ਮੱਛੀ ਬਣ ਕੇ ਤੇ ਹਨੂੰਮਾਨ ਪੈਰ ਦੇ ਨਾਲ ਮਰ ਕੇ ਉਹਦੀ ਕਲਿਆਣ ਕੀਤੀ ਫਿਰ ਕਾਲ ਨੇ ਵੀ ਜਿਹੜਾ ਸੀ ਪਾਧਾ ਬਣਿਆ ਬੈਠੇ ਮੇਥੋਂ ਸਿੱਖਿਆ ਲੈ ਉਹ ਦੱਸਦੀ ਸੀ ਵੀ ਇਹ ਤੈਨੂੰ ਰਾਹ ਚ ਰੁਕਾਵਟ ਪਾਉਂਦਾ ਤਾਂ ਸੰਜੀਵਨੀ ਬੂਟੀ ਲੈਣ ਜਾਣਾ ਉਹਨੂੰ ਵੀ ਮਾਰ ਗਿਆ ਸੀ ਇਸ ਪ੍ਰਕਾਰ ਮੀਨ ਤਨ ਮੱਛੀ ਦੇ ਸਰੀਰ ਬਣੇ ਹੋਏ ਨੂੰ ਤਲਾਅ ਦੇ ਵਿੱਚ ਪਾਣੀ ਪੀਣ ਵਾਸਤੇ ਜਦੋਂ ਗਿਆ ਸੀ ਹਨੂੰਮਾਨ ਇਸ ਪ੍ਰਕਾਰ ਉਹ ਮੱਛੀ ਦੇ ਸਰੀਰ ਬਣੇ ਦੈਨ ਦਾ ਨਾਸ ਕੀਤਾ ਸੀ ਕਲਿਆਣ ਕੀਤੀ ਮ੍ਰਿਗ ਤਨ ਅਤੇ ਇਸੇ ਪ੍ਰਕਾਰ ਮ੍ਰਿਗ ਦੇ ਸਰੀਰ ਇੱਕ ਰਿਖੀ ਸੀ ਜੜ ਭਰਦਾ ਵੀ ਵਿਸ਼ਨ ਪ੍ਰਾਣ ਚ ਪ੍ਰਸੰਗ ਆਉਂਦਾ ਹੈ ਤੇ ਇਹ ਹੱਸ ਪਿਆ ਉਸ ਵੇਲੇ ਹੱਸਣ ਤੋਂ ਕਹਿਣ ਲੱਗਾ ਕੀ ਕਾਰਨ ਹੈ ਕਹਿੰਦੇ ਕਾਰਨ ਇਹ ਹੈ ਪਿਛਲੇ ਜਨਮ ਦੇ ਵਿੱਚ ਮੈਂ ਤਪ ਕਰਦਾ ਸੀ ਇੱਕ ਸ਼ਿਕਾਰੀਆਂ ਦੇ ਪਾਸੋਂ ਮਿਰਗ ਛੁੱਟ ਕੇ ਆ ਗਿਆ ਮਿਰਗ ਜਦੋਂ ਛੁੱਟ ਕੇ ਆਇਆ ਤੇ ਉਹ ਫੱਟੜ ਸੀ ਤੇ ਮੈਂ ਉਸਦੀ ਪਾਲਣਾ ਕੀਤੀ ਉਹ ਰਾਜੀ ਹੋ ਗਿਆ ਜਦੋਂ ਰਾਜੀ ਹੋ ਗਿਆ ਤਕੜਾ ਹੋ ਗਿਆ ਮੈਂ ਸਮਾਧੀ ਲਾ ਲਿਆ ਕਰ ਘਾਹ ਦਾ ਬਣਾ ਕੇ ਰੱਸਾ ਜਿਹਾ ਉਹਦੇ ਗਲ ਚ ਸੁੱਭ ਪਾ ਦਿਆ ਕਰਾਂ ਬੰਨ ਲਿਆ ਕਰਾਂ ਅਤੇ ਇਸੇ ਪ੍ਰਕਾਰ ਇੱਕ ਦਿਨ ਦੀ ਗੱਲ ਹੈ ਕਿ ਮੈਂ ਸਮਾਧੀ ਚ ਬੈਠਾ ਸੀ ਉਹ ਜਿਹੜਾ ਮਿਰਗ ਸੀ ਉਹ ਘਾਹ ਦਾ ਸੁੱਭ ਜਿਹਾ ਤੋੜ ਕੇ ਬਾਹਰ ਚੱਲਿਆ ਗਿਆ ਸ਼ਿਕਾਰੀਆਂ ਨੂੰ ਪਕੜ ਕੇ ਮਾਰ ਲਿਆ ਉਹਨਾਂ ਨੂੰ ਲੱਦੀ ਆਉਂਦੇ ਜਦੋਂ ਮੈਂ ਭਾਲਣ ਗਿਆ ਉਹਨੂੰ ਪ੍ਰੇਮ ਨਾਲ ਉਹ ਲੱਦੀ ਆਉਂਦੇ ਵੇਖਿਆ ਐ ਸੋਟੇ ਤੇ ਟੰਗੀ ਆਉਂਦੇ ਮਿਰਗ ਮਾਰ ਕੇ ਮੇਰਾ ਉਸੇ ਧਿਆਨ ਚ ਪ੍ਰਾਣ ਨਿਕਲ ਗਏ ਕਿ ਮੈਂ ਕਿਹਾ ਵੀ ਉਹ ਮਿਰਗ ਕਿਉਂ ਮਾਰ ਦਿੱਤਾ ਗਿਆ ਫਿਰ ਮੈਂ ਮਿਰਗ ਦੀ ਜੂਨ ਨੂੰ ਪ੍ਰਾਪਤ ਹੋਇਆ ਇਸ ਪ੍ਰਕਾਰ ਰਿਸ਼ੀਆਂ ਨੇ ਫਿਰ ਉਸ ਮਿਰਗ ਦੇ ਤਾਂ ਪਰਮੇਸ਼ੁਰ ਦਾ ਜਸ ਸੁਣਾ ਕੇ ਮਿਰਗ ਦੀ ਜੂਨ ਛਡਾਈ ਸੀ ਇਸ ਪ੍ਰਕਾਰ ਦੂਸਰਾ ਮਰੀਚ ਸੀ ਜਿਹੜਾ ਮੁਨੀ ਰਾਵਣ ਉਸ ਨੂੰ ਮਿਰਗ ਬਣਾ ਕੇ ਲਿਆਇਆ ਸੀ ਸਾਧ ਸੰਗਤ ਜੀ
जिस वेले सीता चढ़ाने वास्ते सवेरे का मिर्ग बन के आया सी उहदी रामचंद्र जी ने कल्याण कीती इस प्रकार ब्राह छेवें पातशाह महाराज जी ने जिस वक्त सूर बनिया होया बाबे बुढ़े साहब नू जिहड़ा बचन कौड़े बोलदा सी माता जी जिस वक्त वर देण लैण गए तू भाजर क्यों कहा गुरु क्या नू पई है यह सुन के भाई ने कहा तू मैनू सूर वांगू झाक दे जा सूर दी जून प्राप्त हो अच्छा गुरु हरगोबिंद साहब महाराज प्रगट होणगे वो तेरी हथी कल्याण करनगे इस प्रकार बराह शरीर का महाराज साहब का दमदमा साहब बनिया बडाली साहब के चढ़ते पासे उस सूर की कल्याण की गुरु महाराज साहब छेवें पातशाह ने साधु संघ उधार क्यों साधुओं की संगत करके उधार दते महाराज जी ने इसे प्रकार फेर पढ़ो खग तन खग पंछियों का तन एक सिख सी वह सारे नु पुछदा रहिंदा सी साध दे मिले दा की फायदा है फल है सतगुरु नानक देव जी नु मिलिया उन्हें पुछया कि महाराज संतां दे मिलन दा की फल है महाराज कहते अगे भी किसी नु पुछया कि नहीं अगे महाराज सारे नु पुछदा रहे हैं कोई कहिंदा 24 एकादशियां दे वर्त दा महत्व है कोई कहिंदा गंगा जी दे इशनान दा महत्व है मेरी तसली नहीं हुई महाराज कहिंदे चंगा तेरी तसली करदे हैं दखण की तरफ चार कोते उजाड़ की पिपल है जा उथों तेन उत्तर मिलेगा यह सतगुरु का बचन मन के वह गया प्रेमी जो जाके की वेख्या दो कावां का जोड़ा बैठा वेखे जदों इन वेख्या वह कां जिहड़े सी उह शरीर छड गए फिर दूए दिन सतगुरु जी ने भेजिया ते बगलियां का जोड़ा वेख्या इनू वेख के बगले शरीर छड गए तीजे दिन गया की वेखदा हंस बैठे वेखे फिर वह भी काया बदल के मनुखा दे नू प्राप्त होके थले आ गए कहन लगे पुरखा तेरा प्रश्न का उत्तर मैं असी दिने सुन पहला असी कावां दे शरीर सी तू गुरु नानक साहब के दर्शन करके आया ते साडी कावां दी देह बदल के असी बगले बन गए चिट्टे खंभ हो गए बगलिया का काम फिर भी मछियां खाना सी इस करके तीजे दिन तू दर्शन किए असी हंस बन गए हैं हुण सानू मनुखा दे मिल गई है चल उन्होंने दर्शन करा जिन मानस के देवते किए करतन लागी वार ये गुरु साहब के संत के मिलन का फल है इस प्रकार पंछियों के शरीर की भी कल्याण गुरु साहब जी ने की खग तन मीन तन मच्छी जिसते 35 को महाराज साहब चढ़े गए सी जाते हुए समुद्र के बीच दी भाई मरदाने ने देख के डर गया सी मछ के मूह नू महाराज साहब सच्चे पातशाह के चरण छोहण तो उन्हूं पिछले जन्म का ज्ञान हो गया सी कहन लगा महाराज मैं जनक सीधा रसोईया सी मैं चोरी रोटी खाने करके मैनू श्राप हो गया सी कि तू इस प्रकार मच्छ बन जा एक बारी मैं तपिया सी वो तप करदे नू जनक जी मिले जनक नू पुछया भी आ जा बाहर निकलिया सत्संगत करिया कर तप तां बहुत कर लिया है पानी च ना खड़ो मैं कहा जी एक साल होर मैनू तप कर लैन दिओ फिर थोड़ा बचन मनू उन्होंने कहा जा कहिंदे पानी दा मच्छ बन यह सुन के मैं क्या मेरा श्राप का अंत कदों हो कहिंदे सतगुरु नानक देव जी कलयुग च आउणगे वह तेरे उत्ते जदों चरण रखणगे उस वेले तेरी कल्याण करनगे इस प्रकार गुरु महाराज साहब जदों गए तो उस वक्त महाराज ने कहा अठ पैर तेरी होर उम्र हुण वाहिगुरु का जाप कर इउं कह के वह मछदा दी मुक्ति की सी सतगुरु नानक देव जी ने इस प्रकार मछियां दे शरीरां विच जिहड़े सी ਉਹਨਾਂ ਦੀ ਵੀ ਕਲਿਆਣ ਕੀਤੀ ਮਹਾਰਾਜ ਨੇ ਮੀਨ ਤਨ ਮ੍ਰਿਗ ਤਨ ਅਤੇ ਮਿਰਗ ਮਹਾਰਾਜ ਸਾਹਿਬ ਜੀ ਦਾ ਕੀਰਤਨ ਸੁਣ ਕੇ ਸਾਧ ਸੰਗਤ ਜੀ ਮਰਦਾਨੇ ਤੋਂ ਜਦੋਂ ਕੀਰਤਨ ਕਰਾਇਆ ਕਰਦੇ ਉਹ ਕੀਰਤਨ ਸੁਣ ਕੇ ਪੰਛੀ ਜਿਹੜੇ ਜਾਨਵਰ ਵਿਰੋਧੀ ਸੀ ਸ਼ੇਰ ਆਦਿਕ ਸਾਰਿਆਂ ਦੇ ਸਰੀਰਾਂ ਦੀ ਕਲਿਆਣ ਕਰਤੀ ਇਸੇ ਪ੍ਰਕਾਰ ਮੁਨੀ ਇੱਕ ਮਿਰਗ ਦੀ ਜੂਨ ਚ ਪਿਆ ਹੋਇਆ ਸੀ ਉਹ ਗੁਰੂ ਸਾਹਿਬ ਦਾ ਕੀਰਤਨ ਸੁਣ ਕੇ ਮੁਕਤ ਹੋਇਆ ਸੀ ਇਹ ਭਾਈ ਗਣੇਸ਼ਾ ਸਿੰਘ ਜੀ ਨੇ ਗੁਰੂ ਨਾਨਕ ਚੰਦਰੋਦੇ ਗ੍ਰੰਥ ਵਿਚ ਸਤਿਗੁਰੂ ਦੇ ਜੀਵਨ ਬਾਬਤ ਲਿਖਿਆ ਕਿ ਮਿਰਗ ਦੀ ਦੇਹ ਰਿਖੀ ਸੀ ਬਹੁਤ ਜੂਨਾਂ ਚ ਫਿਰਦਾ ਫਿਰਦਾ ਮਿਰਗ ਦੀ ਜੂਨ ਚ ਆ ਕੇ ਸਤਿਗੁਰੂ ਬਣ ਚ ਕੀਰਤਨ ਕਰਾ ਰਹੇ ਸੀ ਜਿੱਥੇ ਬਿਰਸ਼ਾਂ ਚੋਂ ਰਸ ਚੋ ਰਿਹਾ ਸੀ ਇਹ ਮਿਰਗ ਦੀ ਵੀ ਕਲਿਆਣ ਕੀਤੀ ਸੀ ਬਰਾ ਸੂਰ ਦੇ ਸਰੀਰ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਨੇ ਇਸ ਪ੍ਰਕਾਰ
सूर आदक बने हुए भी कल्याण कीती महाराज साहब जी ने साधु संग उधार महात्मा दी संगत करके उधार होया। इसे प्रकार इन्हां नूं दुए तरह भी वरतिया है अर्थां विच जी खागतान पंछियों दे शरीर विच रहण वाले इस प्रकार जो गरड़ आदक होए विष्णु दे वाहन बने हन मीन तन अते मच्छियां आदकां दे शरीर विच रहण वाले मशोदरी आदक तो पैदा होने वाले ब्यास आदक मच्छी दे शरीर चो पैदा होने वाले कल्याण नूं पाई मृग तन अते मृग आदकां दे शरीर गरीब नल गरीब इहदा नां सी मृग के शरीर विच कल्याण पाई ब्राहतन ब्राह अवतार होया है शरीर धारे हन साधु संग उधार सारे महात्मा दी संगत करके सब दा उधार हुंदा है रहाओ दैव कोल दैत कोल देवतियां दी कुल विचों साध संग जी जिस प्रकार देवतियां दी कुल दे विचों हाहू आदि गंधर्व होए हन गुरु साहब का जस गाउंदे हन परमेश्वर का जस गाउंदे हन देवतियां दे विचों जिस प्रकार बृहस्पत जी गुरु होए देवतियां दे ये परमेश्वर का भजन करके इन मुक्ति पाई देव कोल दैत कोल अते दैंता दी कुल विचों भविष्ण भगत होया प्रहलाद भगत होया जख किन्नर नर जख जेड़े नृत्यकारी करन वाले हन ये भी परमेश्वर का भजन करके जच्छा का राजा कुबेर होया है किन्नर नर किन्नर किंचित मात्र पुरख ते बाकी दा घोड़े दा आकार ये किन्नरां दे इस प्रकार लिखे हुए है तस्वीर आउंदियां घोड़े दा मुंह है ते हेठों आदमी दा आकार उहनूं किन्नर कहिंदे किंचित मात्र नर होना ते कुछ घोड़े दा किकान दा रूप होना इस प्रकार दे हिंदुआं दे जेड़े किन्नर बनाए इहे जे है मुसलमानां दे किन्नर इहे जे हन जेड़े बनाए तस्वीरां वेखियां उहदे च थल्लों घोड़े दा आकार वा छाती तों आदमी दा आकार है धनक ते तीर पकड़ के इस तरह शिकार खेलदे है इह दोहां मजहां दे दो प्रकार दे इहनां दीआं तस्वीरां बणियां होईआं देखियां किन्नरां दीआं सो इस प्रकार किन्नर जेड़े सन नर पुरुष जिन्ने सागर उतरे पारे ए सारे संसार समुद्र तो साध संगत दी कृपा करके पार उतर गए किन्नर ते जच्छां दा आपो जी संवाद सौ साखी कलगी धर दे नाल आउंदा है जो जो भजन करै साधु संग जेड़ा जेड़ा कोई पुरुष भाई महात्मा दी संगत च मिल करके परमेश्वर का भजन करता है ताके दुख बिदारे उन्हां दे सचे पातशाह जम्मण मर दे जेड़े दुख सी ਉਹ ਵਿਸ਼ੇਸ਼ ਕਰਕੇ ਦਲ ਦਿੱਤੇ ਨਾਸ਼ ਕਰ ਦਿੱਤੇ ਦੂਰ ਕਰ ਦਿੱਤੇ ਕਾਮ ਕ੍ਰੋਧ ਮਹਾ ਵਿਖਿਆ ਰਸ ਇਹ ਜਿਹੜਾ ਕਾਮ ਦਾ ਫੁਰਨਾ ਹੈ ਕ੍ਰੋਧ ਦਾ ਫੁਰਨਾ ਹੈ ਮਹਾ ਬਿਉਰੂ ਮਾਇਆ ਦਾ ਜਿਹੜਾ ਵਿਸ਼ਿਆਂ ਦਾ ਰਸ ਹੈ ਇਹਦੇ ਭੇ ਨਿਰਾਰੇ ਇਹਨਾਂ ਸਾਰਿਆਂ ਤੋਂ ਸ਼ਬਦ ਸਪਰਸ਼ ਰੂਪ ਰਸ ਗੰਧ ਤੋਂ ਉਹ ਗੁਰਮੁਖ ਨਿਆਰੇ ਅਸੰਗ ਹੋ ਗਏ ਹਨ ਦਿਆਲ ਜਪ ਹੈ ਕਰਣਾ ਮੈਂ ਉਹ ਗਰੀਬਾਂ ਤੇ ਦਇਆ ਕਰਨ ਵਾਲਾ ਜੋ ਪਰਮੇਸ਼ਰ ਹੈ ਕਿਰਪਾ ਦਾ ਘਰ ਉਸਦਾ ਜਾਪ ਕਰਦੇ ਹਨ ਪ੍ਰੇਮੀ ਨਾਨਕ ਸਦ ਬਲਿਹਾਰੇ ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਪਿਆਰਿਆਂ ਤੋਂ ਸੈਂਕੜੇ ਵਾਰੀ ਬਲਿਹਾਰ ਜਾਂਦੇ ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਉਂ ਪਰਮੇਸ਼ਰ ਦੇ ਭਜਨ ਕਰਕੇ ਸਭ ਦਾ ਉਧਾਰ ਦੱਸਿਆ ਹੈ ਮਲਾਰ ਮਹੱਲਾ ਪੰਜਵਾ ਆਜ ਮੈਂ ਬੈਸਿਉ ਹਰ ਹਾਟ ਅੱਜ ਸਤਿਗੁਰੂ ਜੀ ਕਹਿੰਦੇ ਨੇ ਹਰੀ ਦੀ ਹੱਟ ਵਿੱਚ ਹਰੀ ਦੀ ਹੱਟ ਗੁਰਦਾ ਗੱਦੀ ਰੂਪ ਤੇ ਗੁਰੂ ਰਾਮਦਾਸ ਸਾਹਿਬ ਨੇ ਸਾਨੂੰ ਬਖਸ਼ੀ ਕੀਤੀ ਹੈ ਗੁਰਦਾ ਗੱਦੀ ਰੂਪ ਹਰੀ ਦੀ ਹੱਟ 'ਚ ਬੈਠੇ ਹਾਂ ਹਰੀ ਦੀ ਹੱਟ ਕੌਣ ਹੈ ਸਾਧ ਸੰਗਤ ਸਾਧ ਸੰਗਤ ਰੂਪੀ ਹੱਟ ਵਿੱਚ ਅੱਜ ਅਸੀਂ ਬੈਠਣਾ ਕੀਤਾ ਹੈ ਨਾਮ ਰਾਸ ਸਾਂਝੀ ਕਰ ਜਨ ਸਿਉ ਹੱਟ ਵਿੱਚ ਬੈਠ ਕੇ ਕੋਈ ਸਾਂਝੀ ਵਾਲ ਬਣਾਈ ਦਾ ਤਾਂ ਹਜ਼ੂਰ ਫਰਮਾਉਂਦੇ ਹਨ ਨਾਮ ਰਾਸ ਸਾਂਝੀ ਕਰ ਜਨ ਸਿਉ ਜਿਹੜੇ ਮਹਾਰਾਜ ਦੇ ਜਾਨੋ ਹੈ ਨਾ ਜਿਹਨਾਂ ਕੋਲੇ ਨਾਮ ਦੀ ਰਾਸ ਪੂੰਜੀ ਹੈ ਸਰਵਾ ਰੂਪੀ ਹਿੱਸਾ ਪਾ ਕੇ ਉਹ ਨਾਮ ਦੀ ਰਾਸ ਦੀ ਪੂੰਜੀ ਜਿਹੜੀ ਹੈ
ਇਹ ਸਾਂਝੀ ਵਾਰਤਾ ਕੀਤੀ ਹੈ ਮਹਾਰਾਜ ਦੇ ਪਿਆਰਿਆਂ ਭਗਤਾਂ ਜਨਾਂ ਨਾਲ। ਜਾਉਂ ਨਾ ਜਮ ਕੈ ਘਾਟ, ਇਸ ਕਰਕੇ ਇਹ ਜੇ ਸਾਂਝੀ ਵਾਲ ਅਸੀਂ ਬਣੇ ਹਾਂ, ਹੁਣ ਜਮਾਂ ਦੇ ਘਾਟ ਬਿਹਤਰ ਨੀ ਨਦੀ ਨੀ ਜਾਣਾ ਪਵੇਗਾ, ਜਮਾਂ ਦੇ ਜੰਮਣ ਮਰਨ ਦੇ ਘਾਟ ਵਿਚ ਨੀ ਆਉਣਾ ਪਵੇਗਾ। ਰਹਾਉ ਧਾਰ ਅਨੁਗ੍ਰਹ ਪਾਰ ਬ੍ਰਹਮ ਰਾਖੇ, ਪਾਰ ਬ੍ਰਹਮ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਧਾਰ ਕੇ ਆਪਦੇ ਜਨਾਂ ਦੀ ਰੱਖਿਆ ਕੀਤੀ ਹੈ। ਭਰਮ ਕੇ ਖੁੱਲੇ ਕਪਾਟ, ਜਿਹੜੇ ਭਰਮ ਦੇ ਕਪਾਟ ਪੜਦੇ ਸਨ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਖੁੱਲ ਗਏ ਹਨ। ਪੰਜਾਂ ਕੋਸਾਂ ਦੇ ਕਪਾਟ ਤਖ਼ਤ ਦੇ ਭਰਮ ਕਰਕੇ ਆਸਾਂ ਦੇਸਾਂ ਦੇ ਜਿਹੜੇ ਤਖ਼ਤੇ ਸਨ ਉਹ ਖੁੱਲ ਗਏ ਹਨ। ਬੇਸ਼ੁਮਾਰ ਸਾਹੂ ਪ੍ਰਭ ਪਾਇਆ, ਬੇਸ਼ੁਮਾਰ ਗਿਣਤੀ ਤੋਂ ਰਹਿਤ ਹੈ ਅਤੇ ਸਾਹ ਸ਼ਾਹੂਕਾਰ ਉਹ ਪ੍ਰਭੂ ਪਰਮੇਸ਼ਰ ਅਸੀਂ ਪਾਉਣਾ ਕੀਤਾ ਹੈ। ਲਾਹਾ ਚਰਨ ਨਿਧ ਖਾਰ, ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦੀ ਜਿਹੜੀ ਭਗਤੀ ਕਰਨੀ ਹੈ ਇਹ ਖਜ਼ਾਨਾ ਲਾਹਾ ਅਸੀਂ ਨੌਵੀਂ ਦੀਆਂ ਅਠਾਰਾਂ ਸਦੀਆਂ ਦਾ ਲਾਹਾ ਖੱਟਿਆ ਹੈ। ਸਰਨ ਗਹੀ ਅਚੁੱਤ ਅਵਨਾਸੀ, ਜੋ ਅਚੁੱਤ ਅਗਿੜ ਰੂਪ ਪਰਮੇਸ਼ਰ ਹੈ ਆਪਣੀ ਪਦਵੀ ਤੋਂ ਨਾ ਗਿਰਨ ਵਾਲਾ, ਅਚਲ ਰਹਿਣ ਵਾਲਾ, ਅਚੁੱਤ ਅਵਨਾਸੀ ਨਾਸ ਤੋਂ ਰਹਿਤ ਹੈ, ਉਸ ਵਾਹਿਗੁਰੂ ਦੀ ਸ਼ਰਨ ਪਕੜੀ ਹੈ। ਕਿਲਵਿਖ ਕਾਢੀ ਹੈ ਛਾਂ, ਸੱਚੇ ਪਾਤਸ਼ਾਹ ਨੇ ਕਿਲਵਿਖ ਚਾਰ ਪ੍ਰਕਾਰ ਦੇ ਜਿਹੜੇ ਪਾਪ ਸੀ, ਬ੍ਰਾਹਮਣ ਕੈਲੀ ਘਾਤ ਕੰਜਕਾਨ ਚਾਰੀ ਕਾ ਧਾਨ, ਇਹ ਛਾਂਟ ਕਰਕੇ ਮਹਾਰਾਜ ਨੇ ਨਿਆਰੇ ਕਰਕੇ ਕੱਢ ਦਿੱਤੇ ਹੈ, ਇਹ ਕੱਢ ਕੇ ਛਾਂਟ ਛਡਾ ਦਿੱਤੇ, ਅਸੀਂ ਕਿਰਪਾ ਕੀਤੀ ਹੈ। ਕਲ ਕਲੇਸ਼ ਮਿਟੇ ਦਾਸ ਨਾਨਕ, ਸਤਿਗੁਰੂ ਜੀ ਕਹਿੰਦੇ ਆ ਸੇਵਕਾਂ ਦੇ ਕਲਪਨਾ ਤੇ ਕਲੇਸ਼ ਆਦਿਕ ਸਾਰੇ ਮਿਟ ਗਏ ਹਨ। ਬਹੁਰ ਨਾ ਜੂਨੀ ਮਾਰ, ਫੇਰ ਜੂਨਾ ਰੂਪੀ ਮਟਕੇ ਚ ਨਹੀਂ ਪਵਾਂਗੇ, ਇਹ ਜੂਨਾ ਰੂਪੀ ਮਟ ਵਿਚ ਨਹੀਂ ਵੜਨਾ ਪਵੇਗਾ। ਬਹੁਰ ਨਾ ਜੂਨਾ ਨੂੰ ਜੂਨਾ ਚ ਪੈਣ ਤੋਂ ਮਟਕ ਦੇ ਕੇ ਇਹ ਗਿਆਨ ਰੂਪੀ ਡੰਡੇ ਦੇ ਨਾਲ ਜਿਹੜੀ ਜੂਨਾ ਚ ਪਾਉਣ ਵਾਲੀ ਵਿਦਿਆ ਸੀ ਉਹਨੂੰ ਮਟਕੀ ਦੀ ਨਹੀਂ ਮਟਕ ਦੇ ਕੇ ਭੰਨ ਦਿੱਤਾ ਹੈ। ਮਲਾਰ ਮਹੱਲਾ ਪੰਜਵਾਂ, ਬਹੁਵਿਦ ਮਾਇਆ ਮੂਹ ਹੈਰਾਨੂ, ਸਾਧ ਸੰਗਤ ਜੀ ਬਹੁਤ ਵਿਧੀ ਪੂਰਵਕ ਜੋ ਮਾਇਆ ਦਾ ਮੋਹ ਹੈ ਸਾਰਿਆਂ ਨੂੰ ਚੁਰਾ ਰਿਹਾ ਹੈ, ਸਾਰਿਆਂ ਦੇ ਸੁਭ ਗੁਣਾਂ ਨੂੰ ਹਿਰ ਰਿਹਾ ਹੈ, ਚੁਰਾ ਰਿਹਾ ਹੈ, ਬਹੁਤ ਵਿਧੀ ਪੂਰਵਕ ਮਾਇਆ ਦਾ ਮੋਹ ਹੈਰਾਨ ਕਰ ਰਿਹਾ, ਪਰੇਸ਼ਾਨ ਕਰ ਰਿਹਾ ਜੀਵਾਂ ਦੇ ਤਾਂ। ਕੋਟ ਮਧੇ ਕੋ ਬਿਰਲਾ ਸੇਵਕ, ਕਰੋੜਾਂ ਵਿੱਚੋਂ ਕੋਈ ਕੋਈ, ਕੋਟਨ ਮੈਂ ਨਾਨਕ ਕਹੁ ਨਾਰਾਇਣ ਜਿਹੇ ਚੀਤ, ਕੋਈ ਕੋਈ ਬਿਰਲਾ ਮਹਾਰਾਜ ਸਾਹਿਬ ਦਾ ਸੇਵਕ ਬਣਿਆ ਹੈ। ਪੂਰਨ ਭਗਤ ਚਿਰਾਨੋ, ਉਹ ਪੂਰਨ ਪਰਮੇਸ਼ਰ ਦਾ ਭਗਤ ਹੈ, ਚਿਰਾਨੋ ਚਿਰੋਕਣਾ, ਚਿਰੋਕਣਾ ਪੁਰਾਤਨ ਭਗਤ ਹੈ ਸੱਚੇ ਪਾਤਸ਼ਾਹ ਦਾ, ਚਿਰਾਨੋ ਚਿਰ ਜੀਵੀ ਉਹ ਭਗਤ ਹੈ, ਚਿਰਾਨੋ ਚਰਨਾਂ ਦਾ ਉਹ ਪੂਰਨ ਭਗਤ ਹੈ, ਮਹਾਰਾਜਿਆਂ ਦਾ ਚਿਹਰਾ ਦਾਸ ਕਹਾਉਣ ਵਾਲਾ। ਰਹਾਉ ਚਿਰਾਨੋ ਪਛਾਨਣਾ ਕਰੋ ਪੂਰਨ ਭਗਤ ਹੈ। ਰਹਾਉ ਇਤ ਉਤ ਡੋਲ ਡੋਲ ਸ਼੍ਰਮ ਪਾਇਓ, ਇਸ ਲੋਕ ਦੇ ਪਦਾਰਥਾਂ ਵਿੱਚ ਡੋਲ ਡੋਲ ਕੇ ਉਤ ਸਵਰਗ ਆਦਿਕਾਂ ਦੇ ਸੁਖਾਂ ਨੂੰ ਦਿਵ ਭੋਗ ਸਮਝ ਸਮਝ ਕੇ ਜੀਆਂ ਨੂੰ ਸਕਾਮ ਕਰਮਾਂ ਨੂੰ ਕਰਕੇ ਨਿਖਿਧ ਕਰਮਾਂ ਨੂੰ ਕਰਕੇ ਜੰਮਣ ਵਰਨ ਦੇ ਦੁੱਖ ਨੂੰ ਪਾਉਣਾ ਕੀਤਾ ਹੈ। ਧਨ ਧਨ ਹੋਤ ਬਿਰਾਨੋ, ਇਹਨਾਂ ਵਿੱਚ ਲਾ ਕਰਕੇ ਜਿਹੜਾ ਧਨ ਹੈ ਸ਼ੁਭ ਗੁਣਾਂ ਦਾ ਇਹ ਵੀ ਬਰਾਨਾ ਬਗਾਨਾ ਹੋ ਰਿਹਾ ਹੈ, ਤੇ ਤਨ ਸਰੀਰ ਵੀ ਇਹਨਾਂ ਚ ਲਾ ਕਰਕੇ ਬਰਾਨ ਹੋ ਰਿਹਾ ਹੈ ਵਿਕਾਰਾਂ ਵਿੱਚ, ਤਨ ਧਨ ਹੋਤ, ਤਨ ਤੇ ਧਨ ਵਿੱਚ ਲਾ ਕੇ, ਸਰੀਰਾਂ ਵਿੱਚ ਲਾ ਕੇ, ਤਨ ਪੁੱਤਰ ਆਦਿਕਾਂ ਚ ਲਾ ਕੇ, ਇਸਤਰੀ ਆਦਿਕਾਂ ਤਨਾਂ ਚ ਲਾ ਕੇ, ਧਨ ਚ ਲਾ ਕੇ ਬਰਾਨ ਹੋ ਰਹੀਆਂ ਹਨ ਰੂਹਾਂ। ਲੋਕ ਦੁਰਾਏ ਕਰਤ ਠਗਿਆਈ, ਲੋਕਾਂ ਦੇ ਨਾਲ ਦੁਰਾ ਛਪਾ ਛਪਾ ਕੇ ਠੱਗੀ ਕਰਦਾ ਰਹਿੰਦਾ ਹਰ ਵਕਤ। ਉਤੋ ਸੰਗ ਨਾ ਜਾਣ, ਜੋ ਪਰਮੇਸ਼ਰ ਜੀ ਨੂੰ ਡੰਡ ਦੇਣਾ ਹੈ ਉਸ ਨੂੰ ਹੋਂਦ ਰੂਪ ਪਰਮੇਸ਼ਰ ਨੂੰ ਨਾਲ ਨੀ ਜਾਣਿਆ, ਕਿਉਂ ਮਹਾਰਾਜ ਦਾ ਸਭ ਕੁਛ ਸੁਣਦਾ ਵੇਖਦਾ, ਕਿਉਂ ਮੁਕਰ ਪਿਆ ਜਾਏ। ਮ੍ਰਿਗ ਪੰਖੀ ਮੀਨ ਦੀਨ ਨੀਚ, ਜਿਹੜਾ ਕਿਸੇ ਦਾ ਧਨ ਚੁਰਾਉਂਦਾ ਹੈ, ਖੋਹਦਾ ਹੈ, ਖਿੰਜਦਾ, ਉਹ ਹਰਨ ਬਣ ਕੇ ਸਾਧ ਸੰਗਤ ਜੀ ਸ਼ਿਕਾਰੀਆਂ ਤੋਂ ਆਪਦਾ ਮਾਸ, ਉਹਦੇ ਕੋਲ ਇਹੋ ਹੀ ਧਨ ਹੁੰਦਾ ਨਾ ਸਰੀਰ, ਉਹਨੂੰ ਉਹ ਸ਼ਿਕਾਰੀ ਵੰਡ ਵੰਡ ਕੇ ਖਾਂਦੇ ਹੈ, ਜਿਹਨਾਂ ਧਨ ਚੁਰਾਇਆ ਹੁੰਦਾ ਉਹ ਆਪਦਾ ਮਾਸ ਦੇਣਾ ਪੈਂਦਾ ਉਹਨਾਂ ਨੂੰ,
जूना च पै करके इस तरह पंखी मृग मृग पंखी पंछियां ने जूना च पै के शिकारियां दे हथ आ के मास उन्होंने खान नू मिलदा जिन्हों का उन्होंने धन खादा हुंदा है इस प्रकार की हालत हुंदी है। मछियां जिवें बंगाली खांदे आ छड़दे ही नहीं कोई भी इस प्रकार मछियां बन बन के आपके शरीर नू दिंदे हन। दीन नीच अते दीन अधीन हो के नीच हो के टेढ़ियां जूनां नू जिवें बकरियां दीआं ओजरियां ही साफ करदे रहिंदे है जिवें पशुआं दे पोस ही चंडाल लाउंदे रहिंदे है जूना च पैंदे हन। इह संकट फिर इन्हां दुखां च मुड़ मुड़ के लियांदा जांदा इही जी हालत हुंदी इन्हां जीआं दी पाप करके किसे दा धन जिहड़ा चुराउंदे आ चोरी करदे आ ठगी मारदे आ इह जूना च पैण दा उहनूं फल मिलदा है। बहु नानक पाहन प्रभ तारो गुरू महाराज साहिब जी कहिंदे ने बेनती करो परमेश्वर अग्गे हे सच्चे पातशाह असीं तां पत्थरां दी न्याई जड़ हां अविद्या करके पापां करके भारे हो रहे हां सानू तार लो कृपा करके जिवें पत्थरां नू रामचंद्र जी ने पुल बन्ने वेले राम नाम लिख के तारता सी इउं पत्थरां वर्गे पापी भारी हां असीं सानू मारा आपदा नाम दे करके तार लो। साध संगत सुख मानू असीं साध संगत मिल करके थोड़े आत्मानंद सुख नू मानना करिए कृपा करो साडे उत्ते। मलार महला पंजवा दुष्ट मोए बिख खाई री माई हे माई दुष्ट जेड़े आ जहर खा के साडे तां मर गए जिवें साध संगत जी जहर जेड़ी हुंदी है इह खाण वाला मारी जांदा है जिस प्रकार गधे नूं कहिंदे मिश्री दे दईए ਉਹ ਰੂੜੀਆਂ ਤੇ ਚੁੱਕ ਕੇ ਖੁਸ਼ ਰਹਿੰਦਾ ਮਿਸ਼ਰੀ ਦੇ ਨਾਲ ਕਹਿੰਦੇ ਆ ਗਧਾ ਮਰ ਜਾਂਦਾ ਹੈ ਜਿਵੇਂ ਨਿੰਮ ਦੇ ਕੀੜੇ ਨੂੰ ਮਿਠਾਈ ਦੇ ਦਈਏ ਤੇ ਉਹ ਮਰ ਜਾਂਦਾ ਹੈ ਇਸੇ ਪ੍ਰਕਾਰ ਦੁਸ਼ਟ ਜਿਹੜੇ ਆ ਮਹਾਰਾਜ ਦਾ ਨਾਮ ਹੈ ਤਾਂ ਅੰਮ੍ਰਿਤ ਪਰ ਉਹਨਾਂ ਵਾਸਤੇ ਜ਼ਹਿਰ ਹੈ ਮਾਰਨ ਵਾਸਤੇ ਉਹ ਵਿਕਾਰ ਆਦਿਕ ਸਾਰੇ ਮਰ ਗਏ ਹੈ ਮਾਈ ਜਿਸ ਵਾਹਿਗੁਰੂ ਦੇ ਜੀ ਸੀ ਉਸੇ ਨੇ ਕਿਰਪਾ ਕਰਕੇ ਜਾਂ ਖੁਦਕਸ਼ੀ ਕਰਨ ਰੂਪ ਜ਼ਹਿਰ ਆਪ ਖਾ ਕੇ ਵੀ ਆਪ ਹੀ ਮਰ ਗਏ ਸਹਾਰ ਨਹੀਂ ਸਕੇ ਕਿਸੇ ਦਾ ਪ੍ਰਤਾਪ ਜਿਸ ਕੇ ਜੀਏ ਤਿਨ ਹੀ ਰੱਖ ਲੀਨੇ ਜਿਸ ਵਾਹਿਗੁਰੂ ਦੇ ਜੀ ਜੰਤ ਸੀ ਇਹ ਉਸ ਨੇ ਆਪਦੇ ਜਾਣ ਕੇ ਰੱਖ ਲਿਆ ਮੇਰੇ ਪ੍ਰਭ ਕੋ ਕਿਰਪਾ ਮੇਰੇ ਵਾਹਿਗੁਰੂ ਨੂੰ ਕਿਰਪਾ ਦ੍ਰਿਸ਼ਟੀ ਆਈ ਹੈ ਰੱਖਿਆ ਕਰਨ ਦੀ ਅੰਤਰਜਾਮੀ ਪਰਮੇਸ਼ੁਰ ਸਾਰਿਆਂ ਵਿੱਚ ਹੀ ਸਾਧ ਸੰਗਤ ਜੀ ਵਰਤ ਰਿਹਾ ਹੈ ਭਾਈ ਤਾਂ ਫੇਰ ਕਿਹੜੀ ਗੱਲ ਦਾ ਡਰ ਹੈ ਸਾਨੂੰ ਕੋਈ ਭੈ ਨਹੀਂ ਹੈ ਨਿਰਭਉ ਹੋ ਗਏ ਹਾਂ ਸੰਗ ਸਹਾਈ ਛੂਟ ਨਾ ਜਾਏ ਉਹ ਮਹਾਰਾਜ ਸਾਹਿਬ ਸਦਾ ਅੰਗ ਸੰਗ ਰਹਿੰਦਾ ਹੈ ਲੋਕ ਵਿੱਚ ਸਹਾਇਤਾ ਕਰਦਾ ਹੈ ਪਰਲੋਕ ਵਿੱਚ ਮਾਤਾ ਦੇ ਗਰਭ ਸਹਾਇਤਾ ਕਰਦਾ ਪਰਲੋਕ ਚ ਸਾਥ ਦਿੰਦਾ ਛੱਡ ਕੇ ਜਾਂਦਾ ਨੀ ਕਿਤੇ ਰੱਬ ਦੀ ਸਹਿ ਸਭ ਨੀ ਠਾਈ ਮੇਰਾ ਵਾਹਿਗੁਰੂ ਸਾਰੀਆਂ ਜਗ੍ਹਾ ਚ ਰਾਖਾ ਦਿਸ ਰਿਹਾ ਹੈ ਭਗਤਾਂ ਜਨਾਂ ਨੂੰ ਅਨਾਥਾ ਨਾਥ ਦੀਨ ਦੁਖ ਭੰਜਨ ਅਨਾਥਾਂ ਜਿਨ੍ਹਾਂ ਗਰੀਬਾਂ ਯਤੀਮਾਂ ਦਾ ਕੋਈ ਨੀ ਉਹਨਾਂ ਦਾ ਸਵਾਮੀ ਹੈ ਆਪ ਮਹਾਰਾਜ ਸਾਹਿਬ ਅਨਾਥਾ ਨਾਥ ਦੀਨ ਦੁੱਖ ਭੰਜਨ ਗਰੀਬਾਂ ਦੇ ਦੁੱਖਾਂ ਨੂੰ ਮੇਟਣ ਵਾਲਾ ਹੈ ਭੰਨਣ ਵਾਲਾ ਹੈ ਆਪ ਲਈ ਲੜ ਲਾਏ ਆਪ ਹੀ ਕਿਰਪਾ ਕਰਕੇ ਆਪਦੀ ਸ਼ਰਨ ਰੂਪੀ ਪੱਲੇ ਚ ਆਪਦੇ ਸੇਵਕਾਂ ਨੂੰ ਮਾਰਨ ਲਾ ਲਿਆ ਹੈ ਹਰ ਕੀ ਓਟ ਜੀਵਹਿ ਦਾਸ ਤੇਰੇ ਹੇ ਮਹਾਰਾਜ ਆਪਦੇ ਜਿਹੜੇ ਸੇਵਕ ਹੈ ਹੇ ਹਰੀ ਅਕਾਲ ਪੁਰਖ ਆਪ ਦੀ ਓਟ ਟੇਕਦੇ ਆਸਰੇ ਜਿਉਂਦੇ ਹੈ ਨਾਨਕ ਪ੍ਰਭ ਸਰਣ ਆਈ ਹੇ ਪ੍ਰਭੂ ਅਕਾਲ ਪੁਰਖ ਆਪ ਦੀ ਮਨ ਬਾਣੀ ਸਿੱਧ ਕਰਕੇ ਸ਼ਰਨ ਹਨ ਸਤਿਗੁਰੂ ਜੀ ਫਰਮਾਉਂਦੇ ਹਨ ਮਲਾਰ ਮਹੱਲਾ ਪੰਜਵਾ ਮਨ ਮੇਰੇ ਹਰ ਕੇ ਚਰਨ ਰਵੀਜੈ ਹੇ ਮੇਰੇ ਪਿਆਰੇ ਮਨ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨੂੰ ਰਵੀਜੈ ਰਵਣਾ ਕਰ ਹਰ ਵਕਤ ਹਰੀ ਦੇ ਚਰਨਾਂ ਕਮਲਾਂ ਦਾ ਉਚਾਰਨ ਕਰ ਹਰ ਵਕਤ ਰਚਿਆ ਰਹੋ ਮਹਾਰਾਜ ਦੇ ਚਰਨਾਂ ਕਮਲਾਂ ਦੇ ਵਿੱਚ ਉਚਾਰਨ ਵਿੱਚ ਮਹਾਰਾਜ ਆਪਦੇ ਚਰਨ ਮੇਰੇ ਹਿਰਦੇ ਚ ਵਸਣ ਇਸ ਪ੍ਰਕਾਰ ਉਚਾਰਨ ਕਰ ਜਸ ਦੇ ਤਾਈ ਦਰਸ ਪਿਆਸ ਮੇਰੂ ਮਨ ਮੋਹੇ ਗਰੀਬ ਨੂੰ ਆਜ ਜੀ ਆਪਦੇ ਦਰਸ਼ਨਾਂ ਦਾ ਪਿਆਸਾ ਹੋਇਆ ਮੇਰਾ ਮਨ
आपके चरणों के प्यार च मोहित हो रहा है। हर पंख लगाए मलीचे साडे अंदर इना चाव है जे बाजारा चो खंभ विकदे मिल जाण, खंभ लैके उड के तुहानू मिल पईए, इना साडा प्यार है सच्चे पातशाह आपके नाल मिलन दा, जे उडारी नाल तुसी मिल सको। इसे प्रकार हे हरी वराग दे विवेक रूपी दो खंभ लैके उड के मिल जाइए, परोख ते अपरोख ज्ञान रूपी दो खंभ लैके मिल जाइए। एक आवनी जिहड़ी शरण लैनी, एक तां इह खंभ है, एक जिहड़ा तेरे नाम का सिमरन करना है। निकसरे पंखी सिमर हर पाख, जिहड़ा एक सिमरन करना इह खंभ है, ते एक जिहड़ी महाराज दी शरण लैनी है हिरदे विच, इह दो खंभां दे नाल उडारी मार के महाराज आप नूं मिल पईए। आप कृपा करो रहाओ, खोजत खोजत मार्ग पाए। खोजिया वेदा नूं, खोजिया शास्त्रा नूं, खोजिया सिमरतियां नूं, सत्संगत द्वारा मार्ग ज्ञान दा रस्ता प्राप्त किया है। साधु सेव करीजे, असली तत् निकलिया कि साध संगत दी सेवा करिए ते परमार्थ दा रस्ता सुरती के मार्ग चल के उल्टी नजर प्रगासी, मन विचार वेख ब्रह्म ज्ञानी कौन गृही कौन उदासी, ए साध संगत करके रास्ता प्राप्त हुंदा है। तार अनुग्रह स्वामी मेरे, हे मेरे स्वामी अकाल पुरख वाहिगुरु, साडे ते आप अनुग्रह कृपा दृष्टि धारो करो जी। नाम महारस पीजे, सानू महाराज नाम जो महारस ब्रह्मानंद देण वाला है ਉਹ ਪਿਆਉਣਾ ਕਰੋ, ਅਸੀਂ ਪੀਜਿਆ ਪੀਣਾ ਕਰੀਏ, ਕਿਰਪਾ ਕਰੋ। ਤਰਾਹ ਤਰਾਹ ਕਰ ਸਰਨੀ ਆਏ, ਰੱਖਿਆ ਕਰੋ ਪਾਹੀ ਮਾਂ ਸ਼ਰਨ ਹਾਂ ਸ਼ਰਨ ਹਾਂ, ਰੱਖਿਆ ਕਰੋ ਰੱਖਿਆ ਕਰੋ। ਕਿਉਂ ਕਰਕੇ ਮਾਤਾ ਦੇ ਗਰਭ ਜਿਵੇਂ ਰੱਖਿਆ ਕੀਤੀ ਹੈ, ਇਵੇਂ ਇਸ ਲੋਕ ਚ ਪ੍ਰਾਪ ਵਕਾਰਾਂ ਤੋਂ ਰੱਖਿਆ ਕਰੋ। ਇਉਂ ਬੇਨਤੀ ਕਰਦੇ ਹੋਏ ਆਪਦੀ ਸ਼ਰਨ ਵਿਚ ਆਏ ਹਾਂ। ਜਲ ਤੋ ਕਿਰਪਾ ਕੀਜੇ ਮਹਾਰਾਜ, ਜਿਵੇਂ ਮਾਤਾ ਦੇ ਗਰਭ ਵਿਚ ਜਲਦਿਆਂ ਹੋਇਆਂ ਨੂੰ ਮਾਤਾ ਦੇ ਗਰਭ ਦੀ ਅੱਗ ਜਲਣ ਨੂੰ ਦਿੱਤਾ ਸੀ, ਇਵੇਂ ਕ੍ਰਿਸ਼ਨਾ ਦੀ ਅੱਗ ਵਿਚ ਸੰਸਾਰ ਜਲ ਰਿਹਾ ਹੈ, ਮਾਇਆ ਦੀ ਇੱਛਾ ਰੂਪੀ ਅੱਗ ਜਲ ਰਿਹਾ ਹੈ, ਈਰਖਾ ਰੂਪੀ ਅੱਗ ਜਲ ਰਿਹਾ ਹੈ, ਕ੍ਰੋਧ ਰੂਪੀ ਅੱਗ ਜਲ ਰਿਹਾ ਹੈ, ਕਾਲ ਰੂਪੀ ਅੱਗ ਜਲ ਰਿਹਾ ਹੈ। ਕਿਰਪਾ ਕਰਕੇ ਬਚਾ ਲਓ ਆਪ। ਕਰ ਗਹਿ ਲਿਹੂ ਦਾਸ ਆਪਣੇ ਕੋ, ਹੇ ਮਹਾਰਾਜ ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਦੇ ਸੇਵਕ ਬਣਾ ਲਓ ਸਾਨੂੰ। ਨਾਨਕ ਆਪਣੂ ਕੀਜੈ, ਹੇ ਮਹਾਰਾਜ ਸਾਡੇ ਤੇ ਮਿਹਰ ਕਰੋ, ਆਪਣਾ ਬਣਾ ਲਓ ਤਾਂ ਸਾਡੀ ਰੱਖਿਆ ਹੋ ਸਕਦੀ ਹੈ। ਮਲਾਰ ਮਹੱਲਾ ਪੰਜਵਾਂ, ਪ੍ਰਭ ਕੋ ਭਗਤ ਬਛਲ ਬਿਰਦਾਏ। ਸਾਧ ਸੰਗਤ ਜੀ ਨੂੰ ਇਸ ਤਰ੍ਹਾਂ ਬੇਨਤੀ ਕੀਤੀ, ਮੇਰੇ ਵਾਹਿਗੁਰੂ ਦਾ ਭਗਤੀ ਕਰਨ ਵਾਲਿਆਂ ਦੇ ਨਾਲ ਪਿਆਰ ਕਰਨਾ ਜਿਵੇਂ ਬੱਚਾ ਗਊ ਨਾਲ ਪਿਆਰ ਕਰਦਾ, ਬੱਚੇ ਨਾਲ ਗਊ ਪਿਆਰ ਕਰਦੀ ਐ ਭਗਤ ਮਹਾਰਾਜ ਨਾਲ ਪਿਆਰ ਕਰਦੇ ਹੈ, ਤੇ ਭਗਤਾਂ ਨਾਲ ਮਹਾਰਾਜ ਸਾਹਿਬ ਪਿਆਰ ਕਰਦੇ, ਭਗਤਾਂ ਨਾਲ ਵਰਸਲ ਪਿਆਰ ਕਰਨ ਦਾ ਬਿਰਦ ਹੈ ਸੱਚੇ ਪਾਤਸ਼ਾਹ ਦਾ ਪਰਣਾ ਹੈ, ਜੋ ਭਗਤੀ ਕਰਦੇ ਉਹਨਾਂ ਨਾਲ ਪਿਆਰ ਕਰਦਾ ਹੈ। ਨਿੰਦਕ ਮਾਰ ਚਰਨ ਤਲ ਦੀਨੇ, ਜਿਹੜੇ ਮਹਾਰਾਜ ਦੇ ਪਿਆਰਿਆਂ ਦੀ ਅਣਹੋਈ ਨਿੰਦਿਆ ਕਰਦੇ ਸੀ ਉਹਨਾਂ ਨੂੰ ਮਾਰ ਕੇ ਸਮਦਮ ਰੂਪੀ ਸਾਧਨਾ ਦੇ ਪੈਰਾਂ ਦੇ ਥੱਲੇ ਭਗਤਾਂ ਦੇ ਦੇਵਤਾ ਆਪਣੂ ਜਸ ਵਰਤਾ, ਆਪਦਾ ਜਸ ਸਾਰੀ ਦੁਨੀਆਂ ਚ ਵਰਤਾਤਾ ਭਗਤਾਂ ਦੀ ਰੱਖਿਆ ਕਰਨ ਰੂਪ, ਆਪਦਾ ਜਸ ਭਗਤਾਂ ਦੇ ਉੱਤੇ ਵਰਤਾਉਣਾ ਕੀਤਾ ਕਿ ਪਰਮੇਸ਼ਰ ਦਾ ਜਸ ਗਾਉਣੇ ਕਰਕੇ ਭਗਤਾਂ ਦੀ ਰੱਖਿਆ ਕੀ ਹੋਈ ਹੈ। ਰਹਾਉ ਜੈ ਜੈਕਾਰ ਕੀਨੂ ਸਭ ਜਗ ਮਹਿ, ਸਾਰੇ ਸੰਸਾਰ ਚ ਆਪਦੇ ਪਿਆਰਿਆਂ ਦਾ ਜੈ ਜੈਕਾਰ ਜਿੱਤ ਹੋਈ ਹੈ, ਜੈ ਜੈਕਾਰ ਧੰਨਵਾਦ ਕਰਦਾ ਹੈ ਸਾਰਾ ਜਗਤ। ਦਇਆ ਜੀਵਨ ਮਹਿ ਪਾਇਓ, ਇਹ ਸਾਰਿਆਂ ਜੀਵਾਂ ਚ ਦਇਆ ਦ੍ਰਿਸ਼ਟੀ ਪਾਤੀ, ਸਾਰੇ ਜੀ ਦੇਖ ਕੇ ਪ੍ਰਸੰਨ ਹੁੰਦੇ ਹਨ। ਕੰਠ ਲਾਏ ਆਪਣੂ ਦਾਸ ਰੱਖਿਓ, ਆਪਦੇ ਜਿਹੜੇ ਸੱਚੇ ਪਾਤਸ਼ਾਹ ਦੇ ਸੇਵਕ ਹਨ ਉਹਨਾਂ ਨੂੰ ਅਭੇਦ ਰੂਪੀ ਨਿਸ਼ਚੇ ਰੂਪੀ ਕੰਠ ਨਾਲ ਲਾ ਕੇ ਆਪਦੇ ਸੇਵਕਾਂ ਦੀ ਰੱਖਿਆ ਕੀਤੀ ਹੈ ਮਹਾਰਾਜ ਨੇ। ਤਾਤੀ ਵਾਓ ਨਾ ਲਾਇਓ, ਤੱਤੀ ਹਵਾ ਮਾਤਾ ਦੇ ਗਰਭ ਦੀ, ਤੱਤੀ ਹਵਾ ਲੋਆ, ਤੱਤੀ ਹਵਾ ਥੋੜੇ ਮਾਤਰ ਦੁੱਖ, ਤੱਤੀ ਹਵਾ ਕ੍ਰੋਧ ਦੀ, ਈਰਖਾ ਦੀ, ਮਾਇਆ ਦੀ, ਨਰਕ ਦੀ,
कोई नहीं लगन दी लाई नहीं है। अंगीकार कियो मेरे स्वामी, मेरे स्वामी अकाल पुरख मालक ने आपदे सेवक जान के अंगीकार पख कीता है, रक्षा की सचे पातशाह ने। धम पाओ मीट सुखायो, जिहड़ा भरम सी जमण मरण दे देण वाला इनू मेट करके सत प्रकार दा भय जिहड़ा सी मेट के सुख स्वरूप दा अंदर आके जिहड़ा प्राप्त होना है ये सुख आके प्राप्त होया है। महा आनंद करो दास हर के, हे हरि दे सेवक संत जनो बड़े भारी आनंद नु मानना करो तुसी। नानक विश्वास मन आए, सतगुरु जी कहंदे जिन्हां नु भरोसा आ गया महाराज दे उत्ते ओ निहाल हो गए है, उन्हां वाके आवागमन नहीं, आप मुक्त मुक्त करे संसार। नानक दे जन को सदा नमस्कार, ये भरोसा आ गया जिन्हां दे धनो पुरखा ने परमेश्वर दे भरोसे नाल ही अमो राम भरोसो पाए भरोसा पाता है, जिस भरोसे करके साध संगत जी जीव सदा वास्ते कल्याण पाउंदे है। ते बिना भरोसे तो भाई शेखियां मारन च कोई नहीं, जो भरोसे वाले उन्हां दे बेड़े मारा साहब पार कर देंदे हन। अंगीकार कियो मेरे स्वामी, ब्रह्म पाओ मेट सुखायो, आनंद करो दास हर के, नानक विश्वास मन आयो। वाहिगुरु जी का खालसा वाहिगुरु जी की फतेह। वाहिगुरु जी का खालसा वाहिगुरु जी की फतेह। राग मलार महला पंजवा, चौपदी घर दूजा एक ओंकार, सतगुर प्रसाद गुरमुख दीसा ब्रह्म पसार। वाहिगुरु जी का खालसा वाहिगुरु जी की फतेह। सतगुरु जी साजी नवाजी, गुरु खालसा साध संगत जीओ, सतगुरु अर्जन देव महाराज साहब जी च्यों च्यों पौड़ियां वाले शब्द उच्चारण करदे हन दूजे घर सुरतार के, एको दायतु परमेश्वर सारिया का प्रकाश सतगुरां की कृपा नाल मिलता है। सतगुरु महाराज साहब सतगुरां की महिमा संगतां दे प्रसाए उचारण करके आपां नूं सिख्या बख्शदे हन। राग मलार महला पंजवा, चौपदी घर दूजा एक ओंकार, सतगुर प्रसाद गुरमुख दीसा ब्रह्म पसार। हे भाई, सतगुरां द्वारा ये दिस सकदा है कि ब्रह्म आत्मा का जो पसारा है सारा परमेश्वरी पसारे च पसरिया होया है, ते आप ही पसारा करन वाला है। ये मुखी सतगुरां द्वारा ही दिस सकदा है कि ब्रह्म आत्मा का सारे पसारा है, ते गुरमुखां नूं सतगुरु की कृपा करके दिसदा है कि ब्रह्म आत्मा का सारे पसारा है। गुरमुख त्रै गुणियां विस्थार, ये गुरां द्वारा ही समझ पै सकती है कि तिना गुणा का ही विस्तार सारा है, राजसी तामसी शांत की त्रिगुणियां कौन है मन, ये मन का ही सारा, मन ते उपजा मनमान समाए सारा विस्तार है, ये भी सतगुरु मुखी द्वारा ही पता लगता है। गुरमुख नाद वेद विचार, अते सतगुरु साहब द्वारा ही पता लगता है कि नाद वेद विचार, नाद शब्दां दा वेदां दी विचार दा, ये भी गुरां द्वारा ही प्रगट प्राप्त हुंदा है। सतगुरु मुखी साडे नाद शब्द हन, सतगुरु ही साडे वेद हन, सतगुरु ही साडे तत्तों दा सोहण रूप विचार हनगे। गुरमुख दिस नाद वेद विचार, गुरां द्वारा ही नाद जो ब्रह्म है उसके वेद ज्ञान का विचार प्राप्त हुंदा है। बिन गुर पूरे घोर अंधार, बिना सतगुरु पूरियां तो भयानक अंधेरा है, समझ नहीं किसी नूं पै सकदी आत्म स्वरूप दी। मेरी मन गुर गुर करत सदा सुख पाई, के मेरे प्यारे मन गुरु महाराज साहब दे परम पवित्र नाम दा अभ्यास करदिया होया मन बाणी शरीर करके
ਸਦਾ ਸੁਖ ਸਰੂਪ ਨੂੰ ਪਾਈਦਾ ਹੈ। ਗੁਰ ਉਪਦੇਸ਼ ਹਰ ਹਿਰਦੈ ਵਸਿਓ, ਜਿਨ੍ਹਾਂ ਦੇ ਹਿਰਦੇ ਚ ਗੁਰਾਂ ਦੇ ਉਪਦੇਸ਼ ਦੁਆਰਾ ਪਰਮੇਸ਼ਰ ਹਿਰਦੇ ਵੀ ਵਸ ਗਿਆ ਹੈ। ਸਾਸ ਗਿਰਾਸ ਆਪਣਾ ਖਸਮ ਧਿਆਈ, ਉਹਨਾਂ ਨੂੰ ਨਿਸ਼ਚਾ ਹੋਇਆ ਗੁਰਮੁਖਾਂ ਨੂੰ ਕਿ ਆਉਂਦੇ ਜਾਂਦੇ ਸਵਾਸ ਨਾਲ ਗ੍ਰਾਹੀ ਖਾਂਦਿਆਂ ਹੋਇਆਂ ਵੀ ਗ੍ਰਸਦਿਆਂ ਅੰਦਰ ਨੂੰ ਸਾਹ ਖਿੱਚਦਿਆਂ ਬਾਹਰ ਨੂੰ ਸਾਹ ਕੱਢਦਿਆਂ ਹੋਇਆਂ ਆਪਣੇ ਮਾਲਕ ਅਕਾਲ ਪੁਰਖ ਨੂੰ ਧਿਆਉਣਾ ਕਰੀਏ। ਰਹਾਉ ਗੁਰ ਕੇ ਚਰਨ ਵਿਟਹੁ ਬਲ ਜਾ, ਸਤਿਗੁਰੂ ਸਾਹਿਬ ਦੇ ਪਵਿੱਤਰ ਜੋ ਚਰਨ ਕਮਲ ਪੂਜਨੀਕ ਹਨ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਸੋ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰਸਿੱਖੀ ਸੋ ਥਾਨ ਪਾਲਿਆ ਲੈ ਧੂੜ ਮੁਖ ਲਾਵਾ। ਸਤਿਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਦੇ ਉੱਪਰੋਂ ਵਿੱਟੋਂ ਉੱਪਰੋਂ ਬਲਿਹਾਰ ਕੁਰਬਾਨ ਜਾਈਏ। ਗੁਰ ਕੀ ਗੁਣ ਆਨ ਦਿਨ ਨਿਤ ਗਾ, ਸਤਿਗੁਰੂ ਸੱਚੇ ਪਾਤਸ਼ਾਹ ਦੇ ਗੁਣਾਂ ਨੂੰ ਨਿਤਾ ਪ੍ਰਤੀ ਗਾਉਣਾ ਕਰੋ। ਗੁਰ ਕੀ ਧੂੜ ਕਰੋ ਇਸ ਨਾਲ, ਸਤਿਗੁਰੂ ਸਾਹਿਬ ਜੀ ਦੀ ਧੂੜੀ ਚ ਇਸ਼ਨਾਨ ਕਰਨਾ ਕਰੋ। ਸਾਚੀ ਦਰਗਹਿ ਪਾਈਐ ਮਾਂ, ਇਸ ਤਰ੍ਹਾਂ ਦੀ ਜੋ ਸਰਧਾ ਹੋਵੇਗੀ ਸੱਚੀ ਦਰਗਾਹ ਸੱਚਖੰਡ ਵਿੱਚ ਸਤਿਕਾਰ ਪਾਵਾਂਗੇ। ਸੱਚੀ ਦਰ ਜੋ ਗਏ ਅੰਦਰ ਤੁਰਿਆ ਪਦ ਰੂਪ ਜਗ੍ਹਾ ਹੈ, ਉਹਦੇ ਚ ਮੰਨਣ ਗਿਆਨ ਪਾਵਾਂਗੇ। ਗੁਰ ਬੋਹਿਤ ਭਵ ਜਲ ਤਾਰਨ ਹਾਰ, ਗੁਰੂ ਮਹਾਰਾਜ ਸਾਹਿਬ ਜੀ ਤਾਂ ਨਾਮ ਦੇ ਜਹਾਜ਼ ਹਨ, ਸੰਸਾਰ ਸਮੁੰਦਰ ਤਾਰਨ ਵਾਲੇ ਹਨ, ਸ਼ਬਦ ਰੂਪੀ ਟਿਕਟ ਦੇ ਕਰਕੇ ਅਨੁਕੂਲੀ ਹਵਾ ਵਗਾ ਕੇ। ਗੁਰ ਭੇਟਿਆ ਨਾ ਹੋਈ ਜੂਨ ਅਵਤਾਰ, ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਜੂਨਾਂ ਵਿੱਚ ਨਹੀਂ ਉਤਰਨਾ ਹੁੰਦਾ, ਫਿਰ ਜਨਮ ਨਹੀਂ ਵਾਰ ਵਾਰ ਧਾਰੀ ਦੇ ਜੂਨਾਂ ਚ ਨਹੀਂ ਪਈਦਾ ਹੈ। ਗੁਰ ਕੀ ਸੇਵਾ ਸੂ ਜਨ ਪਾਏ, ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਟਹਿਲ ਨੂੰ ਉਹ ਪੁਰਖ ਪ੍ਰਾਪਤ ਕਰ ਸਕਦਾ ਹੈ। ਜਾ ਕਉ ਕਰਮ ਲਿਖਿਆ ਧੁਰ ਆਏ, ਜਿਨ੍ਹਾਂ ਨੇ ਧੁਰੋਂ ਨਿਸਕਾਮ ਕਰਮ ਕੀਤੇ ਹੈ ਪੂਰਵਲੇ ਜਨਮਾਂ ਚ, ਧੁਰੋਂ ਪਰਮੇਸ਼ਰ ਨੇ ਉਹ ਲਿਖਤ ਪਾਤੀ ਹੈ, ਇਸ ਜਨਮ ਚ ਆ ਕੇ ਉਹਨਾਂ ਨੂੰ ਲਾਭ ਪ੍ਰਾਪਤ ਹੋਇਆ ਹੈ। ਗੁਰ ਮੇਰੀ ਜੀਵਨ ਗੁਰ ਆਧਾਰ, ਸਤਿਗੁਰੂ ਸਾਹਿਬ ਜੀ ਸਾਡੇ ਜੀਵਨ ਜ਼ਿੰਦਗੀ ਹੈ, ਸਤਿਗੁਰੂ ਸਾਹਿਬ ਜੀ ਸਾਡੇ ਲੋਕ ਪਰਲੋਕ ਦਾ ਆਸਰਾ ਹਨ। ਗੁਰ ਮੇਰੀ ਵਰਤਣ ਗੁਰ ਪਰਿਵਾਰ, ਮੇਰਾ ਵਰਤਾਵਾ ਵੀ ਮੇਰੇ ਸਤਿਗੁਰੂ ਜੀ ਹੈ, ਮੇਰਾ ਪਰਿਵਾਰ ਵੀ ਗੁਰੂ ਮਹਾਰਾਜ ਸਾਹਿਬ ਹੈ। ਜਿਹੜਾ ਵਰਤਣ ਵਰਤਾਰਾ ਕਿਸੇ ਨਾਲ ਕਰਨਾ ਇਹ ਵੀ ਸਤਿਗੁਰਾਂ ਨਾਲ ਹੀ ਹੈ। ਪਰਿਵਾਰ ਜੋ ਦੇਵੀ ਸੰਪਦਾ ਰੂਪ ਹੈ ਇਹ ਵੀ ਸਤਿਗੁਰੂ ਹੀ ਹੈ ਸਾਡੇ। ਗੁਰ ਮੇਰਾ ਖਾਸਮ ਸਤਿਗੁਰ ਸਰਣਾਈ, ਸਤਿਗੁਰੂ ਸਾਹਿਬ ਜੀ ਮੇਰੇ ਮਾਲਕ ਹਨ, ਅਸੀਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਸ਼ਰਨ ਹਾਂ। ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ, ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਗੁਰੂ ਤਾਂ ਅਕਾਲ ਪੁਰਖ ਵਾਹਿਗੁਰੂ ਆਪ ਹੈ, ਜਿਸ ਦੀ ਕੀਮਤ ਨੀ ਕਿਸੇ ਦੇ ਪਾਸੋਂ ਪਾਈ ਜਾਂਦੀ, ਬੇਅੰਤ ਹੈ। ਮਲਾਰ ਮਹੱਲਾ ਪੰਜਵਾ, ਗੁਰ ਕੀ ਚਰਨ ਹਿਰਦੈ ਵਸਾਈ, ਇਹ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨ ਕਮਲ ਜੋ ਹਨ ਉਹਨਾਂ ਨੂੰ ਹਿਰਦੇ ਚ ਵਸਾਉਣਾ ਕੀਤਾ ਹੈ। ਕਰ ਕਿਰਪਾ ਪ੍ਰਭ ਆਪ ਮਿਲਾਏ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਆਪਦੇ ਨਾਲ ਆਪ ਹੀ ਮੇਲ ਲਿਆ ਹੈ। ਜਦੋਂ ਸਤਿਗੁਰਾਂ ਦੇ ਚਰਨ ਹਿਰਦੇ ਚ ਵਸਾਏ, ਅਕਾਲ ਪੁਰਖ ਵਾਹਿਗੁਰੂ ਨੇ ਪ੍ਰਭੂ ਨੇ ਆਪ ਹੀ ਮੇਲ ਲਏ। ਆਪਣੇ ਸੇਵਕ ਕੋ ਲਏ ਪ੍ਰਭ ਲਾਏ, ਆਪਣੇ ਸੇਵਕ ਨੂੰ ਮਹਾਰਾਜ ਸਾਹਿਬ ਆਪਦੇ ਚਰਨੀ ਆਪ ਹੀ ਲਾ ਲੈਂਦੇ ਹੈ, ਆਪਦੀ ਲਿਵ ਵਿੱਚ ਆਪ ਹੀ ਲਾ ਲੈਂਦੇ ਹਨ। ਤਾਂ ਕੀ ਕੀਮਤ ਕਹੀ ਨਾ ਜਾ, ਉਹ ਸੇਵਕ ਦੇ ਗੁਣਾਂ ਦੀ ਕੀਮਤ ਨਹੀਂ ਕਹੀ ਜਾਂਦੀ ਜਿਹਨੂੰ ਮਹਾਰਾਜ ਮੇਲ ਲੈਂਦੇ ਹਨ, ਇਸ ਪਰਮੇਸ਼ਰ ਦੇ ਉਪਕਾਰਾਂ ਦੀ ਕੀਮਤ ਵੀ ਕਿਸੇ ਦੇ ਪਾਸੋਂ ਕਹੀ ਨਹੀਂ ਜਾ ਸਕਦੀ। ਕਰ ਕਿਰਪਾ ਪੂਰਨ ਸੁਖਦਾਤੇ, ਹੇ ਪੂਰਨ ਸਾਰਿਆਂ ਥਾਂ ਦੇ ਵਿਆਪਕ, ਹੇ ਸਰਵ ਸੁਖਾਂ ਦੇ ਦਾਤੇ, ਕਿਰਪਾ ਦ੍ਰਿਸ਼ਟੀ ਕਰੋ ਆਪ। ਤੁਮੜੀ ਕਿਰਪਾ ਤੇ ਤੂੰ ਚਿਤ ਆਵੇ, ਹੇ ਮਹਾਰਾਜ ਜਦੋਂ ਆਪ ਦੀ ਕਿਰਪਾ ਦ੍ਰਿਸ਼ਟੀ ਹੋਵੇ ਉਦੋਂ ਆਪ ਸੱਚੇ ਪਾਤਸ਼ਾਹ ਚੇਤੇ ਆਉਂਦੇ ਹੋ। ਆਠ ਪਹਿਰ ਤੇਰੇ ਰੰਗ ਰਾਤੇ, ਅੱਠੇ ਪਹਿਰ ਤੇਰੇ ਪ੍ਰੇਮ ਰੰਗ ਚ ਰਤੇ ਹੋਏ ਹਨ ਪ੍ਰੇਮੀ ਤੇਰੇ। ਰਹਾਉ ਗਾਵਣ ਸੁਣਨ ਸਭ ਤੇਰਾ ਭਾਣਾ, ਹੇ ਮਹਾਰਾਜ ਜਿਹੜਾ ਗਾਉਣਾ ਹੈ ਤੇਰੇ ਗੁਣਾਂ ਨੂੰ ਜਾਂ ਸਰਵਣ ਕਰਨਾ ਹੈ ਇਹ ਸਭ ਤੇਰੀ ਰਜਾ ਵਿੱਚ ਹੈ। ਜਿਨ੍ਹਾਂ ਤੇ ਆਪ ਦੀ ਕਿਰਪਾ ਹੁੰਦੀ ਉਹ ਤੇਰੇ ਗੁਣਾਂ ਨੂੰ ਗਾਉਂਦੇ ਹੈ, ਉਹ ਹੀ ਮਹਾਰਾਜ ਸਾਹਿਬ ਤੇਰੇ ਨਾਮ ਨੂੰ ਸਰਵਣ ਕਰਦੇ ਹੈ। ਜਿਨ੍ਹਾਂ ਨੇ ਤੇਰਾ ਭਾਣਾ ਮੰਨਿਆ
ਉਹਨਾਂ ਦਾ ਗਾਵਿਆ ਸੁਣਿਆ ਨੇ ਸਫਲਾ ਹੈ। ਗਾਵਿਆ ਸੁਣਿਆ ਤਿਨਕਾ ਹਰ ਥਾਂ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੁਕਮ ਬੂਝੈ ਸੋ ਸਾਚ ਸਮਾਣਾ, ਜਿਹੜਾ ਆਪਦੇ ਹੁਕਮ ਨੂੰ ਬੁਝ ਲੈਂਦਾ ਹੈ ਉਹ ਸੱਚ ਸੁਖ ਵਿੱਚ ਸਮਾ ਜਾਂਦਾ ਹੈ, ਫਿਰ ਸੱਚ ਸਰੂਪ ਤੇਰੇ ਵਿੱਚ ਸਮਾ ਜਾਂਦਾ ਹੈ। ਹਉਮੈ ਦਾ ਮਿਟਣਾ ਹੁਕਮ ਦਾ ਬੁਝਣਾ ਹੈ, ਪਾਣੀ ਚੱਲਣਾ। ਜਪ ਜਪ ਜੀਵ ਹੈ ਤੇਰਾ ਨਾਮ, ਫਿਰ ਸੱਚੇ ਪਾਤਸ਼ਾਹ ਆਪਦੇ ਨਾਮ ਦਾ ਜਾਪ ਜਪ ਜਪ ਕੇ ਜਿਉਂਦੇ ਹੋ ਗਏ। ਕੁਝ ਬਿਨ ਦੂਜਾ ਨਾਹੀ ਥਾਉ, ਆਪ ਤੋਂ ਬਗੈਰ ਮਹਾਰਾਜ ਦੂਸਰਾ ਸਥਾਨ ਨਹੀਂ, ਸਾਨੂੰ ਹੋਰ ਕਿਸ ਦੇ ਆਸਰੇ ਰਹੀਏ। ਦੁੱਖ ਸੁਖ ਕਰਤੇ ਹੁਕਮ ਰਜਾ, ਇਹ ਕਰਤਾ ਪੁਰਖ ਜੀ ਦੁੱਖ ਤੇ ਸੁਖ ਦੀ ਜਿਹੜੀ ਪ੍ਰਾਪਤੀ ਹੈ ਇਹ ਆਪਦੇ ਹੁਕਮ ਵਿੱਚ ਹੀ ਇਹ ਰਜਾਈ ਪਰਮੇਸ਼ੁਰ, ਹੁਕਮ ਕਰਨ ਵਾਲੇ ਪਰਮੇਸ਼ੁਰ, ਜੋ ਜੀਆਂ ਦੇ ਸਾਡੇ ਮੰਦ ਕਰਮ ਕੀਤੇ ਉਹਨਾਂ ਅਨੁਸਾਰ ਦੁੱਖ ਮਿਲਦਾ ਹੈ, ਜੋ ਚੰਗੇ ਕਰਮ ਕੀਤੇ ਉਹਨਾਂ ਅਨੁਸਾਰ ਸੁਖ ਮਿਲਦਾ ਹੈ, ਇਹ ਆਪਦੀ ਆਗਿਆ ਵਿੱਚ ਹੀ ਹੈ ਸੱਚੇ ਪਾਤਸ਼ਾਹ ਜੀ। ਸਾਰੇ ਭਾਣੇ ਬਖਸ਼ ਭਾਣੇ ਦੀ ਸਜਾ, ਭਾਣੇ ਮਾਰਾ ਸਾਡੇ ਔਗਣਾਂ ਨੂੰ ਬਖਸ਼ ਲੈ, ਭਾਣੇ ਚ ਤੇਰੀ ਮਰਜ਼ੀ ਹੈ ਸਜ਼ਾ ਦੰਡ ਦੇ ਦੇ, ਕਿਰਪਾ ਕਰ ਤੂੰ ਜੀ ਉਹ ਬਖਸ਼ਿੰਦ ਹੈ, ਜਦੋਂ ਬਖਸ਼ੋਗੇ ਆਪ ਤਾਂ ਹੀ ਬਖਸ਼ੇ ਜਾਵਾਂਗੇ। ਦੋਹਾਂ ਸਿਰਿਆਂ ਕਾ ਕਰਤਾ ਆਪ, ਦੋਹਾਂ ਸਿਰਿਆਂ ਦਾ ਲੋਕ ਪ੍ਰਲੋਕ ਦਾ, ਗੁਰਮੁਖਾਂ ਮਨਮੁਖਾਂ ਦਾ, ਆਸਤਕਾਂ ਨਾਸਤਕਾਂ ਦਾ, ਦੇਵਤਿਆਂ ਦੈਂਤਾਂ ਦਾ, ਇਸ ਪ੍ਰਕਾਰ ਸਾਰਿਆਂ ਦਾ ਕਰਤਾ ਤੂੰ ਆਪ ਹੀ ਹੈ ਸੱਚੇ ਪਾਤਸ਼ਾਹ। ਕੁਰਬਾਨ ਜਾਈ ਤੇਰੇ ਪ੍ਰਤਾਪ, ਆਪਦੇ ਤੇਜ ਪ੍ਰਤਾਪ ਤੋਂ ਕੁਰਬਾਨ ਬਲਿਹਾਰ ਜਾਈਏ ਅੰਤਰਜਾਮੀ। ਤੇਰੀ ਕੀਮਤ ਤੂੰ ਹੈ ਜਾਣ ਹੈ, ਫਿਰ ਮਹਾਰਾਜ ਆਪਦੀ ਪ੍ਰਾਪਤੀ ਜਿਹੜੀ ਕੀਮਤ ਮੁੱਲ ਹੈ ਤੂੰ ਆਪ ਹੀ ਜਾਣਦਾ ਹੈ। ਤੂੰ ਆਪੇ ਬੂਝੈ ਸੁਣ ਆਪ ਵਖਾਣ ਹੈ, ਤੂੰ ਆਪ ਹੀ ਮਹਾਰਾਜ ਜੀ ਬੂਝੈ ਸਿੱਖੋ ਕੇ ਪੁੱਛਦਾ ਹੈ, ਆਪ ਹੀ ਸੱਚੇ ਪਾਤਸ਼ਾਹ ਗੁਰਾਂ ਦੇ ਪਾਸੋਂ ਪੁੱਛਦਾ ਹੈ, ਆਪ ਹੀ ਸਰੋਤਾ ਹੋ ਕੇ ਸਰਦਾ ਸਾਧੂ ਪਿਤਾਨਾਂ ਨਾਲ ਸੁਣਦਾ ਹੈ, ਆਪ ਹੀ ਗੁਰੂ ਹੋ ਕੇ ਵਖਿਆਨ ਕਰਦਾ ਹੈ। ਫੇਰ ਪੜੋ, ਤੂੰ ਆਪੇ ਬੂਝ ਹੈ ਸੁਣ ਆਪ ਵਖਾਣ ਹੈ, ਤੂੰ ਸੱਚੇ ਪਾਤਸ਼ਾਹ ਆਪ ਹੀ ਸਾਰਿਆਂ ਦੇ ਜਿਵੇਂ ਉਤਪੱਤੀ ਕਰਦਾ ਇਸ ਗੱਲ ਨੂੰ ਬੁਝਦਾ ਹੈ, ਆਪ ਹੀ ਸਾਰਿਆਂ ਦੀਆਂ ਅਰਜ਼ਾਂ ਨੂੰ ਸੁਣਨ ਵਾਲਾ ਹੈ, ਆਪ ਹੀ ਉਹਨਾਂ ਦੇ ਉੱਤਰਾਂ ਦਾ ਕਥਨ ਕਰਨ ਵਾਲਾ ਹੈ, ਤੂੰ ਆਪੇ ਬੂਝ ਹੈ, ਆਪ ਹੀ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਜਿਗਿਆਸੂ ਹੋ ਕੇ ਬੁਝਦਾ ਹੈ, ਆਪ ਹੀ ਸਤਿਗੁਰੂ ਹੋ ਕੇ ਵਖਿਆਨ ਕਰਦਾ ਹੈ, ਆਪ ਹੀ ਸਰੋਤਾ ਹੋ ਕੇ ਸੁਣਦਾ ਹੈ। ਸੇਈ ਭਗਤ ਜੋ ਤੁਧ ਭਾਣੇ, ਹੇ ਮਹਾਰਾਜ ਜੋ ਆਪ ਨੂੰ ਭਾਗੇ ਉਹ ਆਪ ਜੀ ਦੇ ਭਗਤ ਹਨ। ਨਾਨਕ ਤਿਨਕਾ ਸਤ ਕੁਰਬਾਨ, ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਪਿਆਰਿਆਂ ਤੋਂ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਜਾਈਏ। ਮਲਾਰ ਮਹੱਲਾ ਪੰਜਵਾਂ, ਪਰਮੇਸ਼ਰ ਹੋਆ ਦਇਆਲੂ, ਸਾਧ ਸੰਗਤ ਜਦੋਂ ਪਾਰ ਬ੍ਰਹਮ ਪਰਮੇਸ਼ਰ ਦਇਆਲੂ ਹੋਇਆ, ਮੇਘ ਵਰਸੈ ਅੰਮ੍ਰਿਤ ਧਾਰ, ਉਸ ਵੇਲੇ ਬੱਦਲ ਦੀ ਵਰਖਾ ਹੁੰਦੀ, ਅੰਮ੍ਰਿਤ ਦੀਆਂ ਧਾਰਾਂ ਵਗਦੀਆਂ ਹਨ ਗੀਆਂ, ਇਸੇ ਪ੍ਰਕਾਰ ਸਤਿਗੁਰੂ ਬੱਦਲ ਵਰਸਦੇ ਆ ਸ੍ਰਿਸ਼ਟੀ ਦੀ ਖੁਸ਼ਕੀ ਚੱਕਣ ਵਾਸਤੇ ਅੰਮ੍ਰਿਤ ਨਾਮ ਦੀਆਂ ਧਾਰਾਂ। ਸਗਲੇ ਜੀ ਜੰਤ ਤ੍ਰਿਪਤਾਸੇ, ਸਾਰੇ ਜੀ ਜੰਤ ਛੋਟੇ ਵੱਡੇ ਵਰਖਾ ਦੇ ਹੋਣੇ ਕਰਕੇ ਕਾਲ ਚੱਕਿਆ ਜਾਂਦਾ, ਤ੍ਰਿਪਤ ਹੋ ਜਾਂਦੇ ਅਰਸੇ ਕਰਕੇ, ਇਸੇ ਪ੍ਰਕਾਰ ਸਾਰੇ ਜੀ ਜੰਤ ਜਿਤਨੇ ਹੈ ਸਾਰੇ ਸਤਿਗੁਰੂ ਦੇ ਉਪਦੇਸ਼ ਕਰਕੇ ਅਰਸੇ ਕਰਕੇ ਤ੍ਰਿਪਤ ਹੋ ਗਏ। ਕਾਰਜ ਆਏ ਪੂਰੇ ਰਾਸੇ, ਉਹਨਾਂ ਦੇ ਲੋਕ ਪ੍ਰਲੋਕ ਦੇ ਭਲੇ ਦੇ ਕਾਰਜ, ਮੁਕਤ ਦੇ, ਗਿਆਨ ਦੇ ਸਾਰੇ ਪੂਰੇ ਰਾਸ ਆ ਗਏ ਸਚਿਆਈ ਚ। ਸਦਾ ਸਦਾ ਮਨ ਨਾਮ ਸਮਾਲ, ਮਨ ਕਰਕੇ ਸਦਾ ਸਦਾ ਪਰਮੇਸ਼ਰ ਦੇ ਨਾਮ ਨੂੰ ਯਾਦ ਕਰਦੇ ਹੈ। ਗੁਰ ਪੂਰੇ ਕੀ ਸੇਵਾ ਪਾਇਆ, ਜਿਸ ਕਿਸੇ ਨੂੰ ਪ੍ਰਾਪਤ ਕੀਤਾ ਪੂਰਨ ਸਤਿਗੁਰਾਂ ਦੀ ਟਹਿਲ ਕਰਕੇ ਪਾਇਆ ਹੈ ਪਰਮੇਸ਼ਰ ਨੂੰ। ਇੱਥੇ ਉੱਥੇ ਨਿਭ ਹੈ ਨਾਮ, ਇਸ ਲੋਕ ਚ ਵੀ ਪ੍ਰਲੋਕ ਚ ਵੀ ਮਹਾਰਾਜ ਸਦਾ ਬਖਸ਼ਿਆ ਹੋਇਆ ਨਾਮ ਸਾਧ ਸਿਰ ਤੋਂ ਨਿਭਦਾ ਹੈ। ਰਹਾਉ ਦੁੱਖ ਭੰਨਾ ਪਹਿ ਭੰਜਨ ਹਾਰ, ਉਹ ਪਰਮੇਸ਼ਰ ਦਾ ਨਾਮ ਦੁੱਖ ਭੰਨਾ ਹੈ ਨਾ, ਦੁੱਖਾਂ ਨੂੰ ਭੰਨਣ ਵਾਲਾ ਹੈ, ਭੈ ਨੂੰ ਵੀ ਭੰਨਣ ਵਾਲਾ ਹੈ, ਜਿਸ ਨੇ ਜੰਮਣ ਮਰਨ ਦੇ ਦੁੱਖਾਂ ਨੂੰ, ਜਨਮ ਦੇ ਦੁੱਖ ਨੂੰ ਭੰਨਿਆ ਹੈ, ਹੁਣ ਕਾਲ ਦੇ ਭੈ ਨੂੰ ਵੀ ਭੰਨਣ ਵਾਲਾ ਉਹੀ ਹੈ। ਦੁੱਖ ਭੰਨਾ ਗਰਭ ਦੇ ਦੁੱਖਾਂ ਨੂੰ ਭੰਨਿਆ, ਇਸ ਦੁਨੀਆਂ ਦੇ ਕਾਮ ਕਰੋ ਦੇ ਦੁੱਖਾਂ ਨੂੰ ਭੰਨਿਆ ਹੈ,
एक जमदे भैन भी भन वाला है अपनिया जिया की सार आपदे जिया जनता की आप ही सचे पातशाह सार संभाल की है रखन हार सदा मेहरबान वो रखा करने वाला परमेश्वर सदा मेहरबानी करने वाला मेहरबान है सदा सदा जाइए कुर्बान उस वाहेगुरु तो सदा सदा हमेशा कुर्बान बलिहार जाइए काल गवाया करता करता पुरख ने यह दुर्भिख पिया सी काल पिया सी ए भी गवाता जेड़ा संसार दे अंदर भजन सिमरन दा काल पिया होया सी गुरु नानक रूप होके बदल होके बरखा बरसा के भजन सिमरन दा जल वाह के पा के सारे दे काल जेड़ा सी अंदर परमेश्वर दे भजन सिमरन दी प्रफुल्लता करके ये काल आप ही गवाता है सदा सदा मन तिस नू जाप हे मेरे मनो सदा सदा उस अकाल पुरख दा जाप कर दृष्ट धार राखी सब जंत जिन्हें जी जंत सी सारे नू कृपा दृष्टि धार के सचे पातशाह रख लिया गुण गावो नित नित भगवान हे प्यारो नितों परती भगवंत जो खट भगन सपन परमेश्वर है ओदे गुणा नू गाया करो इको करता आप ही आप इको ही आप करता पुरख है अपना आप जगत नू रचन वाला हर के भगत जान है परता जो हरी दे संत भगत है ओ मारे तेज प्रताप नू जानदे हन नावे की पैज रखदा आया ओ नाम जपन वालिया दी पैज सचे पातशाह रखदा आया है जो नाम जपदे है उन्हां दी पैज आप दे नाम दी आप लगिया है उस नू पैज प्रतिज्ञा रखदा आया है नानक बोले तिसका बोला ये वचन असि अपनी वालों नहीं कहिंदे सतगुरु अर्जन देव जी कहिंदे हन उस वाहिगुरु दे बुलाए हुए वचन बोलदे हां बलार महला पंजवा गुर शरण आई सगल निधान सतगुरु साहब दी शरण पैने करके सारे खजाने गुणा दे नौ निधियां 18 सिद्धियां सब गुणा दे खजाने प्राप्त हो जाते हैं साची दरगाह पाईए मान सची दरगाह सतसंगत विच सची दरगाह बकुंठ विच मान सत्कार पाईदा है भ्रम पाओ दुख दर्द सब जा जेड़ा भरम है पंज प्रकार का सत प्रकार का भय है दुख है जम्मू मरण का दर्द विद्या दियां पीड़ा है सब चलिया जानियां हैं साध संग साध हर गुण गा जे करके सत्संग मिल करके सदा वास्ते मारे दे गुणा नू गाउणा करिए मन मेरे गुर पूरा साला हे मेरे प्यारे मन पूर्ण सतगुरां दी सिफत कर हर वक्त नाम निधान जपो दिन रात रात दिन नाम दा खजाना गुणा तो लैके जाप करो मन चिंदे फल पाए जो मन वांछत धर्म अर्थ काम फल चाहोगे वो सारे फल पा लोगे रहाओ सतगुर जीवड अवर ना को सतगुर जिडा वड्डा कोई अवर स्थान च नहीं है गुर जैसा नहीं को देव गुर पार ब्रह्म परमेश्वर सोए सो गुरु साहब तो पार ब्रह्म परमेश्वर है परमेश्वर सतगुरु नानक देव सो आप ही जन्म मरण दुख ते राख जो सानू जमन मरण दे दुखां तो सतगुरु जी रखण वाले हन माया बिख फिर बौड़ ना चख ओ पुरख फिर माया दी जहर नू फेर नहीं चखदा खांदा नहीं जहर खा के मरदा नहीं माया दे जेड़े विषय है इना दे स्वाद नहीं चखदा धारण करदा फिर गुर की महिमा कथन ना जा सतगुरु साहब दी वडियाई कथन नहीं कीती जा सकदी गुर परमेश्वर साचा ना गुरु साहब का अकाल पुरख आप है सच्चे नाम दी दात देने वाले सच संजम करनी सब साची उन्हां दा सच्चा साधन है ते उन्हां दी कमाई भी सारी सच्ची है भगती रूप सो मन निर्मल जो गुर संग राची सतगुरु साहब जी दा सच्चा संयम साधन दस्या है उपाय जो है कूड़ नू छड़ना सच दी कमाई करनी
ते जेड़ी भगती है कमाई ये भी सची है। सो मन निर्मल जो गुर संग राजी, ओ मन शुद्ध हो जाता जी दी चिबी बिरपी गुरु साहब नाल रज जांदी है। गुर पूरा पाईए वड भाग, पूर्ण सतगुरु उत्तम भागां करके प्राप्त करीदा है। काम क्रोध लोभ मन ते त्याग, काम दा फुरना क्रोध दा फुरना लोभ दा फुरना इन्हां नूं मन तो त्याग देईए। गुर कृपा गुर कर कृपा गुर चरण निवास, कृपा करो महाराज सतगुरु आपके चरणा का साडे हिरदे च निवास होवे। नानक की प्रभ पह अरदास, हे अकाल नानक की प्रभ सच अरदास, हे प्रभु साडी सच्ची अरदास है प्रवान करो कृपा करके। सतगुरु जी कहंदे हन राग मलार महला पंजवा, पड़ताल घर तीजा एक ओंकार सतगुर प्रसाद गुर मनार। पड़ताल छंद महाराज साहब उच्चारण कर दें जी, पाठ में ताल पैन जिस विच परमेश्वर की पड़ताल खोज होवे, जिस विच ताल ते ताल पवे, ऐसा पड़ताल छंद तीजे घर सरकार च उच्चारदे हन। एक अद्वैत रूप परमेश्वर ओंकार सारिआं दा प्रकाशक सतगुरां दी कृपा करके प्राप्त हुंदा है। गुर मनार प्रै दयार स्यों रंग किया, ते भाई गुरु साहब जी मनार नाओ सुंदर है, मनोहर हन गुरु महाराज, सारिआं दे मना दे आड़ी हनगे, सारिआं दे मना दे प्रेमी हनगे, गुरु महाराज साहब प्यार करन वाले हन। ते गुर मनार गुरु साहब नूं मनाउणा करिए अर बौड़ो ਪ੍ਰੈ ਦਿਆਰ, ਫਿਰ ਪਰਮੇਸ਼ਰ ਦੀ ਦਿਆਲਤਾ ਹੋਵੇਗੀ। ਗੁਰ ਮਨਾਰ ਜਿਨ੍ਹਾਂ ਨੂੰ ਗੁਰੂ ਸਾਹਿਬ ਨੂੰ ਮਨਾਉਣਾ ਕੀਤਾ ਹੈ ਪ੍ਰੇਮ ਦੇ ਨਾਲ, ਮਨਾਰ ਨਾਲ ਪਿਆਰ ਕੀਤਾ ਗੁਰੂ ਸਾਹਿਬ ਦੇ ਨਾਲ, ਜਿਨ੍ਹਾਂ ਨੂੰ ਗੁਰੂ ਪਿਆਰਿਆਂ ਦੇ ਨਾਲ ਹੈ, ਜੋ ਸਾਰਿਆਂ ਦੇ ਮਨ ਸਿਰੋਮਣੀ ਹੈ ਤੇ ਸਾਰਿਆਂ ਚ ਆਰ ਪ੍ਰਾਪਤ ਰੂਪ ਹਨ, ਉਹਨਾਂ ਤੇ ਪਿਆਰ ਪਰਮੇਸ਼ਰ ਵਾਹਿਗੁਰੂ ਦਿਆਲੂ ਹੋਇਆ ਹੈ। ਦਿਆਰ ਸਿਉਂ ਰੰਗ ਕੀ ਆ, ਉਹਨਾਂ ਦਿਆਲੂ ਅਕਾਲ ਪੁਰਖ ਦੇ ਨਾਲ ਪ੍ਰੇਮ ਪੈਦਾ ਕੀਤਾ ਹੈ। ਕੀਨੋ ਰੀ ਸਗਲ ਸਿੰਗਾਰ, ਉਹਨਾਂ ਰੀ ਸਖੀ ਖੜ ਸੰਪਤੀ ਰੂਪ ਤੇ ਅਤੇ ਵਿਰਾਗ ਵੀ ਖੜ ਸੰਪਤੀ ਮੋਹ ਮੁਖਿਆਦਕ ਸਾਰੇ ਸਾਧਨਾਂ ਦਾ ਸ਼ਿੰਗਾਰ ਉਹਨਾਂ ਦੀ ਸਖੀ ਕਰ ਲਿਆ ਹੈ। ਤਜੇ ਉਰੀ ਸਗਲ ਬਿਕਾਰ, ਇਹ ਸਖੀ ਉਹਨਾਂ ਨੂੰ ਬਕਾਰਾਂ ਨੂੰ ਕਾਮ ਆਦਕਾਂ ਨੂੰ ਸਾਰਿਆਂ ਨੂੰ ਛੱਡ ਦਿੱਤਾ ਹੈ। ਧਾਵ ਤੋਂ ਆਸਥਰ ਥੀ, ਜਿਹੜਾ ਮਨ ਵਾਸ਼ਨਾ ਕਰਕੇ ਦੌੜਦਾ ਸੀ ਇਹ ਹੁਣ ਇਸਤਤ ਹੋ ਗਿਆ ਤੁਰਿਆ ਪਦ ਵਿੱਚ। ਰਹਾਉ ਐਸੀ ਰੀ ਮਨ ਪਾਏ ਕੈ, ਇਸ ਪ੍ਰਕਾਰ ਰਿਹਾ ਭਾਈ ਮਨ ਵਿੱਚ ਜਿਨ੍ਹਾਂ ਨੇ ਪਰਮੇਸ਼ਰ ਦੇ ਆਨੰਦ ਨੂੰ ਪਾਉਣਾ ਕੀਤਾ ਹੈ। ਆਪ ਗਵਾਏ ਕੈ, ਆਪਾ ਭਾਵ ਉਹਨਾਂ ਨੂੰ ਹਿਰਦੇ ਚ ਗਵਾ ਕਰਕੇ, ਕਰ ਸਾਧਨ ਸਿਉਂ ਸੰਗ, ਸਾਧੂਆਂ ਮਹਾਤਮਾ ਦਾ ਜਿਨ੍ਹਾਂ ਨੂੰ ਸਾਸ ਗ੍ਰਾਸ ਨਹੀਂ ਵਿਸਰਦਾ ਉਹਨਾਂ ਦੀ ਸੰਗਤ ਨੂੰ ਸਰੀਰ ਕਰਕੇ ਕੀਤਾ ਹੈ। ਬਾਜੀ ਬਜੇ ਮਿਰਦੰਗ, ਉਹਨਾਂ ਦੇ ਮਿਰਦੰਗ ਸਾਧ ਸੰਗਤ ਜੀ ਬਾਜੇ ਮਰਦ ਸਤਨਾਮ ਵਾਹਿਗੁਰੂ ਵਾਜੇ, ਇਹ ਮਰਦੰਗ ਦੀ ਨਿਆਈ ਵਾਜੇ ਵੱਜਦੇ ਹੈ, ਅੰਦਰ ਤਤੰਤੀ ਦੇ ਚਰਮਕ ਆਦਿਕ ਮਰਦੰਗ ਆਦਿਕ ਵਾਜੇ ਵੀ ਸੁਣਦੇ ਹੈ। ਅਨਾਹਦ ਕੋਕਲਰੀ, ਅਤੇ ਅਨਾਹਦ ਇੱਕ ਰਸ ਹੱਦ ਤੋਂ ਰਹਿਤ ਇਹ ਮਰਦੰਗ ਵੱਜਦਾ ਹੁੰਦਾ, ਇਸ ਪ੍ਰਕਾਰ ਹੈ ਉਹਨਾਂ ਦੇ ਨਿਰਦ ਕੋਮਲ ਅੰਗ ਹਿਰਦੇ ਦੇ ਅੰਦਰੋਂ ਪਰਮੇਸ਼ਰ ਦੇ ਨਾਮ ਦੇ ਵਾਜੇ, ਰਾਮ ਨਾਮ ਦੇ ਵਾਜੇ ਵੱਜਦੇ ਹੈ ਸਤਨਾਮ ਦੇ, ਕਿਉਂ ਐਸਾ ਮਿਰਦ ਉਹਨਾਂ ਹਿਰਦਾ ਅੰਗ ਕੋਮਲ ਹੋ ਗਿਆ ਹੈ, ਮਿਰਦ ਹੋ ਗਿਆ ਹੈ, ਮਰਦੰਗ ਦੀ ਆਵਾਜ਼ ਦੀ ਨਿਆਈ ਹਰ ਵਕਤ ਨਾਮ ਦੀ ਧੁਨੀ ਬਣੀ ਰਹਿੰਦੀ ਹੈ। ਅਨਾਹਦ ਹੱਦ ਤੋਂ ਰਹਿਤ ਇੱਕ ਰਸ, ਅਨਾਹਦ ਕੋਕਲਰੀ, ਤੇ ਸੰਤਾਂ ਦੀ ਜਵਾਨ ਕੋਇਲ ਦੀ ਨਿਆਈ ਵਿਰਾਗ ਦੇ ਨਾਲ ਬੋਲਦੀ ਹੈ, ਜਾਂ ਬੁੱਧੀ ਕੋਇਲ ਦੀ ਨਿਆਈ ਗੁਣ ਗਾਉਂਦੀ ਹੈ। ਰਾਮ ਨਾਮ ਬੋਲੇ, ਅਤੇ ਰਾਮ ਦੇ ਨਾਮ ਦੇ ਤਾਈ ਉਹ ਬੋਲਦੇ ਹਨ। ਮਦਰ ਬੈਨ ਅਤ ਸੁਹੀਆ, ਮਧੁਰ ਮਿੱਠੇ ਬਚਨ ਬੋਲਦੇ, ਅਤਿਅੰਤ ਹੀ ਸੋਭਾ ਪਾਉਂਦੇ ਹਨ, ਅਤਿਅੰਤ ਹੀ ਸੋਭਨੀਕ ਹੋ ਰਹੇ ਹਨ। ਐਸੇ ਐਸੀ ਤੇਰੇ ਦਰਸ਼ਨ ਕੀ ਸੋਭ, ਹੇ ਮਹਾਰਾਜ ਜੀ ਤੇਰੇ ਦਰਸ਼ਨਾਂ ਦੀ ਪ੍ਰਾਪਤੀ ਕਰਕੇ ਸੋਭਾ ਹੋਈ ਹੈ। ਅਤ ਅਪਾਰ ਪ੍ਰੈ ਅਮੂਗ, ਅਤਿਅੰਤ ਹੀ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ,
हे प्यारिया मोह सफल हो गए हम सब गुणा करके हो तैसे ही संग संत बने। इसे प्रकार तेरे संत सत्यनंद रूप तेरे महाराज इस रूप लखणा ने इसे प्रकार संत भी तेरे सत्यनंद रूप ही बन रहे हैं। भाव उतार नाम भने संसार समुद्र तो पार उतार देंदे है आपदे नाम का उच्चारण करके। राम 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 माल हे महाराज राम माला किवें फेरां कहिंदे राम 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 माल राम राम माला है राम का नाम जिहड़ा राम सुंदर है उचारण एहो ही माला फेर होर ना उन दी ना लोहे दी इन्हां माला ने इत्थे ही रह जाना है नाल तेरे परमेश्वर दे नाम दी माला जावेगी। इस करके राम सुंदर है जो राम राम बाग दी न्याई देण वाला माया नू ला करके ऐसी माला फेर मन फेरते हर संग संगिया अते फेरी दी काले नाल चुटकी नाल सजी उंगल नाल खब्बी उंगल नाल गुठे नाल तर्जनी नाल कहते मन फेर मन नाल फेरी दी मन दे नाल फेरने करके क्या करूं जलन क्या क्या करूं तस्वा तस्वी क्या करूं माला मन माला पे वो मेरा है मानी जिन्हों का माला बन गया है। मन फेरते हर संग संगिया वो मन द्वारा फेरते है हरी जो सारों का संगी है ओदे संगी हो गए प्रेमी जन नानक प्रियो प्रीतम थिया उन्हों का प्यारा अकाल पुरख प्यारा बन गया है प्रियो पति जो सारों का परमेश्वर उन्हों प्रीतम हो गया है प्यारा बन गया है। मलार महला पांजवा मन घन ब्रह्म बने ये वेखो परमेश्वर की खोज च पिया होया मन बहुत सारा भरम बना विच भालदे फिरदे है कई घने उमकत रस चल उमक उछल उछल के रस प्रेम दे विच चलदा है उछारे मार मार के प्रभ मिलवे की चा प्रभु दे मिलन दी इच्छा लगी हुई है। रहाओ त्रै गुण माई मोह आई अते मन घने भरम बने अज्ञानिया जिया का मन घने बहुत सारे बना च भरम का फिरदा है। उमकत उमकत रस चल उछल उछल के विषय रस वाल चलता है उन्होंने अज्ञानिया का मन प्रभ मिलवे की चाह अते प्रभु की मिलती चाह किथे पैदा होनी सी ऐसे पुरखा दे अंदर। रहाओ त्रै गुण माई मोह आई वो तो त्रिगुण रूप जेड़ी माया है केनी चित मोह लिया है उन्हों का कहो वेदन का दसो इस तरह का दुख उठा रहे किदे कोले वेदन पीड़ा दसन हो ऐसी हालत है उन्हों की। आन उपाव सगर किए होर सारे जतन केड़े केड़े जतन मन कने भरम बने बहुत सारे बने च मन भरम गा रहा अते उमकत रस चल है उछल उछल के प्रेम रस भी चलता है प्रभ मिलवे की चाह प्रभु दे मिलन दी इच्छा है ये किस प्रकार प्राप्त होवे। रहाओ त्रै गुण माई मोह आई ये त्रिगुण रूप जेड़ी माया है इस सारी दुनिया नु मोहित कर लिया है आके कहो वेदन का इनु छुटन दी है सतगुरु आप तो बिना किदे कोले पीड़ा दसीए आप ही इस पीड़ा नु मेटन वाले हो। आन उपाव सगर किए हे सतगुरु मैं सारे मन कने पर मैं बने ये बहुत सारे जतन करके वेखे हन नह दुख सक है ला ये सारे साधन जेड़े जम्मण मर दे दुख नु मारा ला नहीं सकदे बछोड़े नु मेट नहीं सकदे हन। भज सरन साधु नानका श्री गुरु साहब जी कहंदे हन साधु संग दी शरण भज के पैना कर हे प्यारिया मिल गुण गोविंद है गा संगत ना मिल के गोविंद दे गुणा नु गाणा कर गा स्थान बना अपने हृदय नु फिर गोविंद दे गुणा नु गा के इंद्रिया विषया नु सारे नु दबा देवेगा। भज सरन साधु नानका साधु दी शरण श्री गुरु नानक देव जी कहंदे भज सेवन कर मिल गुण गोविंद है गा संगत नाल मिल करके गोविंद दे गुणा नु गाणा कर। मलार महला पंजवा
ਤੈ ਕੀ ਸੋਭ ਸੁਹਾਵਨੀ ਨੀਕੀ। ਪਿਆਰੇ ਅਕਾਲ ਪੁਰਖ ਦੀ ਜਿਹੜੀ ਸੋਭਾ ਹੈ ਇਹ ਬੜੀ ਸੁਹਾਵਨੀ ਸੋਭਨੀ ਨੀਕੀ ਅੱਛੀ ਤੋਂ ਅੱਛੀ ਹੈ ਸੁੰਦਰ। ਹਾ ਹਾ ਹੂ ਹੂ ਗੰਧਰਵ ਅਪਸਰਾ। ਹਾ ਹਾ ਹੂ ਦੋ ਭਰਾ ਸਨ ਦੇਵਤਿਆਂ ਦੇ ਰਾਗੀ, ਇੱਕ ਤਾਂ ਹਾ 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 ਦਾ ਸੱਤਾਂ ਸੁਰਾਂ ਨੂੰ ਪੂਰਦਾ ਸੀ, ਇੱਕ ਹੂ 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 ਦੁਆਰਾ ਸੱਤਾਂ ਸੁਰਾਂ ਦੇ ਤਾਲ ਪੂਰਦਾ ਸੀ, ਇਸ ਕਰਕੇ ਉਹਨਾਂ ਦੋਹਾਂ ਦਾ ਨਾਂ ਹਾਹਾ ਤੇ ਹੂ ਪੈ ਗਿਆ। ਅਲਾਪ ਹੀ ਉਹਨਾਂ ਦਾ ਇਹੋ ਜਿਹਾ ਸੀ। ਸੋ ਦੇਵਤਿਆਂ ਦੇ ਗੰਧਰਵ ਰਾਗੀ ਜਿਹੜੇ ਹਾਹਾ ਹੂ ਹਨ ਉਹ ਵੀ ਹਾਹਾ ਹੂ ਹੂ ਗੰਧਰਵ ਅਪਸਰਾ। ਗੰਧਰਵ ਜਿਹੜੇ ਹਨ ਗਾਉਣ ਵਾਲੇ ਦੇਵਤਿਆਂ ਦੇ ਅਤੇ ਅਪਛਰਾਂ ਜੋ ਨ੍ਰਿਤਕਾਰੀ ਕਰਨ ਵਾਲੀਆਂ ਹਨ। ਆਨੰਦ ਮੰਗਲ ਰਸ ਗਾਵਨੀ, ਆਨੰਦ ਦਾਇਕ ਮਹਾਰਾਜ ਸਾਹਿਬ ਦੇ ਮੰਗਲ ਨੂੰ ਗਾਉਂਦੇ ਹੈ, ਨੀਕੀ ਸੋਭਾ ਬਣ ਰਹੀ ਹੈ। ਰਹਾਉ ਧੁਨਤ ਲਾਲਤ ਗੁਨਾਗ ਅਨਕ ਭਾਂਤ। ਧੁਨਤ ਧੁਨਤ ਉਚਾਰਨਾ ਕਰਦੇ ਸੁੰਦਰ ਧੁਨੀਆਂ ਨੂੰ ਰਾਗਣੀਆਂ ਨੂੰ, ਲਲਤ ਸੁੰਦਰ ਰਾਗਣੀਆਂ ਨੂੰ, ਗੁਨਾਗ ਗੁਣਾਂ ਦੇ ਜੋ ਗਿਆਤੇ ਹਨ ਲਲਤ ਜਵਾਨ ਕਰਕੇ, ਲਲਤ ਸੁੰਦਰ ਲਲਤ ਰਾਗਣੀਆਂ ਨੂੰ ਧੁੰਤ ਧੁਨੀ ਬੰਨ ਕੇ ਉਚਾਰਦੇ ਹਨ। ਗੁਣਾਂ ਦੇ ਜੋ ਗਿਆਤੇ ਹਨ ਅਨਕ ਭਾਂਤ ਅਨੇਕ ਤਰ੍ਹਾਂ ਕਰਕੇ ਮਹਾਰਾਜ ਨੂੰ ਗਾਉਂਦੇ ਹਨ। ਬਹੁ ਵਿਧ ਰੂਪ ਦਿਖਾਵਨੀ, ਬਹੁਤ ਵਿਧੀ ਨਾਲ ਰਾਗਾਂ ਦੇ ਰੂਪ ਬਣਾ ਬਣਾ ਕੇ, ਰਾਗਣੀਆਂ ਦੇ ਰੂਪ ਰਾਗਾਂ ਦੇ ਪੁੱਤਰਾਂ ਦੇ ਰੂਪ ਬਣਾ ਬਣਾ ਕੇ ਨੀਕੀ ਸੋਭਾ ਕਰ ਰਹੇ ਹਨ। ਗਿਰ ਤਾਰ ਥਾਲ ਜਲ ਗਿਰਾਂ ਪਹਾੜਾਂ ਵਿੱਚ, ਤਰ ਬਿਰਸ਼ਾਂ ਵਿੱਚ, ਥਲਾਂ ਵਿੱਚ ਵੀ, ਜਲਾਂ ਵਿੱਚ ਵੀ, ਭਵਨ ਭਰਪੁਰ ਸਾਰੇ ਪਹਾੜਾਂ ਚ ਵੀ ਪੂਰਨ ਹੈ, ਬਿਰਸ਼ਾਂ ਚ ਵੀ ਪੂਰਨ ਹੈ ਅਤੇ ਥਲਾਂ ਵਿੱਚ ਵੀ ਪੂਰਨ ਹੈ, ਜਲਾਂ ਚ ਵੀ, ਸਾਰਿਆਂ ਵਿੱਚ, ਭਵਨਾਂ ਵਿੱਚ ਭਵਨ ਭਰਪੁਰ ਸਾਰੇ ਭਰਪੂਰ ਹੈ ਪਰਮੇਸ਼ਰ ਦੀ ਜੋਤ। ਘੱਟ ਘੱਟ ਲਾਲਨ ਛਾਵਨੀ ਨੀਕੀ, ਘੱਟਾਂ ਘੱਟਾਂ ਚ ਲਾਲਨ ਪਿਆਰੇ ਦੀ ਛਾਵਣੀ ਇਸਤੀ ਹੈ ਨੀਕੀ, ਸੋਹਣੀ ਛਾਵਣੀ ਪਾਈ ਹੋਈ ਹੈ, ਪੂਰਿਆ ਹੋਇਆ ਨੀਕੀ ਸੋਭਾ ਫੈਲ ਰਹੀ ਹੈ। ਸਾਧ ਸੰਗ ਰਾਮਈਆ ਰਸ ਪਾਇਓ, ਕਿਉਂ ਜਿਸ ਪਰਮੇਸ਼ਰ ਦੇ ਪ੍ਰੇਮ ਨੂੰ ਇਹ ਸਾਰੇ ਗਾ ਰਹੇ ਹੈ, ਸੋਭਨ ਪਿਆਰੇ ਦੀ ਸੋਭਾ ਇਹਨਾਂ ਸਾਰਿਆਂ ਚੋਂ ਸੁਹਾਵਣੀ ਹੈ, ਨੀਕੀ ਅੱਛੀ ਹੈ, ਗੰਧਰਵਾਂ ਦੇ ਗਾਉਣ ਤੋਂ ਵੀ, ਪੱਛੜਾਂ ਦੀ ਨ੍ਰਿਤਕਾਰੀ ਤੋਂ ਵੀ ਅਤੇ ਬਹੁਤ ਰਸ ਵਾਲੇ ਗਵਾਈਆਂ ਦੇ ਗਾਉਣ ਤੋਂ ਵੀ, ਰਾਗਣੀਆਂ ਦੇ ਉਚਾਰਨ ਤੋਂ ਵੀ, ਤਰ੍ਹਾਂ ਤਰ੍ਹਾਂ ਦੇ ਰੂਪ ਰਾਗਾਂ ਦੇ ਬੰਨ ਬੰਨ ਕੇ ਵਿਖਾਉਣ ਤੋਂ ਵੀ, ਪਹਾੜਾਂ ਦੇ ਚ ਤਪ ਕਰਨ ਵਾਲੇ ਤਪੀਆਂ ਚੋਂ ਵੀ, ਤਰ ਬਿਰਸ਼ਾਂ ਹੇਠਾਂ ਰਹਿਣ ਵਾਲੇ ਦਰਖਤਾਂ ਚੋਂ ਵੀ, ਥਲਾਂ ਚ ਰਹਿਣ ਵਾਲੇ ਜਿਹੜੇ ਲੋਕ ਹਨਗੇ ਜੋਧੇ ਉਹਨਾਂ ਤੋਂ ਵੀ, ਜਲਾਂ ਚ ਖੜਨ ਵਾਲੇ ਜਿਹੜੇ ਜਲ ਚ ਸਾਧਨ ਕਰਨ ਵਾਲੇ ਉਹਨਾਂ ਚ ਵੀ, ਭਵਨ ਘਰਾਂ ਚ ਰਹਿਣ ਵਾਲਿਆਂ ਚੋਂ ਵੀ, ਬਹੁਤ ਵਿਧੀ ਪੁਰਖ ਭਰਪੂਰ ਘੱਟਾਂ ਘੱਟਾਂ ਚ ਮਹਾਰਾਜ ਲਾਲਨ ਪਿਆਰੇ ਦੀ ਸ਼ਾਵਣੀ ਸਥਿਤੀ ਅੱਛੀ ਹੈ ਜਿਹੜੀ ਹੋਈ ਹੋਈ। ਸਾਧ ਸੰਗ ਰਾਮਈਆ ਰਸ ਪਾਇਓ, ਉਸ ਪਰਮੇਸ਼ਵਰ ਦਾ ਰਮਈਏ ਦਾ ਰਸ ਪ੍ਰੇਮ ਸਾਧ ਸੰਗਤ ਮਿਲ ਕੇ ਮਹਾਰਾਜ ਕਹਿੰਦੇ ਪ੍ਰਾਪਤ ਕੀਤਾ ਹੈ। ਨਾਨਕ ਜਾ ਕੇ ਭਾਵਨੀ ਨੀਕੀ, ਉਹਨਾਂ ਨੂੰ ਪ੍ਰਾਪਤ ਹੋਇਆ ਜਿਹਦੀ ਭਾਵਨੀ ਸਰਦਾ ਨੀਕੀ ਅੱਛੀ ਹੈ, ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ। ਮਲਾਰ ਮਹੱਲਾ ਪੰਜਵਾ ਗੁਰਪ੍ਰੀਤ ਪਿਆਰੇ, ਚਰਨ ਕਮਲ ਰਿਦ ਅੰਤਰ ਧਾਰੇ। ਸਤਿਗੁਰੂ ਸਾਹਿਬ ਵਾਹਿਗੁਰੂ ਦੀ ਪ੍ਰੀਤ ਦੇ ਪਿਆਰੇ ਹਨ, ਪਰਮੇਸ਼ਰ ਦੀ ਪ੍ਰੀਤੀ ਲਾਉਣ ਵਾਲੇ ਹਨ ਪਿਆਰੇ ਸਤਿਗੁਰੂ ਜੀ, ਉਹਨਾਂ ਦੇ ਚਰਨ ਕਮਲ ਅਸੀਂ ਹਿਰਦੇ ਦੇ ਅੰਦਰ ਧਾਰਨਾ ਕੀਤੇ ਵਸਾਏ ਹਨ। ਰਹਾਉ ਦਰਸ ਸਫਲਿਓ ਦਰਸ ਪੇਖਿਓ, ਸਹਿਤ ਗਿਆਨ ਫਲ ਦੇ ਜਿਹਨਾਂ ਸਤਿਗੁਰਾਂ ਦਾ ਦਰਸ਼ਨ ਹੈ ਉਹ ਦਰਸ਼ਨ ਵੇਖ ਕਰਕੇ ਸਫਲੇ ਸਹਿਜ ਗਿਆਨ, ਹੋਰਨਾਂ ਦਰਸ਼ਨ ਜਿੰਨੇ ਸੀ ਖੜ ਦਰਸ਼ਨ, ਉਹਨਾਂ ਦਰਸ਼ਨਾਂ ਚੋਂ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਨੂੰ ਵੇਖਿਆ, ਸਹਿਜ ਗਿਆਨ ਫਲ ਦੇ ਦਰਸ਼ਨ ਸਾਰਿਆਂ ਵਿੱਚ ਪਰਮੇਸ਼ਵਰ ਦਾ ਹੋਇਆ। ਗਏ ਕਿਲਵਿਖ ਗਏ, ਜਿਹੜੇ ਕਿਲਵਿਖ ਪਾਪ ਸੀ ਉਹ ਗਏ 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 ਗੁਆਤੇ, ਚਲੇ ਗਏ ਪਾਪ ਸਾਡੇ, ਕਿਲਵਿਖ ਵੀ ਸਾਰੇ ਚਲੇ ਗਏ ਅਤੇ ਉਹਨਾਂ ਦੇ ਜਿਹੜੇ ਦੋਸ਼ ਵੀ ਉਹ ਵੀ ਸਾਰੇ ਚਲੇ ਗਏ। ਗਏ ਕਿਲਵਿਖ ਗਏ, ਗਏ ਹਾਥੀਆਂ ਵਰਗੇ ਜਿਹੜੇ ਪਾਪ ਸੀ ਨਾ
दवाउण वाले गाय हाथियां वांगू वो भी सारे साडे चले गए निवृत हो गए। मन निर्मल उजियारू, मन निर्मल शुद्ध हो गया। मन निर्मल उजियारे, मन उज्जल हो गया, निर्मल हो गया है, उजियारे प्रकाश रूप की प्राप्ति करके। विषम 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 भई, हुण विषम मन करके, विषम वाणी करके, विषम शरीर करके अचर्ज हो गई हां। विषम विषम विषमाद रूप नू वेख करके विषमाद तो विषमाद हो गई है। विशेष ही जेडे मन दे जदों विषम रुक गए कौन बसमाद रूप हो गई बिरती। अग कूट हरते नाम लई, महाराज के नाम लेने करके करोड़ा जन्मों के पाप मारे हर दते मेर दते हैं। गुर चरण मस्तक डार पही, गुरु साहब के चरण मस्त चरणों के थले अपने मथे नूं डार के पही, ए पही बनाती राह बनाते सचे पातशाह जित नानक संत चढ़ावे। गुरु साहब साडे सीख दे उत्तों दी तन दे उत्तों दी आपदे चरण रख के आउण, गुरु साहब दे चरणां दे अगे ए मत्था डार करके पही रस्ता बनाता है। इस प्रकार पही प्राप्ति हुंदी उस गुरां दी। प्रभ एक तू ही, एक तू ही, हे प्रभु इको तू सतयुग सी, कोई त्रेते च सी, कोई द्वापर च है, कोई भूतकाल च सी, कोई वर्तमान काल च है, कोई भविष्य काल च होवेगा, इको ही महाराज सूक्ष्म शरीर च है, कोई कारण दे च है, कोई स्थूल शरीर च है, सारिया च बालक अवस्था युवा अवस्था बिरधोष इको एक तू है, जागर सुपन सुखोपत जी इको एक तू है, राशि कांसी साधकों जी भी इको एक तू है, सरवण ज्ञानिया जी मनना चंदासन जी भी इको एक तू है, इको ईश्वर बिच है, इको जीव बिच है, इको ही महाराज शुद्ध स्वरूप है तू। भगत टेक तुहारे, जेड़े भगत है महाराज वो आपदे टेक आसरे रहिंदे हन। जन नानक शरण द्वारे, श्री गुरु साहब जी कहिंदे ने आपदे द्वारे सत्संग दी शरण है, आपदे द्वारे ज्ञान विच हो के आपदी शरण है। भगत टेक तुहारे, जन नानक शरण द्वारे। वाहिगुरु जी का खालसा, वाहिगुरु जी की फतेह। गोविंद मलार महला पंजवा, बरस सरस आ गया। वाहिगुरु जी का खालसा, वाहिगुरु जी की फतेह। सतगुरु जी साजी नवा जी, गुरु खालसा साध संगे जीओ, अंतरयामी गरीब नवाज सर्व कला समर्थ श्री गुरु अर्जन देव महाराज साहब जी मलार राग दे अंदर 27वां शब्द आरंभ करते हुए गरीब नवाज बरखा की रुत के प्रकरण अनुसार सतगुरां नूं बदल दी न्याई कथन करते हुए बेनती करते हैं। मलार महला पंजवा, बरस सरस आ गया। सुनी पुकार दतार प्रभु गुरु नानक जग माहे पठाया, जिवें दुनिया की फरियाद सुन के बदल दी न्याई गुरु नानक देव सच्चे पातशाह संसार च आए हैं। इस प्रकार हजूर फरमाते हैं, हे बदल बरसना कर सहत रस दे जल दे, वाहिगुरु की आग्या हुई है कि सारी दुनिया की ठंड वरताओ, ते सारे औड़ा दे ताई चक करके खेतियां की हरियावलता पैदा करो। इस प्रकार जिस प्रकार बदलते ताई प्रसन्न हो के कही जाए, इसे तरह गुरु महाराज साहब जी अकाल पुरख वाहिगुरु की आग्या भी जो सृष्टि है, जिस सृष्टि के अंदर जालम लोग तपश पैदा कर रहे हैं, दुख दे रहे हैं, उन्हें जालमां की तपश नूं मेट करके शांत बरताउण वास्ते हे सतगुरु नानक देव अकाल पुरख की आग्या करके आप प्रगट होए हो संसार दे अंदर, आप अमृत नाम की बरखा सहत रस दे करो, प्रेम दे सरस बहुती बरखा करो। जिस प्रकार बाबे तारे चार चक नौ खंड पृथ्वी सच्चा ढोहा सारी दुनिया नूं आसरा बख्शिया है, उस बात अर्ज कर रहे हैं। बारस सरस आ गया, हे सतगुरु बदल बरखा करो उपदेश दी सहत रस प्रेम दे सरस अर्कता दे सहत, अकाल पुरख वाहिगुरु दी आग्या होई है
कि कलयुग का उधार तुसी करना है। ओहे आनंद सगल भाग हे गरीब नवाज, सारी सृष्टि के भाग जाग पैण ते आप दे दर्शन करके आप दा उपदेश करके आनंद स्वरूप की प्राप्ति हो जाए, सारे भागों वाले बन जान सच्चे पातशाह, सबना दे देवी संपदा रूप भाग जाग पैण, निष्काम कर्म रूपी भाग जाग पैण, आनंद की प्राप्ति होवे आपकी उपदेश रूपी बरखा करके। रहाओ संत संगी मन पर फड़ा, जिस प्रकार साध संगे जी बरखा दे होण तो सखियां सारियां सुहागणा प्रफुल्लित हुंदियां हन, इवें संत महाराज दे प्यारे जिन्हां नूं सास ग्रास विसरदा नहीं उन्हां दी संगत करके मन परफड़ा प्रफुल्लित हुंदा है, मन शुभ गुणा की प्रफुल्लता इहदे अंदर पैदा हुंदी है, दैवी संपदा प्रगट हो जाती है, संतां दी संगत करके मन नूं पर विशेष करके फड़ा पकड़ लईदा है, इहनूं वस कर लईदा है अपने। मेल मेघ तर सुहाग, हे सतगुरु सच्चे पातशाह संगत दे मिलाप विच अहिजे वक्त विच हे बदल रूप सतगुरु जी सुहाग आनंद प्राप्त होवे, सानू बरसना करो उपदेश दियो सच्चे पातशाह। मेल मेघ तर सुहाग, हे महाराज जी बदल दे मिलने करके धरती नूं जिवें सुहाग पैदा हुंदा है, धरती विच अनेक प्रकार दियां बूटियां खेतियां आदिक पैदा हुंदियां बनस्पति, इसे प्रकार बुद्धि दे अंदर हे सतगुरु आप दे उपदेश दे मिलने करके ये बुद्ध रूपी धरती अंदर सुहाग आनंद रूप फुलवाड़ियां खिड़न, आप कृपा करो। कान कोर प्रीत मोर, जिस प्रकार बदल दी जदों कनकोर सुनदे है मोर बोलदे है खुश हो के मोरां दी प्रीति हुंदी है, इसे प्रकार सतगुरु आप जदों गजदे हो उपदेश दिंदे हो बदल दी न्याई साडे चित मन रूपी मोर जेड़े है इन्हां दे चित नूं प्रसन्नता हुंदी है, गन गरजत कन कोर प्रीत मोर, मोरां दी प्रीति है बदल दी कनकोर नाल, इवें सतगुरु साडे मन दी प्रीति है आप दी उपदेश रूपी गर्ज दे नाल, चित चात्रक बूंद ओर, जिवें महाराज जी चात्रक विशेष स्वांती बूंद वल नूं गल करी रखदे है, इसे प्रकार साडा चित रूपी जेड़ा बंदी है आप दी जीविस दी एकता रूपी अभेद निश्चय रूप शांति बूंद दी तरफ नूं तक रहे हां। ऐसो हर संगे मन मोह, ये जिवें दृष्टांत दित्ते उवें दा दृष्टांत अनुसार इस प्रकार हरि अकाल पुरख आप दे साथ साडा मन जुड़िया होया है। त्याग माया तो, जिहड़ी माया धोखे देण वाली इहदा त्याग करता है महापुरखां ने। मिल संत नानक जागिया, सतगुरु साहब जी कहिंदे संतां भगतां दे नाल मिल करके उन्हां गुरमुखां दा मन ज्ञान वसदा जाग पिया है, विद्या दी नींद चली गई है। मलार महला पंजवा गुण गोपाल गाओ नीत, हे प्यारे ओ गोपाल अकाल पुरख दे गुण नित गाया करो हमेशा गाओ अपनी जिंदगी विच। राम नाम धार चीत, ਅਤੇ ਰਾਮ ਦੇ ਨਾਮ ਨੂੰ ਕੀਰਤਨ ਜਿੱਥੇ ਗਾਓ ਨਾਲ ਪਰਮੇਸ਼ਰ ਦੇ ਨਾਮ ਨੂੰ ਚਿੱਤ ਜੀ ਵੀ ਧਾਰਨਾ ਕਰੋ ਵਸਾਉਣਾ ਕਰੋ। ਰਹਾਓ ਛੋੜ ਮਾਨ ਤਜ ਗੁਮਾਨ, ਇੱਕ ਮਾਨ ਨਾ ਕਰਿਆ ਕਰੋ ਕਿ ਅਸੀਂ ਗੁਣੀ ਹਾਂ, ਇਹ ਮਾਨ ਦੀ ਇੱਛਾ ਛੱਡ ਦਿਓ, ਜਿਹੜਾ ਮਾਨ ਦੀ ਇੱਛਾ ਹੈ ਕਿ ਸਾਡਾ ਲੋਕ ਸਤਿਕਾਰ ਕਰਨ ਜਲੂਸ ਕੱਢਣ ਫੁੱਲਾਂ ਦੀਆਂ ਮਾਲਾ ਪਾਉਣ ਤਾਂ ਹੀ ਅਸੀਂ ਮਾਨ ਨਾਲ ਹੀ ਵੱਡੇ ਬਣ ਸਕਦੇ ਹਾਂ, ਇਹ ਮਾਨ ਦੀ ਇੱਛਾ ਛੱਡ ਦਿਓ। ਤਜ ਗੁਮਾਨ ਗੋ ਇੰਦਰੀਆਂ ਦੇ ਅੰਦਰ ਜਿਹੜਾ ਮਾਣ ਹੈ ਆਪ ਦੇ ਗੁਣਾਂ ਦਾ ਕਿ ਮੇਰੇ ਵਰਗਾ ਕੰਠ ਨਹੀਂ ਕਿਸੇ ਦਾ ਸੋਹਣਾ, ਮੇਰੇ ਵਰਗਾ ਗਾਉਣਾ ਨਹੀਂ ਕਿਸੇ ਨੂੰ ਆਉਂਦਾ, ਅਤੇ ਗੋ ਇੰਦਰੀਆਂ ਕਰਕੇ ਜੋ ਵੇਖਣ ਸੁਣਨ ਸੁੰਘਣ ਆਦਿਕਾਂ ਦਾ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੇ ਮਨਣ ਵਿੱਚ ਮਨ ਲੱਗਾ ਹੋਇਆ ਹਰ ਵਕਤ, ਇਹ ਹਿਰਦੇ ਚ ਗੁਣਾਂ ਦਾ ਗੁਮਾਨ ਵੀ ਤਿਆਗ ਦਿਓ। ਮਿਲ ਸਾਧੂਆ ਕੈ ਸੰਗ, ਮਿਲ ਕਰਕੇ ਮਹਾਤਮਾ ਦੀ ਸੰਗਤ ਚ ਮਾਣ ਦੀ ਇੱਛਾ ਮਿਟਦੀ ਹੈ। ਹਰ ਸਿਮਰ ਏਕ ਰੰਗ, ਇੱਕ ਰੰਗ ਇੱਕ ਰਸ ਹੋ ਕੇ ਹਰੀ ਦਾ ਸਿਮਰਨ ਕਰ, ਫਿਰ ਇੱਕ ਦਾ ਰੰਗ ਆਨੰਦ ਤੈਨੂੰ ਪ੍ਰਾਪਤ ਹੋ ਜਾਏਗਾ, ਇੱਕੇ ਦਾ ਰੰਗ ਰੂਪ ਹੋ ਜਾਏਗਾ। ਮਿਟ ਜਾਹੇ ਦੋਖ ਮੀਤ, ਇਹ ਮੇਰੇ ਸੱਜਣ ਜਣਾ ਤੇਰੇ ਜਿਹੜੇ ਸ਼ਬਦ ਸਪਰਸ਼ ਰੂਪ ਰਸ ਗੰਧ ਦੋਸ਼ ਹੈ ਇਹ ਸਾਰੇ ਮਿਟ ਜਾਣਗੇ। ਪਾਰ ਬ੍ਰਹਮ ਪਏ ਦਿਆਲ, ਜਦੋਂ ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਜੀ ਦਿਆਲੂ ਹੋਏ, ਬਿਨਸ ਗਏ ਬਿਖੇ ਜੰਜਾਲ, ਉਦੋਂ ਵਿਸ਼ਿਆਂ ਦੇ ਜਿਹੜੇ ਜੰਜਾਲ ਬੰਧਨ ਸੀ ਧੰਦੇ ਸੀ
ਇਹ ਸਾਰੇ ਨਾਸ਼ ਹੋ ਗਏ, ਵਿਸ਼ੇ ਵੀ ਨਾਸ ਹੋ ਗਏ, ਜੰਜਾਲ ਬੰਧਨ ਵੀ ਨਾਸ ਹੋ ਗਏ। ਸਾਧ ਜਨਾਂ ਕੈ ਚਰਨ ਲਾਜ, ਸੰਤਾਂ ਭਗਤਾਂ ਦੇ ਚਰਨਾਂ ਕਮਲਾਂ ਚ ਲੱਗਣੇ ਕਰਕੇ ਦਾਤ ਪ੍ਰਾਪਤ ਹੋਈ ਹੈ। ਨਾਨਕ ਗਾਵੈ ਗੋਬਿੰਦ ਨੀ, ਸਤਿਗੁਰੂ ਸਾਹਿਬ ਜੀ ਕਹਿੰਦੇ ਗੋਬਿੰਦ ਅਕਾਲ ਪੁਰਖ ਨਿਤਾ ਵਰਤੀ ਗਾਉਂਦੇ ਹਾਂ। ਮਲਾਰ ਮਹੱਲਾ ਪੰਜਵਾਂ, ਕਨ ਗਰਜਤ ਗੋਬਿੰਦ ਰੂਪ, ਸਭ ਸੰਗਤ ਜੀ ਬੱਦਲ ਦੀ ਨੀ ਆਈ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਕੈਸੇ ਹੈ? ਗੁਰੂ ਨਾਨਕ ਦੇਵ ਗੋਬਿੰਦ ਰੂਪ, ਅਕਾਲ ਪੁਰਖ ਦਾ ਰੂਪ ਜੋ ਗੁਰੂ ਸਾਹਿਬ ਹਨ ਗੁਰੂ ਨਾਨਕ ਦੇਵ ਜੀ, ਉਹ ਕੰਨ ਬੱਦਲ ਦੀ ਨਿਆਈ ਉਪਦੇਸ਼ ਰੂਪੀ ਵਰਖ ਗਰਜ ਕਰਦੇ ਹਨ, ਗਜਦੇ ਹਨ ਸੱਚੇ ਪਾਤਸ਼ਾਹ। ਗੁਣ ਗਾਵਤ ਸੁਖ ਚੈਨ, ਸਤਿਗੁਰਾਂ ਦੇ ਨਾਲ ਮਿਲ ਕੇ ਗੁਣ ਗਾਉਣ ਨਾਲ ਸੁਖ ਤੇ ਚੈਨ ਸ਼ਾਂਤੀ ਪ੍ਰਾਪਤ ਹੁੰਦੀ ਹੈ। ਰਹਾਉ ਹਰ ਚਰਨ ਸਰਨ ਤਰਨ ਸਾਗਰ, ਹਰੀ ਅਕਾਲ ਪੁਰਖ ਦੇ ਚਰਨਾਂ ਦੀ ਜਿਹੜੀ ਸ਼ਰਨ ਲੈਣੀ ਹੈ, ਇਹ ਸੰਸਾਰ ਤੋਂ ਤਰਨ ਆ ਕੇ ਜਹਾਜ਼ ਦੀ ਨਿਆਈ ਹੈ। ਹੁਣ ਅਨਹਤਾ ਰਸ ਬੈਨ, ਅਨਹਤਾ ਨਾਸ ਤੋਂ ਰਹਿਤ ਜੋ ਇੱਕ ਰਸ ਪਰਮੇਸ਼ੁਰ ਦੇ ਨਾਮ ਦੀ ਧੁਨੀ ਦਾ ਉਚਾਰਨਾ ਹੈ, ਇਹ ਬਚਨਾਂ ਦਾ ਪ੍ਰੇਮ ਦੇ ਨਾਲ ਹੈ, ਇਹ ਸਾਧ ਸੰਗਤ ਜੀ ਰਸ ਪ੍ਰੇਮ ਦੀ ਪ੍ਰਾਪਤੀ ਹੁੰਦੀ ਹੈ। ਪਥਕ ਪਿਆਸ ਚਿਤ ਸਰੋਵਰ, ਜਿਸ ਪ੍ਰਕਾਰ ਰਾਹੀ ਕੋਈ ਹੋਵੇ ਉਹਨੂੰ ਤਿਹਾਰ ਲੱਗੀ ਹੋਵੇ ਸਰੋਵਰ ਵਿੱਚੋਂ ਜਲ ਛਕਣ ਦੀ, ਆਤਮ ਜਲ ਲੈਣ, ਇਸੇ ਪ੍ਰਕਾਰ ਪਥਕ ਪਿਆਸ ਇਹ ਜਗਿਆਸੂ ਜਿਹੜੇ ਪਥਕ ਰਾਹੀਆਂ ਦੀ ਨਿਆਈ ਹਨ, ਹੇ ਮਹਾਰਾਜ ਜੀ ਇਹਨਾਂ ਨੂੰ ਪਿਆਸ ਤੇ ਲੱਗੀ ਹੋਈ ਆਪਦੇ ਦਰਸ਼ਨਾਂ ਦੀ, ਕਿਤੋਂ ਹੈ ਸਰੋਵਰ, ਇਹਦੇ ਚੋਂ ਆਤਮਾ ਆਨੰਦ ਜਿਹੜਾ ਜਲ ਹੈ ਇਹਦੇ ਲੈਣ ਵਾਸਤੇ ਇੱਛਾ ਇਹਨਾਂ ਦੀ, ਹੇ ਚੇਤਨ ਤੂੰ ਸੰਸਾਰ ਦੇ ਅੰਦਰ ਜੋ ਆਤਮਾ ਅੰਤਕਰਨ ਹੈ ਇਹ ਸਰੋਵਰ ਦੀ ਨਿਆਈ ਹੈ, ਸਤਿ ਆਨੰਦ ਰੂਪ ਜੋ ਇਹ ਜਲ ਹੈ ਇਸ ਆਨੰਦ ਦੇ ਲੈਣ ਵਾਸਤੇ ਯਤਨ ਕਰਦੇ ਹਾਂ। ਹਰ ਦਰਸ ਪ੍ਰੇਮ ਜਨ ਨਾਨਕ, ਸਤਿਗੁਰੂ ਸਾਹਿਬ ਜੀ ਕਹਿੰਦੇ ਹੇ ਹਰੀ ਆਪਦੇ ਦਰਸ਼ਨਾਂ ਦਾ ਪਿਆਰ ਲੱਗਾ ਹੋਇਆ ਸਾਨੂੰ ਜਨਾਂ ਦੇ ਤਾਈ, ਪਰ ਕਿਰਪਾ ਪ੍ਰਭ ਦੈਨ, ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਸਾਹਿਬ ਦੇਣਾ ਕਰਦੇ ਹੋ ਤਾਂ ਇਹ ਦਾਤ ਪ੍ਰਾਪਤ ਹੁੰਦੀ ਹੈ। ਮਲਾਰ ਮਹੱਲਾ ਪੰਜਵਾਂ, ਹੇ ਗੋਬਿੰਦ ਹੇ ਗੋਪਾਲ, ਅਸੋਤਰ ਰੂਪ ਮਹਾਰਾਜ ਸਾਹਿਬ ਵਾਕ ਉਚਾਰਦੇ ਹਨ ਪਰਮੇਸ਼ੁਰ ਦੇ ਸਨਮੁਖ, ਹੇ ਗੋਬਿੰਦ, ਹੇ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ੁਰ, ਹੇ ਗੋਪਾਲ, ਹੇ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਸਾਰਿਆਂ ਦੀ, ਹੇ ਦਿਆਲ ਲਾਲ, ਹੇ ਦਇਆ ਦੇ ਘਰ ਪਰਮੇਸ਼ੁਰ, ਹੇ ਲਾਲ ਬੇਕੀਮਤ, ਹੇ ਲਾਲ ਪਿਆਰੇ, ਰਹਾਉ ਪ੍ਰਾਣ ਨਾਥ ਅਨਾਥ ਸਖੇ, ਹੇ ਪ੍ਰਾਣ ਸਾਰਿਆਂ ਦੇ ਪ੍ਰਾਣਾਂ ਦੇ ਨਾਥ ਸਵਾਮੀ, ਹੇ ਅਨਾਥ ਗਰੀਬਾਂ ਦੇ ਪਿਆਰੇ, ਦੀਨ ਦਰਦ ਨਿਵਾਰ, ਹੇ ਮਹਾਰਾਜ ਗਰੀਬਾਂ ਦੀਆਂ ਪੀੜਾਂ ਨੂੰ ਮੇਟਣ ਵਾਲੇ ਹੋ ਵਿਦਿਆ ਦੀਆਂ, ਹੇ ਸਮਰੱਥ ਆਗਮ ਪੂਰਨ, ਹੇ ਸਰਵ ਕਲਾ ਸਮਰੱਥ, ਹੇ ਮਹਾਰਾਜ ਸ਼ਾਸਤਰਾਂ ਕਰਕੇ ਵੀ ਗਮਤਾ ਨਹੀਂ ਆਪਦੀ ਪਾਈ ਜਾਂਦੀ, ਹੇ ਸਾਰਿਆਂ ਸਮਝ ਪੂਰਨ ਵਿਆਪਕ, ਮੋਹੇ ਮਾਇਆ ਧਾਰ, ਸਾਡੇ ਤੇ ਮਹਾਰਾਜ ਆਪਣੀ ਮਾਇਆ ਕਿਰਪਾ ਦ੍ਰਿਸ਼ਟੀ ਧਾਰਨ ਕਰੋ, ਅੰਧਕੂਪ ਮਹਾ ਭਿਆਨ, ਇਹ ਅੰਧਾ ਖੂਹ ਜੋ ਸੰਸਾਰ ਹੈ ਜਿਸ ਵਿੱਚ ਕਾਲ ਬੜਾ ਮਹਾਂ ਭਿਆਨਕ ਅਜਗਰ ਸੱਪ ਦੀ ਨਿਆਈ ਹੈ, ਨਾਨਕ ਪਾਰ ਉਤਾਰ, ਇਹ ਸੰਸਾਰ ਕਾਮ ਕਰੋ ਜਿਸ ਬੜੇ ਭਿਆਨਕ ਸਰਪ ਹਨਗੇ ਅਸਰਾਲਾ ਹਨਗੇ, ਮਹਾਂ ਭਿਆਨਕ ਜੋ ਅੰਧਾ ਖੂਹ ਇਹ ਸੰਸਾਰ ਹੈ, ਮਹਾਂ ਭਿਆਨ ਕਾਲ ਹੈ ਭਿਆਨਕ, ਨਾਨਕ ਪਾਰ ਉਤਾਰ, ਇਸ ਤੋਂ ਗੁਰੂ ਸਾਹਿਬ ਜੀ ਕਹਿੰਦੇ ਹੈ ਮੁਕਤ ਰੂਪੀ ਕਿਨਾਰੇ ਤੇ ਉਤਾਰ ਪਾਰ ਕਰਕੇ ਉਤਾਰ ਦਿਓ।